Good morning to all, Ji Khosla Ji, joining us in today's DBT's online trading program. Sir, we have with us Professor Praveen Kumar DBT, principal of our college, Dr. Gurpreet Singh, head department of physics, Professor Mithu Skeja, head department of chemistry, and all the faculty members of both the departments. So without taking much time, I want to describe the brief outline of today's program. First, introduction to Dr. Khosla by Professor Mithu Skeja. Welcome address by Principal Sir. Then interaction with the staff by Dr. Ajit Khosla Ji. And thanks by Dr. Gurpreet Singh. As far as today's training program's objective, it is focused to get tips and guidance from the experience gained by Dr. Khosla. So before I shift the control to Professor Mithu, please note that language should not become a hurdle for clearing our doubts. इसलिए मैं सब में बेनती करता कि बिल्कुल खुल के इस ट्रेनिंग का फायदा उठाओ ताकि कल नु सानू कोई दिक्कत ना आवे। सो पंजाबी हिंदी जिस तरह ठीक लगता है खुल के गल करो, अपना परपज सॉल्व होना चाहिए, क्लैरिटी होनी चाहिए। सो मैं डॉक्टर साहब ने गुजारिश करता है कि सर कोशिश करो कि रीजनल लैंग्वेज ही आप गल करिए। सो थैंक यू सर। नाउ ओवर टू प्रोफेसर मिथु स्केजा। वेरी गुड मॉर्निंग सर एंड वार्म वेलकम टू डॉक्टर राजीव खोसला। डॉक्टर राजीव खोसला इज वर्किंग एज हेड ऑफ द डिपार्टमेंट ऑफ बायोटेक्नोलॉजी दुआबा कॉलेज जलंधर। He is a keen researcher in the field of microbiology and immunology. His current research topics are molecular diagnosis of pulmonary and extrapulmonary tuberculosis, genetic underpinning of diabetes, and elucidation of elucidating its molecular interaction with tuberculosis. He is a keen researcher and he has also developed e-contents for antibiotic sensitivity, negative straining of bacterial culture, enzyme kinetics, and he has also developed an indigenous kit for isolation of genomic DNA from plant, algae, and fungi. He has also developed informatic and awareness documentary regarding biotechnology, the science of new millennium. He has been honored with many awards, including Teaching Service Award by Punjab Academy of Sciences and DAVIT, Dr. R.L. Agarwal Best Science Teacher Award by Punjab Academy of Sciences, Best Teacher Award by CT Group of Institutions. He has been awarded the Young Scientist Award in the field of Medical and Veterinary Sciences by Punjab Academy of Sciences. He's been member of various professional bodies, including International Society for Infectious Diseases, US, and life member of Indian Immunology Society. And he has been run in mentoring Star College, DBT Star College scheme for his college, and is presently working NATO 2012 onwards. Under his guidance, the college has been granted the funds of around 238 lakh. He has also given work. He has also been awarded project of comparison of microbiology, immunological, and molecular rules for diagnosis of neural tuberculosis. Funding amount is almost 9.5 lakh. He has teaching experience of more than 10 years, research experience of more than 9 years. Welcome,
Dr. Principal of College, Professor Prabir Kumar Gatti. Welcome, our chief guest. Our distinguished speaker at today's program, Dr. Jeep Khoslaji, coordinator Star College team, Dr. P.S. Manji, and my dear colleagues. Good morning, one and all. On behalf of management, staff of Jeep College Bathinda, I extend a very warm welcome to Dr. Jeep Khoslaji from Department of Biology, Dwaba College, Jalandhar. Being a PhD holder in molecular biology and biochemistry, Dr. Khosla is having a more than 21 years experience in research and teaching and is well versed with success mantra. Here I have no hesitation to say that it is due to the continuous guidance and support of Dr. Khosla that we have been able to get the grant under Star College scheme from the Ministry of Science and Technology, Government of India. As we are totally new to this scheme, we requested Dr. Khosla to deliver a talk on various aspects of this scheme so that he can implement it in the proper way and are thankful to him for accepting our invitation, sir. I am sure that this introductory talk on various aspects of this scheme and his interaction with members of our science faculty will clear all their doubts and will go a long way in achieving the real objective of this Star College scheme. I once again thank Dr. Deep Khoslaji for his nine presence in today's talk. Thank you, sir. Thank you, sir. I would also like to thank the coordinator of Star College scheme of our college, Dr. Kavinder Singh Maan, who, understanding the dire need of the situation, put in his earnest effort in organizing this introductory talk. This platform today will help us interact with experienced and renowned person, Dr. Jeep Khosla, and deliberate on important aspects of running the Star College scheme of Government of India in our college. Thank you. Thank you all. So now I invite Dr. Khosla to start the introduction. Dr. Thank you very much, sir. Am I audible to all of you? Yes, to all of you? Yes, sir. Yes. Thank you so much. Thanks for a wonderful introduction. First of all, I would like to take this opportunity to extend my sincere gratitude to Dr. K.S. Maan for giving me such a wonderful opportunity to interact with all of you. And I am also thankful to Principal Sir, Dr. Praveen Kumar Garg, for his warm welcome address. And ਜਿਸ ਤਰ੍ਹਾਂ ਮੈਨੂੰ ਡਾਕਟਰ ਸਾਹਿਬ ਨੇ ਕਿਹਾ ਹੁਣੇ ਸਟਾਰਟਿੰਗ ਦੇ ਵਿੱਚ ਕਿ ਆਪਾਂ ਰੀਜਨਲ ਲੈਂਗੁਏਜ ਦੇ ਵਿੱਚ ਹੀ ਗੱਲ ਕਰਨੀ, ਬੜਾ ਅੱਛਾ ਲੱਗਿਆ ਬਿਕੋਜ਼ ਰੀਜਨਲ ਲੈਂਗੁਏਜ ਦੇ ਵਿੱਚ ਹੀ ਗੱਲਾਂ ਜਿਹੜੀਆਂ ਨੇ ਮੈਨੂੰ ਲੱਗਦਾ ਕਿ ਉਹ ਕਾਫੀ ਜ਼ਿਆਦਾ ਕਲੀਅਰ ਹੋ ਜਾਂਦੀਆਂ ਹੈਗੀਆਂ ਨੇ। ਔਰ ਦੂਸਰੀ ਚੀਜ਼ ਮੈਂ ਕਹਾਂਗਾ ਕਿ ਮੈਂ ਰਿਸੋਰਸ ਪਰਸਨ ਬਣ ਕੇ ਤੁਹਾਡੇ ਸਾਹਮਣੇ ਨਹੀਂ ਬੈਠਾ, ਇਹ ਮੇਰੀ ਰਿਕੁਐਸਟ ਹੈ, ਹੰਬਲ ਰਿਕੁਐਸਟ ਹੈ। ਅਸੀਂ ਸਾਰੇ ਐਟ ਪਾਰ ਹੈਗੇ ਹਾਂ ਅਤੇ ਮੈਂ ਸਿਰਫ ਤੁਹਾਡੇ ਨਾਲ ਇੰਟਰੈਕਟ ਕਰਨਾ ਹੈ, ਕੁਛ ਇੱਕ ਐਕਸਪੀਰੀਅੰਸਿਸ ਤੁਹਾਡੇ ਨਾਲ ਸ਼ੇਅਰ ਕਰਨੇ ਆ, ਕੁਛ ਇੱਕ ਚੀਜ਼ਾਂ ਤੁਹਾਡੇ ਕੋਲੋਂ ਸਿੱਖਣੀਆਂ ਵੀ ਹੈਗੀਆਂ ਨੇ। ਸੋ ਇਸ ਕਰਕੇ ਮੈਂ ਇਸ ਟਾਈਮ ਤੇ ਰਿਸੋਰਸ ਪਰਸਨ ਨਹੀਂ ਹੈ, ਤੁਹਾਡੇ ਹੀ ਵਿੱਚੋਂ ਇੱਕ ਤੁਹਾਡੇ ਟੀਮ ਮੈਂਬਰ ਆ। ਮੈਂ ਡੀਏਵੀ ਕਾਲਜ ਬਠਿੰਡਾ ਦੀ ਖੁਸ਼ਕਿਸਮਤੀ ਸਮਝਣਾ, ਇੱਕ ਚੀਜ਼ ਮੈਂ ਇੱਥੇ ਜ਼ਰੂਰ ਕਹਿਣਾ ਚਾਹੁੰਦਾ ਕਿ ਤੁਹਾਨੂੰ ਬਹੁਤ ਹੀ ਇੱਕ ਹਾਈਲੀ ਐਨਰਜੈਟਿਕ ਮੈਂ ਕਹਾਂਗਾ ਔਰ ਪੁਸ਼ਿੰਗ ਜਿਹਦੇ ਕੋਆਰਡੀਨੇਟਰ ਦੇ ਸਕੀਮ ਦੇ ਵਿੱਚ ਮਿਲੇ ਨੇ ਡਾਕਟਰ ਕੇ ਐਸ ਮਾਂ। ਕਈ ਵਾਰ ਸਰ ਦੇ ਨਾਲ ਗੱਲ ਹੁੰਦੀ ਹੈ ਤੇ ਜਿਸ ਤਰੀਕੇ ਦੇ ਨਾਲ ਸਰ ਉਹਨੂੰ ਸੋਚਦੇ ਆ, ਜਿੱਦਾਂ ਪੰਜਾਬੀ ਚ ਕਹਿ ਲਓ ਵੀ ਅੰਦਰ ਹੀ ਵੜ ਜਾਣਾ ਉਸ ਚੀਜ਼ ਨੂੰ ਲੈ ਕੇ ਜਦ ਤੱਕ ਉਹ ਚੀਜ਼ ਕਲੀਅਰ ਨਹੀਂ ਹੋਣੀ, ਇਹ ਜਿਹੜਾ ਸੁਭਾਵ ਹੈਗਾ ਇਹ ਬਹੁਤ ਘੱਟ ਲੋਕਾਂ ਦਾ ਹੁੰਦਾ ਸਰ। ਔਰ ਇਹ ਚੰਦ ਇੰਟੈਲੈਕਚੁਅਲ ਪਰਸਨੈਲਿਟੀਜ਼ ਦੀ ਨਿਸ਼ਾਨੀ ਹੁੰਦੀ ਹੈ, ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਤੋਂ ਪਹਿਲੇ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦੇਵਾਂਗਾ ਕਿ ਤੁਹਾਨੂੰ ਸਟਾਰ ਕਾਲਜ ਦੀ ਗ੍ਰਾਂਟ ਮਿਲੀ ਹੈ, ਔਰ ਦੂਸਰਾ ਮੇਰਾ ਕੰਪਲੀਮੈਂਟ ਵਧਾਈ ਹੈ ਕਿ ਤੁਹਾਨੂੰ ਇਦਾਂ ਦਾ ਐਨਰਜੈਟਿਕ ਕੋਆਰਡੀਨੇਟਰ ਮਿਲਿਆ ਹੈ। ਸੋ
मैं हूँ डॉक्टर साहब जिदे किस तरीके दे नाल शुरू करिए आपा सवाल जवाब दे तरीके नाल शुरू करिए या तुसी कुछ चीज़ां मैनू भेजियां सी मैं उहदे अकॉर्डिंगली शुरू करा सर आवाज बहुत घट आ रही है मैनू ना पता नहीं हेलो बहुत लो है जिहदी वॉल्यूम है ना बड़ी घट है ठीक है सर सर पहला तुसी जिहड़ा क्वेश्चन मेनू भेजिया हैगा सर मैं स्क्रीन शेयर करा एक्चुअली अगर तुसी अलाउ करो तो मैं स्क्रीन शेयर कर देना इत्थे मेरे कोले आ जाने क्वेश्चन स्क्रीन शेयर कर दो सर तुहाडे कोले है तो ठीक है मेरे कोल है नहीं तुसी स्क्रीन जिद्दां तुहानू इजी लगदा सारे मैं ट्राई करदा सर ठीक है जी तुसी कंटिन्यू करो सर फर्स्ट क्वेश्चन विजिबल है सर हां जी सर विजिबल बिल्कुल विजिबल है सर So, please suggest the tentative expenditures for the following heads to be mentioned in the statement of expenditure submitted at the end of each financial year. So, just the non-recurring grant the upon clear again 10 lakh as well. ठीक है जी. ये अपन exactly 10 lakh ही show करना होगा या 10 lakh तो थोड़ा बहुत ऊपर नीचे जा सकता है. सर इस तरह है मैं वन बाय वन नॉन रेकरिंग ग्रांट तो ही गल शुरू करना जिदा तुसी पुछी है नॉन रेकरिंग ग्रांट का साढ़े कोल 18 महीने का टाइम पीरियड होंदा डेढ़ साल का टाइम पीरियड होंदा असी डेढ़ साल दे विच उन्हूं स्पेंड करना होंदा हैगा ते लेकिन मैनू मेरी अपनी परसनल एक्सपीरियंस है कि आपां नूं डेढ़ साल वेट नहीं करनी चाहीदी हैगी जद आपां 31 मार्च 2021 तो 21 नूं ਤੁਹਾਡੀ ਰੈਕਰਿੰਗ ਗ੍ਰਾਂਟ ਦਾ ਯੂਸੀ ਤੇ ਐਸਸੀ ਭੇਜਣਾ ਹੈਗਾ ਉਹਦੇ ਨਾਲ ਮੈਨੂੰ ਲੱਗਦਾ ਕਿ ਤੁਹਾਡਾ ਨਾਨ ਰੈਕਰਿੰਗ ਗ੍ਰਾਂਟ ਦਾ ਵੀ ਚਲਾ ਜਾਏ ਯਾਨੀ ਕਿ ਉਦੋਂ ਤੱਕ ਤੁਹਾਡੀ ਸਾਰੀ ਖਰਚ ਹੋ ਜਾਏ ਤੇ ਉਹ ਇੱਕ ਤਰ੍ਹਾਂ ਨਾਲ ਤੁਹਾਨੂੰ ਫਾਇਦਾ ਇਸ ਕਰਕੇ ਮਿਲੇਗਾ ਕਿਉਂਕਿ ਤੁਹਾਡਾ ਜਿਹੜਾ ਫਾਈਨੈਂਸ਼ੀਅਲ ਡਾਕੂਮੈਂਟੇਸ਼ਨ ਹੈਗੀ ਹੈ ਡੀਬੀਟੀ ਦੇ ਐਂਡ ਤੋਂ ਉਹ ਥੋੜ੍ਹੀ ਸਮੂਥ ਹੋ ਜਾਏਗੀ ਅਦਰਵਾਈਜ਼ ਤੁਸੀਂ ਡੇਢ ਸਾਲ ਬਿਤਾ ਕੇ ਫਿਰ ਇਹਨੂੰ ਨੈਕਸਟ ਸੈਕਿੰਡ ਈਅਰ ਦੀ ਗ੍ਰਾਂਟ ਦੇ ਨਾਲ ਭੇਜੋਗੇ ਤੇ ਕਈ ਵਾਰੀ ਕੁਝ ਐਂਬੀਗਿਊਟੀਜ਼ ਜਾਂ ਕੁਝ ਡਾਊਟਸ ਕਹਿ ਸਕਦੇ ਹੋ ਜਾਂ ਕਨਫਿਊਜ਼ਨ ਉਹਨਾਂ ਵੱਲੋਂ ਕ੍ਰੀਏਟ ਹੋ ਜਾਂਦੀ ਹੈਗੀ ਹੈ ਪਹਿਲੀ ਗੱਲ ਸੋ ਪਹਿਲਾਂ ਤੇ ਕੋਸ਼ਿਸ਼ ਤੁਸੀਂ ਇਹ ਕਰੋ ਵੀ ਤੁਸੀਂ ਇਹਨੂੰ ਇਸੇ ਫਾਈਨੈਂਸ਼ੀਅਲ ਈਅਰ ਦੇ ਵਿੱਚ ਖਰਚਣ ਦੀ ਪ੍ਰਾਇਓਰਿਟੀ ਜਿਹੜੀ ਹੈ ਉਹ ਦਿਓ ਦੂਜੀ ਗੱਲ ਹੈ ਸਰ ਕੋਈ ਵੀ ਗ੍ਰਾਂਟ ਹੈ ਚਾਹੇ ਤੁਹਾਡੀ ਨੋਨ ਰੈਕਰਿੰਗ ਹੈ ਚਾਹੇ ਰੈਕਰਿੰਗ ਹੈ ਜਿੰਨੀ ਐਗਜ਼ੈਕਟ ਆਈ ਹੈ ਪੂਰੀ ਤੁਸੀਂ ਉਹਨੂੰ ਐਜ਼ ਸੱਚ ਪੂਰਾ ਨਾ ਖਰਚੋ ਵੀ ਮੈਂ 10 lakh ਹੀ ਖਰਚਣਾ ਤੁਸੀਂ 10 lakh 5 hazar ਖਰਚੋ 10 lakh 10 hazar ਖਰਚੋ ਤੁਸੀਂ ਆਉਣਾ ਤੁਹਾਨੂੰ 10 lakh ਹੀ ਹੈਗਾ ਲੇਕਿਨ ਉਹਦੇ ਚ ਕੀ ਹੈ ਤੁਸੀਂ ਐਗਜੈਕਟਲੀ ਕਦੇ ਵੀ 10 lakh ਦਾ ਫਿਗਰ ਨਹੀਂ ਬਣਾ ਸਕਦੇ ਹੈਗੇ ਜਦੋਂ ਤੁਸੀਂ ਐਗਜੈਕਟ ਜਾਂ ਐਕਚੁਅਲ ਐਕਸਪੈਂਡੀਚਰ ਚ ਜਾਂਦੇ ਹੋ ਜਾਂ ਉਹ 9 lakh ਸਮਥਿੰਗ ਬਣੇਗਾ ਜਾਂ ਉਹ 10 lakh ਸਮਥਿੰਗ ਬਣੇਗਾ ਇਟ ਇਜ਼ ਆਲਵੇਜ਼ ਗੁੱਡ ਟੂ ਗੋ ਔਨ ਹਾਇਰ ਸਾਈਡ ਇਹ ਫਾਈਨੈਂਸ਼ੀਅਲ ਪੁਆਇੰਟ ਆਫ ਵਿਊ ਤੋਂ ਮੈਂ ਕਹਿ ਰਿਹਾ ਹੈਗਾ ਆਉਣਾ ਤੁਹਾਨੂੰ 10 lakh ਹੀ ਹੈ ਲੇਕਿਨ ਡੀਬੀਟੀ ਨੂੰ ਇੱਕ ਇਹ ਵੀ ਮੈਸੇਜ ਚਲਾ ਜਾਂਦਾ ਕਿ ਜੇ ਤੁਸੀਂ ਕੋਈ ਚੀਜ਼ ਵਾਕਈ ਨੀਅਤ ਬਣਾ ਲਈ ਹੈ ਕਿ ਖਰੀਦਣੀ ਹੈ ਔਰ ਸਟੂਡੈਂਟਸ ਦੇ ਵਾਸਤੇ ਹੈ ਕਾਲਜ ਦੇ ਵਾਸਤੇ ਹੈ ਐਸੈਟ ਕ੍ਰੀਏਟ ਕਰਨੀ ਹੈ ਤੇ ਜੇ ਤੁਸੀਂ ਉਹਦੇ ਚ ਕਾਲਜ ਤੋਂ 5 ਜਾਂ 10 ਹਜ਼ਾਰ ਰੁਪਈਆ ਜਾਂ 20 ਹਜ਼ਾਰ ਰੁਪਈਆ ਵੱਧ ਵੀ ਖਰਚ ਲਿਆ ਤੇ ਉਹ ਤੁਹਾਡੀ ਚੰਗੀ ਇੰਟੈਂਸ਼ਨ ਨੂੰ ਸ਼ੋ ਕਰੇਗਾ ਨਾ ਕਿ ਉਹ ਚ ਤੁਹਾਡੇ ਉੱਤੇ ਤੁਹਾਡੀ ਸ਼ੰਕਾ ਕੋਈ ਕ੍ਰੀਏਟ ਕੀਤੀ ਜਾਏਗੀ ਤੁਹਾਡੀ ਨੀਅਤ ਦੇ ਉੱਤੇ ਸੋ ਇੱਦਾਂ ਹੀ ਤੁਹਾਡੀ ਰੈਕਰਿੰਗ ਗ੍ਰਾਂਟ ਹੈ ਉਹਨੂੰ ਵੀ ਤੁਸੀਂ ਜੋ ਤੁਹਾਡੇ ਕੋਲ ਆਇਆ ਵਾ ਉਹ ਤੋਂ ਥੋੜਾ ਜ਼ਿਆਦਾ ਹੀ ਖਰਚੋ 2-4-5 ਹਜ਼ਾਰ ਰੁਪਈਆ 10 ਹਜ਼ਾਰ ਰੁਪਈਆ ਅਸੀਂ ਤੇ ਕਈ ਵਾਰੀ 20-20 ਹਜ਼ਾਰ ਰੁਪਈਆ ਵੀ ਜ਼ਿਆਦਾ ਖਰਚ ਦਿੰਦੇ ਹਾਂ ਡਿਪੈਂਡਿੰਗ ਅਪੋਨ ਕਿੱਦਾਂ ਦੀ ਜ਼ਰੂਰਤ ਹੈਗੀ ਹੈ ਸੋ ਇਹ ਚੀਜ਼ ਹੈਗੀ ਹੈ ਸੋ ਮੈਨੂੰ ਲੱਗਦਾ ਨੋਨ ਰੈਕਰਿੰਗ ਤੇ ਤੁਹਾਡੀ ਕਲੀਅਰ ਹੀ ਹੈਗੀ ਹੈ ਵੀ ਤੁਸੀਂ ਤੁਸੀਂ ਉਹਦੇ 'ਚ ਆਪਣਾ ਪ੍ਰਪੋਜ਼ਲ ਬਣਾ ਕੇ ਭੇਜਿਆ ਹੋਏਗਾ ਹਾਂਜੀ ਤੁਸੀਂ ਉਹਦੇ 'ਚ ਹਾਂਜੀ ਹਾਂਜੀ ਕੋਈ ਕੁਐਸਚਨ ਕਿਸੇ ਦਾ ਤੁਸੀਂ ਉਹਦੇ ਚ ਪ੍ਰਪੋਜ਼ਲ ਬਣਾ ਕੇ ਭੇਜਿਆ ਹੋਏਗਾ ਇੰਸਟਰੂਮੈਂਟਸ ਦੀ ਲਿਸਟ ਬਣਾ ਕੇ ਭੇਜੀ ਹੋਏਗੀ ਤੇ ਤੁਸੀਂ ਹੁਣ ਅਪਰੂਵਲ ਭੇਜਣੀ ਹੈਗੀ ਹੈ ਇੰਸਟਰੂਮੈਂਟਸ ਦੀ ਪਰਚੇਜ਼ ਦੀ ਕਿ ਅਸੀਂ ਆਹ ਇੰਸਟਰੂਮੈਂਟਸ ਜਿਹੜੇ ਨੇ ਉਹ ਲੈਣੇ ਚਾਹੁੰਦੇ ਹੈਗੇ ਆ ਉਹਦੇ ਵਿੱਚ ਦੋ ਚੀਜ਼ਾਂ ਉਹਨਾਂ ਨੇ ਕਲੀਅਰ ਕੀਤੀ ਦੀਆਂ ਨੇ ਕਿ ਜਿਹੜੇ ਤੁਸੀਂ 1 lakh ਤੋਂ ਥੱਲੇ ਮਾਈਨ
ਸਿੰਗਲ ਕੋਈ ਇਨਸਟਰੂਮੈਂਟਸ ਲੈਣੇ ਹੈ ਉਹਦੇ ਲਈ ਤਾਂ ਕੋਈ ਦਿੱਕਤ ਨਹੀਂ ਹੈ, ਲੇਕਿਨ ਜੇ ਤੁਸੀਂ 1 ਲੱਖ ਤੋਂ ਉੱਪਰ ਜਾਂਦੇ ਹੋ ਤਾਂ ਮੈਕਸੀਮਮ ਤੁਸੀਂ 3 ਲੱਖ ਤੱਕ ਜਾ ਸਕਦੇ ਹੋ, ਲੇਕਿਨ ਉਹਦੇ ਲਈ ਤੁਹਾਨੂੰ ਇੱਕ ਸਪੈਸ਼ਲ ਪਰਮਿਸ਼ਨ ਲੈਣੀ ਪਏਗੀ। ਉਸ 'ਚ ਕੀ ਹੁੰਦਾ ਕਿ ਤੁਹਾਨੂੰ ਪੂਰਾ ਜਸਟੀਫਾਈ ਕਰਨਾ ਪਏਗਾ ਟੈਕਨੀਕਲੀ ਗਰਾਊਂਡ ਜ਼ੀਰੋ ਲੈਵਲ ਤੋਂ ਕਿ ਆਪਾਂ ਇਹ ਇੰਸਟਰੂਮੈਂਟ ਕਿਉਂ ਲੈਣਾ, ਇਹਦੇ ਨਾਲ ਬੱਚਿਆਂ ਨੂੰ ਕੀ ਫਾਇਦਾ ਵਾ, ਆਪਣੇ ਮਾਇੰਡ 'ਚ ਕੀ, ਅਸੀਂ ਕਿਹੜੇ ਇੰਸਟਰੂਮੈਂਟ ਅਸੀਂ ਕਿਹੜੇ ਪ੍ਰੈਕਟੀਕਲ ਜਿਹੜੇ ਨੇ ਉਹ ਕੰਡਕਟ ਕਰਨੇ ਹੈਗੇ ਆ। ਸੋ ਮੈਨੂੰ ਲੱਗਦਾ ਤੁਸੀਂ ਇਹਦਾ ਜਿਹੜਾ ਪ੍ਰੋਸੈਸ ਹੈ NRG ਦਾ ਉਹਦਾ ਸਟਾਰਟਿੰਗ ਪਾਰਟ ਤੇ ਇਹੀ ਹੈਗਾ ਵਾ ਕਿ ਤੁਸੀਂ ਅਪਰੂਵਲ ਦੇ ਵਾਸਤੇ ਜਿਹੜੀ ਲਿਸਟ ਹੈਗੀ ਹੈ ਉਹ DBT ਨੂੰ ਜਿਹੜਾ ਵਾ ਉਹ ਭੇਜ ਦਿਓ ਵਿਦ ਡਿਟੇਲ ਕਿ ਤੁਸੀਂ ਕਿਹੜਾ ਇੰਸਟਰੂਮੈਂਟ ਲੈ ਰਹੇ ਹੋ, ਉਹਦਾ ਨਾਂ, ਕਿੰਨੇ ਤੁਸੀਂ ਲੈਣੇ, ਉਹਦੀ ਕੁਆਂਟਿਟੀ, ਉਹਦੀ ਤੁਸੀਂ ਪ੍ਰਾਈਸ ਕੀ ਹੈਗਾ ਵਾ, ਜੋ ਵੀ ਤੁਸੀਂ ਕੋਟੇਸ਼ਨ ਜਿਹੜੀਆਂ ਨੇ ਕਾਲ ਕੀਤੀਆਂ ਹੋਣਗੀਆਂ, ਉਹਦਾ GST ਤੁਹਾਨੂੰ 5% ਦੇ ਹਿਸਾਬ ਨਾਲ ਸਰ ਕਰਨਾ ਪਏਗਾ। ਮੈਨੂੰ ਪਤਾ ਨਹੀਂ ਤੁਹਾਡੇ ਕੋਲ DSIR ਦੀ ਸਰਟੀਫਿਕੇਸ਼ਨ ਹੈਗੀ ਹੈ ਕਿ ਨਹੀਂ ਹੈਗੀ, ਵੈਸੇ ਕਾਲਜਸ ਕੋ ਨਹੀਂ ਹੁੰਦੀ ਹੈਗੀ। ਹੈ ਨਹੀਂ ਸਰ, ਨਹੀਂ ਹੈ। ਉਹਦੇ ਲਈ ਸਰ ਇੱਕ ਨਾ ਨਵੰਬਰ 2017 ਚ ਮਿਨਿਸਟਰੀ ਆਫ ਫਾਈਨੈਂਸ ਦੀ ਚਿੱਠੀ ਆਈ ਦੀ ਹੈਗੀ ਹੈ, ਉਹ ਚ ਲਿਖਿਆ ਦਾ ਹੈਗਾ ਵਾ ਕਿ ਜਿਹਦਾ ਵੀ ਕੋਈ ਕਾਲਜ ਆਉਂਦਾ ਵਾ ਕਿਸੇ ਐਫੀਲੀਏਟਿਡ ਯੂਨੀਵਰਸਿਟੀ ਆ ਉਹਦੀ ਕੋਈ ਐਫੀਲੀਏਟਿੰਗ ਯੂਨੀਵਰਸਿਟੀ ਜਿੱਦਾਂ ਤੁਹਾਡੀ ਪੰਜਾਬ ਯੂਨੀਵਰਸਿਟੀ ਹੈਗੀ ਹੈ ਉਹਦੇ ਅੰਡਰ ਆਉਂਦਾ ਹੈਗਾ ਵਾ, ਉਹ ਅਗਰ ਕੋਈ ਵੀ ਪਰਚੇਜ਼ ਕਰਦਾ ਸਾਇੰਟਿਫਿਕ ਇੰਸਟਰੂਮੈਂਟ ਦੀ ਤੇ ਅਗਰ ਉਹ ਆਪਣੇ ਲੈਟਰ ਪੈਡ ਤੇ ਲਿਖ ਕੇ ਦਿੰਦਾ ਕਿ ਇਹ ਮੈਂ ਰਿਸਰਚ ਪਰਪਸ ਦੇ ਵਾਸਤੇ ਕਰ ਰਿਹਾ ਵਾਂ, ਤੇ ਤਦ ਵੈਂਡਰ ਜਿਹੜਾ ਵਾ ਉਹ 5% ਹਿਸਾਬ ਨਾਲ GST ਉੱਤੇ ਲਗਾਏਗਾ, ਅਦਰਵਾਈਜ਼ ਤੁਹਾਨੂੰ 18% ਪੇ ਕਰਨੀ ਪਏਗੀ। DBT 18% ਦੀ ਇਜਾਜ਼ਤ ਕਿਸੇ ਵੀ ਹਾਲ ਚ ਨਹੀਂ ਦਿੰਦੀ ਹੈਗੀ। ਓਕੇ ਸਰ, ਸਰ ਰਿਪੀਟ ਕਰੋਗੇ ਡੇਟ ਕਿਹੜੀ ਡੇਟ ਨੂੰ ਸਰ ਆਈ ਗਈ ਨੋਟੀਫਿਕੇਸ਼ਨ? ਇਹ ਮੈਂ ਤੁਹਾਨੂੰ ਲੈਟਰ ਤੁਹਾਡੇ ਨਾਲ ਸ਼ੇਅਰ ਕਰ ਦੂੰਗਾ ਸਰ WhatsApp ਦੇ ਉੱਤੇ। ਅਸਲ 'ਚ ਸਾਨੂੰ ਵੀ ਐਕਚੁਅਲੀ ਸਾਡਾ ਦੇਖੋ ਮੈਂ ਪਰਸਨਲ ਐਕਸਪੀਰੀਅੰਸ ਦਿੰਨਾ ਤੁਹਾਨੂੰ, ਸਾਡਾ ਵੀ ਆਬਜੈਕਸ਼ਨਸ ਲੱਗਦੀ ਸੀ 18% ਨੂੰ ਲੈ ਕੇ GST ਨੂੰ ਲੈ ਕੇ, ਕਿਉਂਕਿ ਉਹ ਕੰਪੇਅਰ ਕਰ ਰਹੇ ਸੀ ਸਾਨੂੰ ਦਿੱਲੀ ਦੇ ਕਾਲਜਸ ਦੇ ਨਾਲ। ਦਿੱਲੀ ਕੋਲੋਂ ਕਾਲਜਸ ਦੇ ਕੋਲ DSIR ਸਰਟੀਫਿਕੇਸ਼ਨ ਹੈਗੀ ਹੈ, ਸਾਡੇ ਕੋਲ ਹੈ ਨਹੀਂ ਹੈ, ਬਿਕੋਜ਼ ਸਾਡੇ ਕੋਈ ਰਿਸਰਚ ਸੈਂਟਰ ਅਪਰੂਵ ਨਹੀਂ ਹੈਗੇ ਯੂਨੀਵਰਸਿਟੀ ਦੇ, ਨਾ ਅਸੀਂ ਆਟੋਨੋਮਸ ਕਾਲਜਸ ਹੈਗੇ ਹਾਂ। ਤੇ ਇਹ ਜਿਹੜੀ ਲੈਟਰ ਹੈਗੀ ਹੈ ਇਹ ਅਗਰ ਆਪਾਂ ਧਿਆਨ ਨਾਲ ਪੜ੍ਹੀਏ 'ਚ ਬੜਾ ਕਲੀਅਰ ਕੱਟ ਲਿਖਿਆ ਦਾ। ਹੁਣ ਤੁਸੀਂ ਕਹੋਗੇ ਕਿ ਅਸੀਂ ਤੇ ਆ ਜਿਹੜਾ ਗ੍ਰਾਂਟ ਆਈ ਹੈ ਸਾਨੂੰ ਇਹ ਰਿਸਰਚ ਵਾਸਤੇ ਨਹੀਂ ਆਈ, ਪਰ ਇਹ ਰਿਸਰਚ ਵਾਸਤੇ ਆਈ ਹੈ। ਜੇ ਤੁਸੀਂ ਇਹਦਾ ਵਰਲਡ ਪੜ੍ਹੋ ਤੇ ਸਟਰੈਂਥਨਿੰਗ ਆਫ ਸਾਇੰਸ ਐਜੂਕੇਸ਼ਨ ਐਂਡ ਟ੍ਰੇਨਿੰਗ ਹੈ, ਜਿੱਥੇ ਟ੍ਰੇਨਿੰਗ ਦੀ ਗੱਲ ਆਉਂਦੀ ਹੈ ਉੱਥੇ ਰਿਸਰਚ ਦੀ ਗੱਲ ਆਉਂਦੀ ਪਈ ਹੈ। ਤੁਸੀਂ ਬੱਚਿਆਂ ਨੂੰ ਰਿਸਰਚ ਪ੍ਰੋਜੈਕਟ ਕਰਵਾਉਣੇ ਹੈ, ਉਹਦੇ ਲਈ ਕੰਡੀਸ਼ਨਿੰਗ ਕਰਨਾ ਉਹਨਾਂ ਦਾ ਦਿਮਾਗ, ਤੇ ਇਹ ਚੀਜ਼ਾਂ ਉਹਦੇ ਲਈ ਯੂਜ਼ ਹੋਣੀਆਂ ਹੈਗੀਆਂ। ਮੈਂ ਤੁਹਾਡੇ ਨਾਲ ਲੈਟਰ ਸ਼ੇਅਰ ਕਰ ਦਾਂਗਾ ਸਰ। ਠੀਕ ਸਰ। ਸੋ ਇਹਦੇ 'ਚ ਤੁਸੀਂ ਜਿਹੜਾ ਫਾਈਨੈਂਸ਼ੀਅਲੀ ਇੱਕ ਚੀਜ਼ ਮੈਂ ਹੋਰ ਐਡ ਕਰ ਦਿੰਦਾ ਹੈਗਾ, ਤੁਸੀਂ ਸ਼ਾਇਦ ਕੀਤੀ ਵੀ ਹੋਵੇ, ਤੁਸੀਂ ਇਹਦੀ ਆਪਣੀ ਅਲੱਗ ਇੱਕ ਪਰਚੇਜ਼ ਕਮੇਟੀ ਬਣਾ ਲਓ, ਜਿਹਨੂੰ ਤੁਸੀਂ DBT ਸਟਾਰ ਕਾਲਜ ਪਰਚੇਜ਼ ਕਮੇਟੀ ਦਾ ਨਾਂ ਦੇ ਸਕਦੇ ਹੈਗੇ। ਉਹਦੇ ਵਿੱਚ ਤੁਸੀਂ ਮੈਂਬਰਾਂਸ ਬਣਾ ਲਓ, ਜਿੱਦਾਂ ਇਹ ਕਿੰਨੇ ਡਿਪਾਰਟਮੈਂਟਾਂ ਨੂੰ ਗ੍ਰਾਂਟ ਆਈ ਦੀ, ਮੇਰੇ ਖਿਆਲ 2 ਨੂੰ ਆਈ ਦੀ ਹੈ ਜੋ ਮੈਂ ਪੜ੍ਹ ਰਿਹਾ, ਫਿਜ਼ਿਕਸ ਤੇ ਕੈਮਿਸਟਰੀ, ਤੇ ਦੋਨਾਂ ਦੇ HOD ਸਹਿਮਾਨ ਜਿਹੜੇ ਨੇ ਉਹ ਮੈਂਬਰਸ ਬਣ ਜਾਣਗੇ। ਠੀਕ ਹੈ ਜੀ, 2 ਫੈਕਲਟੀ ਮੈਂਬਰ ਤੁਸੀਂ ਲੈ ਲਓ ਡਿਪਾਰਟਮੈਂਟ ਦੇ, ਇੱਕ ਫਿਜ਼ਿਕਸ ਤੋਂ ਲੈ ਲਓ, ਇੱਕ ਕੈਮਿਸਟਰੀ ਤੋਂ ਲੈ ਲਓ, 4 ਮੈਂਬਰ ਹੋ ਗਏ। 5ਵਾਂ ਤੁਹਾਡਾ ਸੁਪਰੀਟੈਂਡੈਂਟ ਅਕਾਊਂਟਸ ਬਣ ਸਕਦਾ ਹੈ ਮੈਂਬਰ ਇਹਦਾ, ਤੇ ਜਿਹਦਾ ਚੇਅਰਮੈਨ ਬਣ ਜਾਏਗਾ ਕਮੇਟੀ ਤੋਂ ਤੁਹਾਡੇ ਪ੍ਰਿੰਸੀਪਲ ਸਹਿਬਾਨ ਬਣ ਜਾਣਗੇ। ਤੁਸੀਂ ਇਹ ਕਮੇਟੀ ਪਰਮਾਨੈਂਟ ਇੱਕ ਬਣਾ ਛੱਡੋ ਤਾਂ ਕਿ ਜਦੋਂ ਵੀ ਕੋਈ ਇੱਦਾਂ ਦੀ ਪ੍ਰੋਸੈਸ ਹੋਏ ਉਹਦੇ ਵਿੱਚ ਇਹ ਕਮੇਟੀ ਜਿਹੜੀ ਹੈਗੀ ਹੈ ਇਹ ਸਾਰੇ ਡਾਕੂਮੈਂਟੇਸ਼ਨ ਨੂੰ ਜਿਹੜਾ ਤੁਸੀਂ ਕਹਿ ਲਓ ਵੀ ਅਥੈਂਟੀਕੇਟ ਕਰ ਦੇ। ਓਕੇ ਸਰ, ਸੋ ਇਹ ਜ਼ਰੂਰੀ ਵੀ ਹੈਗਾ। ਇਨਫੈਕਟ ਜਿੱਦਾਂ ਤੁਸੀਂ ਹੁਣ ਕੋਟੇਸ਼ਨਸ ਮੰਗਵਾਉਣੀਆਂ ਨੇ, ਜਿੱਦਾਂ ਅਦਰਵਾਈਜ਼ ਇਹ ਸਾਰਾ ਕੁਝ ਪੈ ਜਾਂਦਾ ਹੈਗਾ ਹੈਡ ਸਹਿਬਾਨ ਦੇ ਉੱਤੇ, ਇੱਦਾਂ ਇੱਕ ਪੂਰਾ ਤੁਹਾਡਾ ਚੈਨਲ ਬਣ ਜਾਏਗਾ ਸਾਰਿਆਂ ਦਾ। ਕੋਟੇਸ਼ਨਸ ਮੰਗਵਾਉਣੀਆਂ ਨੇ ਤੁਸੀਂ, ਹੈਡ ਸਾਹਿਬ ਕਾਲ ਲੈਟਰ ਜਿਹੜੀਆਂ ਨੇ ਭੇਜਣਗੇ ਹੈਡ ਸਹਿਬਾਨ, ਉਸ ਤੋਂ ਬਾਅਦ ਕੰਪੈਰੇਟਿਵ ਚਾਰਟ ਜਿਹੜਾ ਵਾ ਉਹ ਬਣਾਉਣਗੇ, ਉਸ ਤੋਂ ਬਾਅਦ ਉਹ ਸ਼ਾਰਟ ਲਿਸਟ ਕਰਨਗੇ ਵੀ ਅਸੀਂ ਇਸ ਵੈਂਡਰ ਨੂੰ ਇਸ ਕਰਕੇ ਆਰਡਰ ਦੇਣਾ ਹੈਗਾ, ਫਿਰ ਉਹ ਆਰਡਰ ਬਣਾਉਣਗੇ, ਫਿਰ ਬਿਲਸ ਆਉਣਗੇ, ਸਟਾਕਿੰਗ ਹੋਏਗੀ ਤੁਹਾਡੀ ਸਾਰੀ, ਤੇ ਉਹਦੇ ਵਿੱਚ ਤੁਹਾਡੀ ਪਰਚੇਜ਼ ਕਮੇਟੀ ਦਾ ਰੋਲ ਬੜਾ ਇੰਪੋਰਟੈਂਟ ਰਹੇਗਾ ਕਿ ਇੱਕ ਪਰਚੇਜ਼ ਕਮੇਟੀ ਇਹ ਸਾਰੀਆਂ ਐਕਟੀਵਿਟੀਜ਼ ਨੂੰ ਜਿਹੜੀ ਹੈ ਗਵਰਨ ਕਰ ਰਹੀ ਹੈਗੀ ਹੈ। ਆਲਦੋ ਜਿਹਦੀ ਫਾਈਨਲ ਸਾਈਨਿੰਗ ਹੈ ਤੁਹਾਡੇ ਬਿਲਸ ਦੇ ਉੱਤੇ, ਸਟਾਕਸ ਦੇ ਉੱਤੇ, ਉਹ ਤੁਹਾਡੇ ਹੈੱਡ ਸਹਿਬਾਨ ਦੇ ਜਾਂ ਪ੍ਰਿੰਸੀਪਲ ਸਹਿਬਾਨ ਦੇ ਹੋਣੇ ਹੈ, ਲੇਕਿਨ ਇਹ ਕਮੇਟੀ ਉਸ ਚੀਜ਼ ਨੂੰ ਜਸਟੀਫਾਈ ਕਰ ਦੇਗੀ ਕਿ ਐਵਰੀਥਿੰਗ ਇਜ਼ ਗੋਇੰਗ ਰਾਈਟ ਐਂਡ ਐਜ਼ ਪਰ ਨੋਰਮਸ। ਇਹ ਚੀਜ਼ ਹੈਗੀ ਹੈ। ਇੱਦਾਂ ਹੀ ਤੁਸੀਂ ਆਪਣੀ ਰੈਕਰਿੰਗ ਵਾਸਤੇ ਕਮੇਟੀ ਬਣਾ ਲਓ, ਕਿਉਂਕਿ ਹੁਣ ਤੁਹਾਨੂੰ ਹਰ ਸਾਲ ਇਹ ਗ੍ਰਾਂਟ ਤੇ ਆਉਣੀ ਹੈਗੀ, ਤੇ ਉਹਦੇ ਲਈ ਇੱਕ ਮਕੈਨਿਜ਼ਮ ਤੁਹਾਡੇ ਕੋਲ ਫੁੱਲ ਪ੍ਰੂਫ ਜਿਹੜਾ ਵਾ ਉਹ ਤੁਹਾਡੇ ਲੈਵਲ ਤੇ ਬਣ ਜਾਏ। ਠੀਕ ਸਰ, ਥੈਂਕ ਯੂ ਸਰ। ਬਸ ਤੁਸੀਂ ਗੱਲ ਕੀਤੀ ਟੈਕਨੀਕਲ ਗ੍ਰਾਂਟ ਦੀ ਜਿਹੜੀ 4 ਲੱਖ ਰੁਪਏ। ਹਾਂਜੀ ਠੀਕ ਹੈ ਸਰ, ਹਾਂਜੀ ਹਾਂਜੀ ਕੰਟੀਨਿਊ ਕਰੋ। ਹਾਂਜੀ ਸਰ, ਤੁਸੀਂ ਰੈਕਰਿੰਗ ਗ੍ਰਾਂਟ ਦੀ ਗੱਲ ਕੀਤੀ ਹੈ, ਜਿਹਦੀ 4 ਲੱਖ ਦੇ ਕਰੀਬ ਤੁਹਾਨੂੰ ਪਰ ਡਿਪਾਰਟਮੈਂਟ ਆਇਆ, 8 ਲੱਖ ਰੁਪਇਆ ਤੁਹਾਨੂੰ ਆਇਆ ਦੋਨਾਂ ਡਿਪਾਰਟਮੈਂਟਸ ਨੂੰ, ਤੇ ਇਹਦੇ ਵਿੱਚ
इस बार इन्होंने इदा किया कि तुहानू हैड्स बना के दे दते है। साढ़े टाइम के उत्ते हैड्स नहीं सी बने हुए, तो वह सानू एक फलैक्सीबिलिटी सी कि असी उहदी सब बजटिंग जिहड़ी सी अपने आराम नाल अपने हिसाब नाल असी कर लैंदे हैगे सी। हुण जिहड़े इन्होंने सब हैड बना के दिते है, सर थोड़ा जिहा इहनू तुसीं उपर नूं करोगे, मैं तां देख लां। चलो मेरे को आई गया, आई गया। ਉਹਦੇ ਵਿੱਚ ਸਰ ਜੇ ਤੁਸੀਂ ਗੌਰ ਕਰੋ ਕਿ ਤੁਹਾਨੂੰ ਇਹਨਾਂ ਨੇ ਸਬ ਹੈਡ ਜਿਹੜੇ ਬਣਾ ਕੇ ਦਿੱਤੇ ਹੈ ਉਹਦੇ ਵਿੱਚ ਕੰਜ਼ੂਮੇਬਲ ਹੈ, ਪਹਿਲਾ ਤੁਹਾਡਾ ਹਿਊਮਨ ਰਿਸੋਰਸ ਹੈ, ਦੂਜਾ ਤੁਹਾਡਾ ਕੰਜ਼ੂਮੇਬਲ ਹੈ, ਤੀਜਾ ਤੁਹਾਡਾ ਜਿਹੜਾ ਹੈ ਉਹ ਆਪਣਾ ਟਰੈਵਲ ਹੈ, ਚੌਥਾ ਕੰਟੀਜੈਂਸੀ ਹੈ, ਤੇ ਪੰਜਵਾਂ ਤੁਹਾਡਾ ਓਵਰ ਹੈਡ ਹੈ। ਤੁਸੀਂ ਇਹ ਚ ਦੇਖੋ ਟਰੈਵਲ ਵਾਸਤੇ ਤੁਹਾਨੂੰ ਵੱਖਰਾ ਪੈਸਾ ਆਇਆ ਹੋਏਗਾ ਮੇਰੇ ਹਿਸਾਬ ਨਾਲ, ਇੱਕ ਲੱਖ ਰੁਪਇਆ ਆਇਆ ਇਨ ਐਡੀਸ਼ਨ ਟੂ ਜਿਹੜਾ ਫੋਰ ਲੈ ਗਿਆ। ਇਸੇ ਤਰੀਕੇ ਨਾਲ ਤੁਸੀਂ ਕੰਟੀਜੈਂਸੀ ਦੇਖੋ ਤਾਂ ਤੁਹਾਨੂੰ ਵੱਖਰਾ ਪੈਸਾ ਆਇਆ ਹੋਏਗਾ। ਕੰਟੀਜੈਂਸੀ ਸਰ 1 ਲੱਖ ਦੋਨੇ ਡਿਪਾਰਟਮੈਂਟਸ ਨੂੰ ਆਇਆ, 50-50 ਦੋਨਾਂ ਵਾਸਤੇ 1000 ਰੁਪਈਆ ਈਚ ਹੋ ਗਿਆ। ਠੀਕ ਹੈ ਨਾ, ਇਹ ਚੀਜ਼ ਤੇ ਤੁਹਾਡੀ ਇਸੇ ਤਰ੍ਹਾਂ ਟਰੈਵਲ ਹੈਗਾ। ਸੋ ਕਹਿਣ ਦਾ ਮਤਲਬ ਹੈਗਾ ਕਿ ਇਹ ਤੇ ਆਪਣੇ ਆਪ ਦੇ ਵਿੱਚ ਕਲੀਅਰ ਹੋ ਗਿਆ ਨਾ ਕਿ ਇਹਨਾਂ ਬਜਟ ਹੈਡਸ ਦੇ ਵਿੱਚ ਤੁਹਾਡੇ ਕੋਲ ਕਿੰਨੀ ਕੁ ਵਿੰਡੋ ਹੈਗੀ ਹੈ ਪੈਸੇ ਖਰਚਣ ਦੀ। ਠੀਕ ਹੈ, ਮੈਂ ਤੁਹਾਨੂੰ ਟਰੈਵਲ ਦੇ ਵਿੱਚ ਕੁਝ ਐਡੀਸ਼ਨਸ ਕਰਨਾ ਚਾਹਾਂਗਾ ਜਿਹਦਾ ਆਪਾਂ ਟਰੈਵਲ ਵਰਲਡ ਇਹਨਾਂ ਨੇ ਇਹਨਾਂ ਨੂੰ ਐਸਾ ਚ ਪਾਤਾ ਇਹਦੇ ਵਿੱਚ ਬੜਾ ਕੁਛ ਕਵਰ ਸਰ ਹੋਣਾ ਹੈਗਾ। ਜਿਹੜਾ ਟਰੈਵਲ ਹੈ ਸਰ ਉਹਦੇ ਵਿੱਚ ਨਾ ਜਿਹੜਾ ਤੁਹਾਡਾ ਜਿੱਦਾਂ ਮੈਂਟਰਿੰਗ ਕਮੇਟੀ ਦੇ ਮੈਂਬਰਸ ਨੇ, ਐਡਵਾਈਜ਼ਰੀ ਕਮੇਟੀ ਦੇ ਮੈਂਬਰਸ ਹੈਗੇ ਨੇ, ਇਹਨਾਂ ਨੂੰ ਤੁਹਾਨੂੰ ਬੁਲਾਉਣਾ ਪਏਗਾ। ਠੀਕ ਹੈ ਨਾ, ਜਿੱਦਾਂ ਐਡਵਾਈਜ਼ਰੀ ਕਮੇਟੀ ਐਟਲੀਸਟ ਇੱਕ ਵਾਰੀ ਤਾਂ ਤੁਸੀਂ ਸਾਲ ਦੇ ਵਿੱਚ ਕਰਵਾਓਗੇ। ਇਸੇ ਤਰੀਕੇ ਦੇ ਨਾਲ ਤੁਸੀਂ ਮੈਂਟਰਿੰਗ ਹੈ ਦੋਨੋਂ, ਜੇ ਦੋ ਮੈਂਟਰਸ ਹੈਗੇ ਨੇ ਘੱਟੋ ਘੱਟ ਉਹਨਾਂ ਨੂੰ ਤੁਸੀਂ ਸਾਲ ਦੇ ਵਿੱਚ ਹਰੇਕ ਨੂੰ ਦੋ ਦੋ ਵਾਰੀ ਆਉਣ ਦਾ, ਜਾਂ ਦੋਨਾਂ ਨੂੰ ਇਕੱਠੇ ਦੋ ਵਾਰੀ ਤਾਂ ਬੁਲਾਓਗੇ ਜ਼ਰੂਰ। ਠੀਕ ਹੈ, ਉਹਦਾ ਸਾਰਾ ਜਿਹੜਾ ਐਕਸਪੈਂਡੀਚਰ ਹੈਗਾ ਉਹ ਵੀ ਇਹਦੇ ਵਿੱਚ ਕਵਰ ਹੋਣਾ ਹੈਗਾ ਟਰੈਵਲ ਦੇ ਵਿੱਚ। ਉਹ ਬੇਸਿਕਲੀ ਉਹ ਮੇਨ ਹੈਗਾ। ਉਸ ਤੋਂ ਬਾਅਦ ਤੁਸੀਂ ਜਿਹਦੇ ਤੁਹਾਡੇ ਰੈਗੂਲਰ ਰੂਟੀਨ ਦੇ ਵਿੱਚ, ਸਪੋਜ਼ ਤੁਸੀਂ ਕੋਈ ਵਰਕਸ਼ਾਪ ਕਰਵਾਉਂਦੇ ਹੋ, ਸੈਮੀਨਾਰ ਕਰਵਾਉਂਦੇ ਹੋ, ਕਾਨਫਰੰਸਿਸ ਕਰਵਾਉਂਦੇ ਹੋ, ਉਹਦੇ ਰਿਸੋਰਸ ਪਰਸਨ ਨੂੰ, ਅਜੇ ਤਾਂ ਚਲੋ ਕੰਡੀਸ਼ਨਸ ਇੱਦਾਂ ਦੀਆਂ ਨਹੀਂ ਹੈਗੀਆਂ ਜਦੋਂ ਵਾਇਬਲ ਹੋ ਜਾਂਦੀਆਂ, ਉਹ ਤੁਸੀਂ ਬੁਲਾਓਗੇ, ਉਹਨਾਂ ਦਾ ਵੀ ਤੁਸੀਂ ਟਰੈਵਲ ਇਹਦੇ ਵਿੱਚ ਟੀਏ ਜਿਹਦਾ ਵਾ ਪਾ ਸਕਦੇ ਹੈਗੇ ਹੋ। ਪਰ ਜੇ ਸਪੋਜ਼ ਇਹ 'ਚ ਪੈਸਾ ਨਹੀਂ ਬਚਦਾ ਤੇ ਉਹ ਤੁਸੀਂ ਆਪਣਾ ਰੈਕਰਿੰਗ ਗ੍ਰਾਂਟ ਜਿਹੜੀ ਹਿਊਮਨ ਰਿਸੋਰਸ ਉੱਪਰ ਹੈਗੀ ਹੈ ਉਹਦੇ ਵਿੱਚ ਵੀ ਤੁਸੀਂ ਪਾ ਸਕਦੇ ਹੈਗੇ। ਲੇਕਿਨ ਪ੍ਰਾਈਮਰੀਲੀ ਧਿਆਨ ਦੇਣ ਵਾਲੀ ਚੀਜ਼ ਹੈ ਕਿ ਟਰੈਵਲ ਦੇ ਵਿੱਚ ਆਪਾਂ ਮੈਂਟਰਿੰਗ ਤੇ ਐਡਵਾਈਜ਼ਰੀ ਇਹਨਾਂ ਮੈਂਬਰਸ ਦਾ ਖਰਚਾ ਜ਼ਰੂਰ ਪਾਉਣਾ ਹੈਗਾ। ਔਰ ਐਡਵਾਈਜ਼ਰੀ ਕਿਉਂਕਿ ਇਸ ਕਰਕੇ ਮੈਂ ਕਹਿ ਰਿਹਾ ਕਿ ਉਹਦੇ 'ਚ DBT ਦੇ ਬੰਦਿਆਂ ਨੇ ਵੀ ਆਉਣਾ ਤੇ ਇਸ ਕਰਕੇ ਥੋੜੀ ਜਿਹੀ ਚੀਜ਼ ਜ਼ਿਆਦਾ ਕਲੀਅਰ ਹੋ ਜਾਏ ਤੇ ਥੋੜੀ ਬਿਹਤਰ ਹੈਗੀ ਹੈ। ਜਿਹਦੀ ਤੁਹਾਡੀ ਕੰਟੀਜੈਂਸੀ ਹੈਗੀ ਹੈ 50-50 ਹਜ਼ਾਰ ਦੀ, ਉਹ ਤੇ ਆਪਣੇ ਆਪ 'ਚ ਕਲੀਅਰ ਹੈਗੀ ਹੈ ਕਿ ਤੁਹਾਨੂੰ ਇੱਕ ਬਜਟ ਹੈਡ ਮਿਲਿਆ ਦਾ ਹੈਗਾ। ਪੰਜਵਾਂ ਇੱਥੇ ਓਵਰ ਹੈਡ ਜਿਹੜਾ ਇਹਨਾਂ ਨੇ ਪਾਇਆ ਹੈ, ਓਵਰ ਹੈਡ ਦਾ ਕਈ ਵਾਰੀ ਅਸੀਂ ਲੋਕ ਇੱਦਾਂ ਕਹਿ ਲੈਂਦੇ ਹੁੰਦੇ ਹਾਂ ਕਿ ਐਜ ਪਰ UGC ਗ੍ਰਾਂਟ ਟੋਟਲ ਜਿਹੜੀ ਤੁਹਾਡੀ ਗ੍ਰਾਂਟ ਹੁੰਦੀ ਹੈਗੀ ਹੈ, ਜਿੱਦਾਂ ਇੱਥੇ ਮੈਂ ਰੈਕਰਿੰਗ ਗ੍ਰਾਂਟ ਅਗਰ ਮੈਂ ਲਾਵਾਂ ਤੇ ਓਵਰ ਹੈਡ ਦੇ ਵਿੱਚ ਅਸੀਂ ਉਹਦਾ 10% ਗਿਣਦੇ ਹੁੰਦੇ ਹਾਂ। ਫੋਰ ਐਗਜ਼ਾਮਪਲ, ਅਗਰ ਤੁਹਾਨੂੰ ਸਪੋਜ਼ ਕਰ ਲਓ ਵੀ 4 ਲੱਖ ਰੁਪਈਆ ਆਇਆ ਹੈ ਤੇ ਤੁਸੀਂ 4 ਲੱਖ ਦਾ ਜਿਹੜਾ ਹੈ ਓਵਰ ਹੈਡ ਲਾ ਲਓ, ਤੁਸੀਂ 40,000 ਰੁਪਈਆ ਮੇਰੇ ਖਿਆਲ ਬਣੂਗਾ। ਠੀਕ ਹੈ, ਪਰ ਇਹਨੂੰ ਤੁਸੀਂ ਕਰੋਸ ਚੈੱਕ ਕਰ ਸਕਦੇ ਹੋ ਜਿਹੜੀ ਤੁਹਾਡੀਆਂ UGC ਜਾਂ DBT ਦੀਆਂ ਬਾਕੀ ਗ੍ਰਾਂਟਸ ਆਉਂਦੀਆਂ ਨੇ ਉਹਦੇ ਵਿੱਚ ਤੁਸੀਂ ਕਰੋਸ ਚੈੱਕ ਕਰ ਸਕਦੇ ਹੋ ਕਿ ਉਹਦੇ 'ਚ ਇਹ ਮੈਂਸ਼ਨ ਕਿਤੇ ਕੀਤਾ ਹੋਏ। ਬਟ ਟੂ ਮਾਈ ਮਤਲਬ ਬੈਸਟ ਨੌਲੇਜ ਇਟ ਇਜ਼ 10% ਆਫ ਦੀ ਟੋਟਲ ਗ੍ਰਾਂਟ। ਇਹ ਚੀਜ਼ ਹੈਗੀ ਹੈ। ਓਵਰ ਹੈਡ ਦੇ ਵਿੱਚ ਖਰਚੇ ਤੇ ਇਹੀ ਹੁੰਦੇ ਆ, ਸਪੋਰਟਿੰਗ ਖਰਚੇ ਹੁੰਦੇ ਆ ਜਿਹਦੇ ਕਈ ਵਾਰੀ ਕਾਲਜ ਜਿਹੜਾ ਵਾ ਉਹ ਬੇਅਰ ਕਰ ਸਕਦਾ ਵਾ ਕਿਉਂਕਿ ਕਾਲਜ ਨੇ ਇਨਫਰਾਸਟ੍ਰਕਚਰ ਦੇਣੀ ਹੈ ਸਾਰੀ, ਜਿਹਦੀ ਬਿਲਡਿੰਗ ਦੀ ਫਾਰਮ 'ਚ ਹੈ, ਲੈਬਸ ਦੀ ਫਾਰਮ 'ਚ ਹੈ, ਇਲੈਕਟ੍ਰੀਸਿਟੀ ਦੀ ਫਾਰਮ 'ਚ ਹੈ, ਸੇਫਟੀ ਦੀ ਫਾਰਮ ਦੇ ਵਿੱਚ ਹੈਗੀ ਹੈ, ਅਤੇ ਉਹ ਤੁਸੀਂ ਇਹਦੇ 'ਚੋਂ ਬੇਅਰ ਕਰਵਾ ਸਕਦੇ ਹੈਗੇ ਜੀ। ਹੁਣ ਰਹਿ ਜਾਂਦੀ ਗੱਲ ਜਿਹੜੀ ਬਾਕੀ ਕੰਜ਼ੂਮੇਬਲ ਦੀ ਗੱਲ ਆ ਗਈ ਅਤੇ ਹਿਊਮਨ ਰਿਸੋਰਸ, ਤੁਹਾਡੇ 'ਤੇ ਆਟੋਮੈਟਿਕਲੀ ਉਹਨਾਂ ਨੇ ਹੈਡ ਜਨਰੇਟ ਕਰਤੇ, ਜਿਹੜਾ ਬਹੁਤ ਚੰਗੀ ਗੱਲ ਕੀਤੀ ਹੈਗੀ ਹੈ। ਹਿਊਮਨ ਰਿਸੋਰਸ ਦੇ ਵਿੱਚ ਜਿਹੜੇ ਸਬ ਹੈਡਿੰਗ ਤੁਸੀਂ ਜਨਰੇਟ ਕੀਤੇ ਹੈ ਉਹ ਮੈਨੂੰ ਲੱਗਦਾ ਤੁਸੀਂ ਆਪ ਹੀ ਕੀਤੇ ਆ। ਹਾਂਜੀ ਸਰ, ਜੋ ਬਲੂ ਹੈ ਨਾ ਇਹ ਮੈਂ ਆਪਾਂ ਪ੍ਰਪੋਜ਼ਡ ਹੈਗੇ ਇਹ ਵਾਲੇ, ਬਾਕੀ ਸਰ ਵੈਸੇ ਵੀ ਜਿਹੜੇ ਹੈਡਿੰਗਸ ਲਿਖੇ ਜਿਵੇਂ 1.2 ਲੱਖ 40%, ਇਹ ਉਹਨਾਂ ਵੱਲੋਂ ਨਹੀਂ ਆਏ, 40% ਮੈਂਸ਼ਨ ਸੀਗਾ ਕਿ ਤੁਸੀਂ ਇੰਨਾ ਖਰਚਣਾ ਹਿਊਮਨ ਰਿਸੋਰਸਿਸ, ਐਂਡ 60% ਤੇ 3 ਲੱਖ ਦਾ ਅਸੀਂ 40% ਕੱਢਿਆ ਤਾਂ ਉਹ 1.2 ਲੱਖ ਆ ਗਿਆ। ਇਹ ਤਰ੍ਹਾਂ ਠੀਕ ਹੈ ਜੀ, ਬਿਲਕੁਲ ਬਿਲਕੁਲ ਜੀ। ਐਕਚੁਲੀ ਸਰ ਇੰਨਾ ਹੈ ਕਿ ਉਹਨਾਂ ਨੇ ਨਾ ਸਟਾਰਟ ਸੈਕਿੰਡ ਮੀਟਿੰਗ ਹੋਈ ਸੀ ਬੰਬੇ ਦੇ ਵਿੱਚ, ਅੱਜ ਤੋਂ ਕੋਈ ਕਹਿ ਲਓ ਵੀ ਕਾਫੀ ਪਹਿਲੇ ਦੀ ਗੱਲ ਮੈਂ ਦੱਸਦਾ, 2012 ਜਾਂ 13 ਦੇ ਆਸ ਪਾਸ ਦੀ। ਉਹਦੇ ਵਿੱਚ ਮਿਨਟਸ ਦੇ ਵਿੱਚ ਸਾਡੇ ਕੋਲ ਮਿਨਟਸ ਆਏ ਸੀ, ਉਹਦੇ 'ਚ ਪਾਸ ਕੀਤਾ ਗਿਆ ਸੀ ਵੀ ਤੁਸੀਂ ਰੈਕਰਿੰਗ ਗ੍ਰਾਂਟ ਦਾ ਜਿਹੜਾ 60% ਹਿੱਸਾ ਹੈਗਾ
ਉਹ ਸਟੂਡੈਂਟਸ ਜਿਹਦਾ ਮੇਨ ਆਬਜੈਕਟਿਵ ਹੈ ਤੁਹਾਡੀ ਗ੍ਰਾਂਟ ਦਾ ਵੀ ਸਟੂਡੈਂਟਸ ਦੀ ਪ੍ਰੈਕਟੀਕਲ ਸਕਿੱਲਸ ਨੂੰ ਸਟਰੈਂਥਨ ਕਰਨਾ ਉਹਦੇ ਵਾਸਤੇ ਤੁਸੀਂ ਯੂਜ਼ ਕਰਨਾ ਹੈਗਾ ਠੀਕ ਹੈ ਨਾ ਹੁਣ ਉਹ 60% ਦਾ ਮਤਲਬ ਹੈ ਕਿ ਉਹ ਚ ਤੁਸੀਂ ਫੋਰ ਐਗਜ਼ਾਮਪਲ ਜਿਹੜੇ ਗੈਸਟ ਲੈਕਚਰਸ ਕਰਵਾਉਂਦੇ ਹੋ ਬੱਚਿਆਂ ਦੀਆਂ ਟ੍ਰੇਨਿੰਗਸ ਕਰਵਾਉਂਦੇ ਹੋ ਵਰਕਸ਼ਾਪਸ ਕਰਵਾਉਂਦੇ ਹੋ ਬੱਚਿਆਂ ਨੂੰ ਰਿਸਰਚ ਪ੍ਰੋਜੈਕਟਸ ਕਰਵਾਉਂਦੇ ਹੋ ਐਡੀਸ਼ਨਲ ਪ੍ਰੈਕਟੀਕਲ ਕਰਵਾਉਂਦੇ ਹੋ ਮਤਲਬ ਜਿਹੜੀਆਂ ਚੀਜ਼ਾਂ ਬੱਚਿਆਂ ਦੇ ਨਾਲ ਸਿੱਧੇ ਤੌਰ ਦੇ ਉੱਤੇ ਰਿਲੇਟਡ ਹੈਗੀਆਂ ਨੇ ਉੱਤੇ ਤੁਹਾਨੂੰ ਮੈਕਸੀਮਮ ਯਾਨੀ ਕਿ 60% ਜਿਹੜਾ ਪੈਸਾ ਹੈ ਉਹ ਤੁਸੀਂ ਖਰਚ ਕਰਨਾ ਹੈਗਾ ਬਹੁਤ ਅੱਛੀ ਗੱਲ ਹੈ ਤੁਸੀਂ ਉਹਦੇ ਅਕੋਰਡਿੰਗਲੀ ਬਣਾ ਲਿਆ ਬਾਕੀ ਜਿਹੜੇ ਤੁਸੀਂ ਇਹਦੇ ਸਬ ਹੈਡਿੰਗ ਵਰਕਆਊਟ ਕੀਤੇ ਆ ਜਿੱਦਾਂ ਗੈਸਟ ਲੈਕਚਰਸ ਨੇ ਟ੍ਰੇਨਿੰਗ ਟੂ ਸਟਾਫ ਹੈ ਲੈਬ ਵਿਜ਼ਿਟ ਹੈ ਵਰਕਸ਼ਾਪ ਹੈ ਸਾਇੰਸ ਫੇਅਰ ਹੈ ਮੈਨ ਪਾਵਰ ਹੈ ਹੁਣ ਸਪੋਜ਼ ਕਰੋ ਤੁਸੀਂ ਕੰਜ਼ੂਮੇਬਲ ਦੇ ਵਿੱਚ ਅਗਰ ਮੈਂ ਕਹਾਂ ਕਿ 60% ਵੀ ਲੈ ਕੇ ਚਲੀਏ ਆਪਾਂ ਇਕੱਲੀ ਕੰਜ਼ੂਮੇਬਲ ਦੇ ਵਿੱਚ ਤੇ ਫਿਰ ਮੁਸ਼ਕਲ ਹੋ ਜਾਏਗੀ ਕਿਉਂਕਿ ਇਹ 40% ਦੇ ਵਿੱਚ ਇੰਨਾ ਸਾਰਾ ਕਵਰ ਨਹੀਂ ਹੋਏਗਾ ਜਦਕਿ ਇਹ ਸਾਰਾ ਸਟੂਡੈਂਟਸ ਨਾਲ ਰਿਲੇਟਡ ਹੈ ਐਕਸੈਪਟ ਤੁਹਾਡੀ ਮੈਨ ਪਾਵਰ ਤੇ ਟ੍ਰੇਨਿੰਗ ਆਫ ਸਟਾਫ ਬਾਕੀ ਸਾਰਾ ਸਿੱਧੇ ਤੌਰ ਤੇ ਸਟੂਡੈਂਟ ਨਾਲ ਰਿਲੇਟਡ ਹੈਗਾ ਠੀਕ ਹੈ ਨਾ ਸੋ ਤੁਸੀਂ 60% ਚ ਆਪਣਾ ਕੰਜ਼ੂਮੇਬਲ ਵੀ ਪਾਓ ਜੀ ਆਪਣਾ ਗੈਸਟ ਲੈਕਚਰ ਵੀ ਪਾਓ ਆਪਣਾ ਲੈਬ ਵਿਜ਼ਿਟਸ ਵੀ ਪਾਓ ਵਰਕਸ਼ਾਪ ਕਾਨਫਰੰਸਸ ਵੀ ਪਾਓ ਸਾਇੰਸ ਫੇਅਰ ਵੀ ਪਾਓ ਤੁਹਾਨੂੰ ਉਸ ਹਿਸਾਬ ਦੇ ਨਾਲ ਬਣਾਉਣਾ ਪਏਗਾ ਖਤਮ ਨੀ ਹੁੰਦਾ ਜੋ ਅਸੀਂ ਸੋਫਟਵੇਅਰ ਹੈ ਕੋਈ ਗ੍ਰਾਫਿੰਗ ਸੋਫਟਵੇਅਰ ਹੋ ਗਿਆ ਜਾਂ ਕੋਈ ਜਿਸ ਤਰ੍ਹਾਂ ਮਾਈਕਰੋਸੋਫਟ ਵਰਡ ਹੈ ਐਕਸਲ ਆ ਗਿਆ ਜਿੱਦਾਂ ਤੁਸੀਂ ਇਹ ਕੁਛ ਚੀਜ਼ਾਂ ਮੈਂਸ਼ਨ ਕੀਤੀਆਂ ਨੇ ਜਿੱਦਾਂ ਤੁਹਾਡੇ ਡਿਜੀਟਲ ਵੋਲਟ ਮੀਟਰ ਹੈ ਜਾਂ ਐਮਪੀਅਰ ਮੀਟਰ ਹੋ ਗਏ ਜਾਂ ਸਕਰੀ ਗੋਜ ਵਗੈਰਾ ਤੁਸੀਂ ਪ੍ਰਿਜ਼ਮਸ ਵਗੈਰਾ ਹੋ ਗਏ ਤੁਸੀਂ ਬਿਲਕੁਲ ਇਹ ਚੀਜ਼ਾਂ ਜਿਹੜੀਆਂ ਨੇ ਕੰਜ਼ੂਮੇਬਲ ਦੇ ਵਿੱਚ ਸਰ ਮੰਗਵਾ ਸਕਦੇ ਹੋ ਪਹਿਲੀ ਚੀਜ਼ ਔਰ ਤੁਸੀਂ ਇਹਨੂੰ ਮਲਟੀਪਲ ਨੰਬਰਸ ਦੇ ਵਿੱਚ ਮੰਗਵਾ ਸਕਦੇ ਹੋ ਤਾਂ ਕਿ ਦੇਖੋ ਸਰ ਤੁਸੀਂ ਇਹ ਚੀਜ਼ ਦੀ ਕੋਸ਼ਿਸ਼ ਇਹ ਕਰਨੀ ਹੈ ਜਦੋਂ ਕੋਈ ਇੰਸਟਰੂਮੈਂਟ ਵੀ ਲੈਣਾ ਵਾ ਜਾਂ ਰੈਕਰਿੰਗ ਦੇ ਵਿੱਚ ਤੁਸੀਂ ਇਸਤੇਮਾਲ ਚੀਜ਼ਾਂ ਕਰਨੀਆਂ ਤੁਹਾਡੀ ਜਿਹੜੀ ਸਟੂਡੈਂਟ ਤੇ ਫੈਸਿਲਿਟੀ ਰੇਸ਼ੋ ਹੈਗੀ ਨਾ ਉਹ ਇੰਪਰੂਵ ਹੋਣੀ ਚਾਹੀਦੀ ਹੈ ਇਹ ਨਹੀਂ ਹੈ ਵੀ ਇੱਕ ਇੰਸਟਰੂਮੈਂਟ ਦੇ ਜਾਂ ਇੱਕ ਪ੍ਰਿਜ਼ਮ ਦੇ ਉੱਤੇ 5 ਬੱਚੇ ਕੰਮ ਕਰਦੇ ਪਏ ਹੈਗੇ ਪ੍ਰਿਜ਼ਮ ਬੜੀ ਛੋਟੀ ਜਿਹੀ ਚੀਜ਼ ਹੈ ਤਾਂ ਤੁਹਾਡੀ ਕੋਸ਼ਿਸ਼ ਇਹ ਹੋਣੀ ਚਾਹੀਦੀ ਵੀ ਹਰ ਬੱਚੇ ਦੇ ਕੋਲ ਆਪਣਾ ਇੱਕ ਕਿੱਟ ਹੋਏ ਪ੍ਰਿਜ਼ਮ ਹੋਏ ਮੈਂ ਕਿੱਟ ਵਰਲਡ ਨਹੀਂ ਯੂਜ਼ ਕਰਦਾ ਵੀ ਜੋ ਜੋ ਸਾਜੋ ਸਮਾਨ ਉਹਨੂੰ ਚਾਹੀਦਾ ਹੈਗਾ ਉਹ ਇੱਕ ਬੱਚੇ ਦੇ ਕੋਲ ਹੋਵੇ ਤਾਂ ਕਿ ਉਹ ਇੰਡੀਪੈਂਡੈਂਟਲੀ ਆਪਣਾ ਪ੍ਰੈਕਟੀਕਲ ਕਰ ਸਕੇ ਇਹ ਉਹਨਾਂ ਦਾ ਮੇਨ ਜਿਹੜਾ ਵਾ ਨਾ ਆਬਜੈਕਟਿਵ ਹੈਗਾ ਠੀਕ ਹੈ ਤੇ ਤੁਸੀਂ ਬਿਲਕੁਲ ਸਰ ਇਹ ਚੀਜ਼ਾਂ ਮੰਗਵਾ ਸਕਦੇ ਹੋ ਜਿੱਥੋਂ ਤੱਕ ਸਰ ਸੋਫਟਵੇਅਰ ਦੀ ਗੱਲ ਰਹੀ ਦੇਖੋ ਬੇਸਿਕਲੀ ਉਹਨਾਂ ਦੀ ਕੋਸ਼ਿਸ਼ ਇਹ ਹੁੰਦੀ ਹੈ ਕਿ ਤੁਸੀਂ ਬੱਚਿਆਂ ਨੂੰ ਮੈਨੂਅਲੀ ਚੀਜ਼ਾਂ ਹੀ ਸਿਖਾਓ ਜਿੱਦਾਂ ਮੈਂ ਫੋਰ ਐਗਜ਼ਾਮਪਲ ਗ੍ਰਾਫ ਦੇ ਲਈ ਗ੍ਰਾਫ ਡਰਾ ਕਰਨ ਦੇ ਲਈ ਕੋਈ ਸੋਫਟਵੇਅਰ ਹੋਏ ਸਿਗਮਾ ਪਲੋਟ ਵਗੈਰਾ ਤੇ ਉਹ ਥੋੜਾ ਜਿਹਾ ਇਸ ਚੀਜ਼ ਨੂੰ ਕਰਦੇ ਆ ਕਿ ਤੁਸੀਂ ਬੱਚਿਆਂ ਨੂੰ ਮੈਨੂਅਲੀ ਸਿਖਾਓ ਲੇਕਿਨ ਹਾਂ ਤੁਸੀਂ ਇਹਨੂੰ ਐਡੀਸ਼ਨਲ ਸਪਲੀਮੈਂਟ ਨਾਲ ਜ਼ਰੂਰ ਲੈ ਸਕਦੇ ਹੋ ਕਿ ਬੱਚਿਆਂ ਨੂੰ ਮੈਨੂਅਲੀ ਵੀ ਕਰਵਾਇਆ ਬੱਚਿਆਂ ਨੂੰ ਉਸਦੇ ਨਾਲ ਵੀ ਕਰਵਾਇਆ ਤਾਂ ਕਿ ਬੱਚੇ ਜਿਹੜੇ ਨੇ ਉਹ ਅਪਡੇਟ ਤੇ ਹੋ ਜਾਣ ਕਿਉਂਕਿ ਹੁਣ ਮੈਨੂਅਲੀ ਚੀਜ਼ ਦਾ ਮਤਲਬ ਹੈ ਕਿ ਕੰਸੈਪਚੁਅਲੀ ਬੱਚੇ ਨੂੰ ਚੀਜ਼ ਸਮਝ ਆ ਗਈ ਲੇਕਿਨ ਟੈਕਨੋਲੋਜੀਕਲੀ ਵੀ ਬੱਚੇ ਨੂੰ ਕਲੀਅਰ ਹੋਣਾ ਚਾਹੀਦਾ ਕਿ ਅੱਗੇ ਜਾ ਕੇ ਜੇ ਮੈਨੂੰ ਏਦਾਂ ਦੀ ਚੀਜ਼ ਮਿਲਦੀ ਤਾਂ ਮੈਂ ਕਿੱਦਾਂ ਹੈਂਡਲ ਕਰਦੀ ਲੇਕਿਨ ਜਿਹੜੇ ਬਾਕੀ ਹੈਗੇ ਜਿੱਦਾਂ ਮਾਈਕਰੋਸੋਫਟ ਵਗੈਰਾ ਇਹ ਨਾ ਖਰੀਦੋ ਸਰ ਕਿਉਂਕਿ ਮੈਨੂੰ ਲੱਗਦਾ ਇਹ ਤੇ ਤੁਹਾਡੇ ਕਾਲਜ ਦੇ ਵਿੱਚ ਕੰਪਿਊਟਰ ਡਿਪਾਰਟਮੈਂਟ ਦੇ ਕੋਲ ਬਥੇਰੇ ਹੋਣੇ ਚਾਹੀਦੇ ਆ ਸੱਚ ਇਹ ਤੁਸੀਂ ਥੋੜੀ ਅਵੋਇਡ ਕਰ ਲਓ ਜੋ ਮੈਨੂੰ ਲੱਗਦਾ ਹੈਗਾ ਤੇ ਦੂਜੀ ਗੱਲ ਇਹ ਹੈਗੀ ਹੈ ਕਿ ਤੁਸੀਂ ਅੱਜ ਕੱਲ੍ਹ ਜਿੱਦਾਂ ਹੁਣ ਕੋਵਿਡ ਦਾ ਸਿਨੇਰੀਓ ਚੱਲਦਾ ਪਿਆ ਹੈ ਨਾ ਕੋਵਿਡ ਦੇ ਸਿਨੇਰੀਓ ਦੇ ਵਿੱਚ ਤੁਹਾਡੇ ਕੋਲ ਜਿਹੜਾ ਇਸ ਵੇਲੇ ਇੱਕੋ ਹੀ ਵਾਇਬਲ ਆਪਸ਼ਨ ਹੈਗੀ ਹੈ ਉਹ ਆਨਲਾਈਨ ਬੱਚਿਆਂ ਦੀ ਕਹਿ ਲਓ ਟ੍ਰੇਨਿੰਗ ਹੈਗੀ ਹੈ ਆਨਲਾਈਨ ਬੱਚਿਆਂ ਦੀ ਟੀਚਿੰਗ ਹੈ ਪ੍ਰੈਕਟੀਕਲ ਹੈ ਨਾ ਤੁਸੀਂ ਉਹਦੇ ਚ ਸੋਚੋ ਕਿ ਆਪਾਂ ਕੋਈ ਪ੍ਰੈਕਟੀਕਲ ਉਹਨਾਂ ਨੂੰ ਆਨਲਾਈਨ ਕਰਵਾਉਣੇ ਹੋਣ ਉਹਦੇ ਵਾਸਤੇ ਜੇ ਸਾਨੂੰ ਕੋਈ ਅਸੈਸਰੀ ਚਾਹੀਦੀ ਹੈਗੀ ਹੈ ਜੇ ਸਾਨੂੰ ਕੋਈ ਜ਼ਰੂਰਤ ਚਾਹੀਦੀ ਹੈਗੀ ਹੈ ਤੇ ਉਹ ਤੁਸੀਂ ਭਾਵੇਂ ਆਪਣੀ ਕੰਟੀਜੈਂਸੀ ਤੋਂ ਮੰਗਵਾ ਲਓ ਜੇ ਤੁਸੀਂ ਸੋਫਟਵੇਅਰ ਵੀ
हाँ जिदे तुसी सॉफ्टवेयर भी एक दो मंगवाने हैं जे ते वो तुहानू लगदा कि तुहाडे प्रैक्टिकल्स दे नाल रिलेटेड है ते एडिशनल हैगे है ते तुसी कंज्यूमेबल च मंगवा सकदे हैगे हो अदरवाइज मैनू लगदा तुहाडे कोल कॉन्टीजेंसी इज द बेस्ट ऑप्शन उहदे वास्ते जिहदी जस्टिफाई भी हो जाएगी सर ते कंज्यूमेबल दे विच तुसी अपनियां उह चीज़ां मंगाओ जिहड़ियां तुहाडियां वेट लैब दे विच आउणियां ने यूज होणियां मल्टीपल नंबर हो जाए ठीक है ਉਹ ਤੁਸੀਂ ਮੰਗਾ ਸਕਦੇ ਹੋ ਮੈਂ ਆਪਣੀ ਗੱਲ ਨੂੰ ਪਹਿਲੀ ਗੱਲ ਨਾਲ ਜੋੜਨ ਲੱਗਾ ਮੈਂ ਤੁਹਾਨੂੰ ਕਿਹਾ ਕਿ 60% ਚ ਤੁਹਾਡੇ ਹਿਊਮਨ ਰਿਸੋਰਸ ਦੇ ਇੱਕ ਜਾਂ ਦੋ ਹੈਡ ਛੱਡ ਕੇ ਵੀ ਆ ਜਾਂਦੇ ਆ ਠੀਕ ਹੈ ਇਹਦਾ ਮਤਲਬ ਫਿਜ਼ਿਕਸ ਡਿਪਾਰਟਮੈਂਟ ਦੇ ਕੋਲ ਇੱਕ ਟੂਲ ਆ ਸਕਦਾ ਉਹਦੇ ਚੋਂ ਆਪਣਾ 60% ਦੇ ਵਿੱਚ ਕਿੰਨਾ ਕੰਜ਼ੂਮੇਬਲ ਨੂੰ ਦੇਣਾ ਵਾ ਉਹ ਸ਼ੇਅਰ ਥੋੜਾ ਹੋ ਸਕਦਾ ਕਿ ਉਹਦਾ ਘੱਟ ਰਹਿ ਜੇ ਲੇਕਿਨ ਉਹ ਦੂਜੇ ਪਾਸੇ ਹਿਊਮਨ ਰਿਸੋਰਸ ਉਸ ਸ਼ੇਅਰ ਨੂੰ ਵਧਾ ਸਕਦਾ ਹੈ ਤੋ ਓਵਰਆਲ ਤੁਹਾਡਾ 60% ਹੀ ਗਿਆ ਬੱਚਿਆਂ ਵਾਸਤੇ ਲੇਕਿਨ ਜਿੱਦਾਂ ਤੁਸੀਂ ਕਹਿੰਦੇ ਹੋ ਵੀ ਕੰਜ਼ੂਮੇਬਲ ਦੇ ਵਿੱਚ ਮੰਨ ਲਓ ਉਸ 60 ਦਾ ਵੀ ਜੇ ਮੈਂ ਉਹਨੂੰ 100% ਲੈ ਕੇ ਚੱਲਾਂ ਤੇ ਉਹਦੇ ਵਿੱਚੋਂ ਤੁਸੀਂ ਮੰਨ ਲਓ 50% ਕੰਜ਼ੂਮੇਬਲ ਚ ਲਾ ਲਓ ਤੇ ਉਹਦਾ 50% ਤੁਸੀਂ ਜਿਹੜਾ ਹੈਗਾ ਉੱਪਰ ਜਿਹੜੀਆਂ ਹੈਡਸ ਬਣਾਏ ਹੈ ਤੁਸੀਂ ਉਹਦੇ ਵਿੱਚ ਲਗਾ ਲਓ ਤੁਹਾਡਾ ਓਵਰਆਲ ਓਬਜੈਕਟਿਵ ਜਿਹੜਾ ਵਾ ਕਿਉਂਕਿ ਕੈਮਿਸਟਰੀ ਚ ਤਾਂ ਕੋਈ ਪ੍ਰੋਬਲਮ ਨਹੀਂ ਆਏਗੀ ਕੈਮਿਸਟਰੀ ਚ ਕੰਜ਼ੂਮੇਬਲ ਬਥੇਰਾ ਆਊਗਾ ਮੇਰੇ ਹਿਸਾਬ ਨਾਲ ਤੁਹਾਡੇ ਚ ਦਿੱਕਤ ਆਉਣੀ ਹੈ ਤੁਸੀਂ ਇੱਦਾਂ ਕਰ ਸਕਦੇ ਹੈ ਤੁਸੀਂ ਇੱਦਾਂ ਕਰ ਸਕਦੇ ਹੈਗੇ ਜੀ ਤੁਸੀਂ ਇੱਕ ਦਾ ਸੌਫਟਵੇਅਰ ਵੀ ਖਰੀਦ ਲਓ ਕੰਜ਼ੂਮੇਬਲ ਦੇ ਵਿੱਚ ਤੁਹਾਡਾ ਚੱਲ ਜਾਏਗਾ ਲੇਕਿਨ ਕੰਟੀਜੈਂਸੀ ਆਪਸ਼ਨ ਤੁਸੀਂ ਜ਼ਰੂਰ ਦਿਮਾਗ 'ਚ ਰੱਖ ਕੇ ਚੱਲਣੀ ਹੈ ਕਿ ਤੁਸੀਂ ਉਹਦੇ 'ਚ ਵੀ ਲੈ ਸਕਦੇ ਹੈਗੇ ਹੋ ਰਾਦਰ ਉਹਨੂੰ ਹੀ ਪ੍ਰੈਫਰ ਕਰੋ ਠੀਕ ਹੈ ਇੱਕ ਚੀਜ਼ ਮੈਂ ਸਰ ਕਲੀਅਰ ਕਰਦਾ ਫਾਈਨੈਂਸ ਦੀ ਗੱਲ ਹੈ ਮੈਂ ਪੁੱਛਣ ਤੋਂ ਪਹਿਲਾਂ ਇੱਕ ਚੀਜ਼ ਕਲੀਅਰ ਕਰਦਾ ਫਾਈਨੈਂਸ ਦਾ ਪ੍ਰੋਸੀਜਰ ਮਕੈਨਿਜ਼ਮ ਉਹੀ ਰਹੇਗਾ ਜੋ ਤੁਹਾਡਾ ਆਲਰੇਡੀ ਕਾਲਜ ਦੇ ਵਿੱਚ ਚੱਲਦਾ ਪਿਆ ਕੋਟੇਸ਼ਨ ਤੁਸੀਂ ਮੰਗਾਉਂਦੇ ਹੋ ਕਾਲ ਫੋਰ ਕੋਟੇਸ਼ਨ ਭੇਜੀਆਂ ਜਾਂਦੀਆਂ ਨੇ ਹੈੱਡ ਸਾਹਿਬ ਵੱਲੋਂ ਕੰਪੈਰੇਟਿਵ ਚਾਰਟ ਬਣਦਾ ਹੈਗਾ ਵੈ ਉਸ ਤੋਂ ਬਾਅਦ ਤੁਸੀਂ ਫਾਈਨਲਾਈਜ਼ ਕਰਦੇ ਹੋ ਫਿਰ ਸਪਲਾਈ ਆਰਡਰ ਜਾਂ ਪੀਓ ਜਿਹਨੂੰ ਕਹਿੰਦੇ ਹੋ ਤੁਸੀਂ ਉਹ ਭੇਜਦੇ ਹੈਗੇ ਹੋ ਫਿਰ ਬੰਦਾ ਸਮਾਨ ਲੈ ਕੇ ਆਉਂਦਾ ਬਿੱਲ ਆਉਂਦਾ ਤੁਹਾਡੇ ਕੋਲ ਇੰਸਟਾਲੇਸ਼ਨ ਰਿਪੋਰਟ ਆਉਂਦੀ ਹੈ ਉਹ 'ਚ ਹੈੱਡ ਸਾਹਿਬਾਨ ਦੇ ਸਾਈਨ ਹੁੰਦੇ ਹੈਗੇ ਹੈ ਉਸ ਤੋਂ ਬਾਅਦ ਤੁਹਾਡੀ ਸਟਾਕ ਦੇ ਵਿੱਚ ਐਂਟਰੀ ਹੁੰਦੀ ਹੈਗੀ ਹੈ ਦੈਟ ਪ੍ਰੋਸੀਜਰ ਇਜ਼ ਦਾ ਸੇਮ ਪ੍ਰੋਸੀਜਰ ਉਹ 'ਚ ਕੋਈ ਤੁਸੀਂ ਸਰ ਨਵੀਂ ਚੀਜ਼ ਐਡ ਜਿਹੜੀ ਹੈ ਨਾ ਉਹ ਤੁਹਾਨੂੰ ਕਰਨ ਦੀ ਲੋੜ ਨਹੀਂ ਤੁਹਾਡੀ ਲੈਟਰ ਦੇ ਵਿੱਚ ਲਿਖਿਆ ਦਾ ਕਿ ਹੋਸਟ ਇੰਸਟੀਟਿਊਸ਼ਨ ਦੇ ਨੋਰਮਸ ਦੇ ਮੁਤਾਬਕ ਉਹ ਪ੍ਰੋਟੋਕਾਲ ਤੁਸੀਂ ਸਰ ਫਾਲੋ ਕਰਨੀ ਹੈ ਨਵੀਂ ਨਹੀਂ ਜੇ ਬਣਾਉਣੀ ਹੈ ਇਹ ਮੈਂ ਕਲੀਅਰ ਕਰਦਾ ਤੁਹਾਡਾ ਫਾਈਨੈਂਸ ਦਾ ਕੰਮ ਸਮੂਥ ਹੈ ਸਮਝੋ ਸਾਰਾ ਸਮੂਥ ਹੈ ਬਾਕੀ ਚੀਜ਼ਾਂ ਬੜੀਆਂ ਈਜ਼ੀ ਹੈਗੀਆਂ ਨੇ ਇਹ ਮੈਂ ਤੁਹਾਨੂੰ ਕਲੀਅਰ ਕਰਦਾ ਐਵੇਂ ਤੁਸੀਂ ਨਵਾਂ ਕੋਈ ਮਕੈਨਿਜ਼ਮ ਡਿਵੈਲਪ ਕਰ ਲੋਗੇ ਤੁਸੀਂ ਆਪ ਪਰੇਸ਼ਾਨ ਹੋਵੋਗੇ ਸਾਰੇ ਉਹ ਨਾ ਤੁਸੀਂ ਕਰੀਓ ਉਹਨੂੰ ਤੁਸੀਂ ਉੱਦਾਂ ਹੀ ਚੱਲਣਗੇ ਦੇਰ ਇਜ਼ ਨੋ ਐਨੀ ਪ੍ਰੋਬਲਮ ਉਹਨੂੰ ਤੁਸੀਂ ਇੱਦਾਂ ਹੀ ਚੱਲਣ ਏਦਾਂ ਹੀ ਤੁਸੀਂ ਰੈਕਰਿੰਗ ਦੀਆਂ ਹਰ ਸਾਲ ਕੋਟੇਸ਼ਨਾਂ ਮੰਗਾਉਣੀਆਂ ਨੇ ਜਿੱਦਾਂ ਤੁਹਾਡਾ ਚੱਲਦਾ ਕਾਲਜਾਂ 'ਚ ਆਮ ਸਾਰੇ ਕਾਲਜਾਂ 'ਚ ਸੇਮ ਚੱਲਦਾ ਅਸੀਂ ਵੀ ਉਹੀ ਮਕੈਨਿਜ਼ਮ ਰੱਖਿਆ ਅਸੀਂ ਉਹਨੂੰ ਬਿਲਕੁਲ ਵੀ ਚੇਂਜ ਜਿਹੜਾ ਵਾ ਉਹ ਨਹੀਂ ਕੀਤਾ ਹੈਗਾ ਬਾਕੀ ਸਰ ਤੁਸੀਂ ਆਪਣੀ ਸੁਵਿਧਾ ਅਨੁਸਾਰ ਇਹਦੇ ਵਿੱਚ ਜਿਹੜਾ ਮੈਂ ਤੁਹਾਨੂੰ 60-40 ਦਾ ਰੇਸ਼ੋ ਸਮਝਾਈ ਹੈ ਤੁਸੀਂ ਉਹਨੂੰ ਵਰਕਆਊਟ ਕਰ ਸਕਦੇ ਹੈਗੇ ਤੁਸੀਂ ਉਹਨੂੰ ਵਰਕਆਊਟ ਕਰ ਸਕਦੇ ਹੋ ਜਿੱਦਾਂ ਤੁਹਾਡੇ ਲੈਕਚਰ ਕਿੰਨੇ ਕੁ ਹੋ ਜਾਣਗੇ ਇੱਕ ਸਮੈਸਟਰ ਜਾਂ ਦੋ ਸਮੈਸਟਰ ਲਾ ਕੇ ਤੁਸੀਂ ਚੱਲੋ ਪਰ ਡਿਪਾਰਟਮੈਂਟ ਕਿੰਨੀਆਂ ਕੁ ਵਰਕਸ਼ਾਪਸ ਹੋ ਸਕਦੀਆਂ ਨੇ ਕਿੰਨੀਆਂ ਕੁ ਤੁਹਾਡੀਆਂ ਕਾਨਫਰੰਸਿਸ ਹੋ ਸਕਦੀਆਂ ਨੇ ਜਿਹੜੀ ਤੁਹਾਡੀ ਟ੍ਰੇਨਿੰਗ ਹੈ ਜਿਹਨੇ ਕਿ ਟ੍ਰੇਨਿੰਗ ਟੂ ਸਟਾਫ ਦਾ ਤੁਸੀਂ ਚੇਂਜ ਕਰਕੇ ਫੈਕਲਟੀ ਇੰਪਰੂਵਮੈਂਟ ਰੱਖ ਲਓ ਫੈਕਲਟੀ ਡਿਵੈਲਪਮੈਂਟ ਪ੍ਰੋਗਰਾਮ ਰੱਖ ਲਓ FDP ਉਹ ਚਾਹੇ ਇਹਨਾਂ ਉਸ ਲਗਾ ਲਓ ਚਾਹੇ ਆਊਟ ਹਾਊਸ ਲਗਾ ਲਓ ਤੁਸੀਂ ਬਾਹਰੋਂ ਲਗਾ ਲਓ ਤੁਸੀਂ ਉਹਦੇ ਵਾਸਤੇ ਵੀ ਤੁਸੀਂ ਇੱਕ ਪ੍ਰੋਟੋਕਾਲ ਬਣਾ ਲਓ ਵੀ ਅਸੀਂ ਇੱਕ ਬੰਦੇ ਨੂੰ ਸਾਲ ਦੇ ਵਿੱਚ ਇੱਕ ਵਾਰੀ ਜਾਂ ਦੋ ਵਾਰੀ ਉਹ ਜਾ ਸਕਦਾ ਵਾ ਉਹਦੇ ਲਈ ਮਿਨੀਮਮ ਇੱਕ ਅਮਾਊਂਟ ਤੁਸੀਂ ਸੈਟਲ ਕਰ ਲਓ ਕਿ ਭਾਈ ਅਸੀਂ ਤੇ 3,000 ਰੁਪਇਆ ਦੇਣਾ ਹੈਗਾ ਇਸ ਗ੍ਰਾਂਟ ਦੇ ਵਿੱਚੋਂ ਚਾਹੇ ਤੂੰ ਰਜਿਸਟ੍ਰੇਸ਼ਨ ਫੀਸ ਮੰਨ ਲੈ ਚਾਹੇ TADA ਮੰਨ ਲੈ ਚਾਹੇ ਜੋ ਮਰਜ਼ੀ ਮੰਨ ਲੈ ਠੀਕ ਹੈ ਨਾ ਉਹ ਵੀ ਤੁਸੀਂ ਨੋਰਮਸ ਤੇ ਬਣਾਈ ਹੋਣਗੇ ਜਦੋਂ ਤੁਸੀਂ ਆਪਣੇ ਟੀਚਰਸ ਨੂੰ ਭੇਜਦੇ ਹੋ ਕਿਸੇ ਕਾਨਫਰੰਸ ਦੇ ਵਿੱਚ ਤੇ ਤੁਸੀਂ ਉਹਦੇ ਵਿੱਚ ਉਹ ਨੋਰਮਸ ਉਹੀ ਰਹਿਣ ਦਿਓ ਫਾਈਨੈਂਸ਼ੀਅਲੀ ਤੁਸੀਂ ਆਪਣਾ ਇੱਕ ਸਲੈਬ ਜਿਹੜੀ ਹੈ ਨਾ ਉਹ ਥੋੜ੍ਹੀ ਜਿਹੀ ਸੋਹਣੇ ਤਰੀਕੇ ਨਾਲ ਹੁਣ ਬਣਾ ਸਕਦੇ ਹੋ ਕਿ ਤੁਹਾਡੇ ਕੋਲ ਪੈਸਾ ਹੈਗਾ ਇਹਦੇ ਤੁਸੀਂ ਹੋ ਸਕਦਾ 1,000 ਰੁਪਏ ਦਿੰਦੇ ਹੋ ਹੁਣ ਤੁਸੀਂ 5,000 ਰੁਪਏ ਰੱਖ ਸਕਦੇ ਹੋ 3,000 ਪਰ ਇੱਕ ਅਪਰ ਲਿਮਿਟ ਤੁਸੀਂ ਲਾ ਦਿਓ ਤੁਹਾਡੇ ਫੈਕਲਟੀ ਮੈਂਬਰ ਕਿੰਨੇ ਹੈ ਹਰੇਕ ਨੂੰ ਕਿੰਨੀ ਵਾਰੀ ਜਾਣ ਦਾ ਮੌਕਾ ਦਿੱਤਾ ਜਾ ਸਕਦਾ ਹੈਗਾ ਉਹਦੇ ਮੁਤਾਬਕ ਤੁਸੀਂ ਬਣਾ ਲਓ ਲੈਬ ਵਿਜ਼ਿਟ ਤੁਹਾਡੇ ਇਹਨੂੰ ਵੀ ਤੁਸੀਂ ਹੈਡਿੰਗ ਨੂੰ ਸਰ ਅਗਰ ਨਾ ਐਕਸਕਰਸ਼ਨਸ ਦਾ ਨਾਮ ਦੇ ਦਿਓ ਉੱਥੇ ਨਾ ਕਈ ਵਾਰੀ ਇਹਨਾਂ ਦੀ ਐਕਸਕਰਸ਼ਨਸ ਜਾਂ ਐਜੂਕੇਸ਼ਨਲ ਟ੍ਰਿਪਸ ਤੁਸੀਂ ਕਹਿ ਸਕਦੇ ਹੈਗੇ ਹੋ ਜਾਂ ਇੰਡਸਟਰੀਅਲ ਟ੍ਰਿਪਸ ਵੀ ਉਹਦੇ 'ਚ ਆ ਜਾਂਦੇ ਹੈਗੇ ਹੈ ਤੇ ਉਹ ਤੁਸੀਂ ਰੱਖ ਲਓ ਬਿਲਕੁਲ ਠੀਕ ਹੈ ਵਰਕਸ਼ਾਪ ਕਾਨਫਰੰਸਿਸ ਵੀ ਠੀਕ ਹੈ ਤੁਹਾਡੇ ਸਾਇੰਸ ਫੇਅਰਸ ਵੀ ਠੀਕ ਹੈ ਮੈਨ ਪਾਵਰ ਵੀ ਤੁਹਾਡੀ ਠੀਕ ਹੈ ਮੈਨ ਪਾਵਰ ਦੇ ਵਿੱਚ ਵੀ ਮੈਂ ਕਲੈਰਿਟੀ ਇੱਕ ਦੇਣਾ ਚਾਹਾਂਗਾ
ਮੈਨ ਪਾਵਰ ਦੇ ਵਿੱਚ ਉਹਨਾਂ ਦੇ ਵੱਲੋਂ ਤੇ ਕੋਈ ਗਾਈਡਲਾਈਨਸ ਨਹੀਂ ਜੀ ਚਾਹੀਦੀਆਂ ਹੈਗੀਆਂ ਵੀ ਤੁਸੀਂ ਕਿਸੇ ਨੂੰ ਕਿੰਨੇ ਪੈਸੇ ਦੇਣੇ ਹੈਗੇ ਆ, ਠੀਕ ਹੈ, ਉਹ ਤੁਸੀਂ ਆਪ ਹੀ ਡਿਸਾਈਡ ਕਰਨਾ ਹੈਗਾ। ਤੁਹਾਡੇ ਕੋਲ ਯੂ ਜੀ ਸੀ ਦੀਆਂ ਗ੍ਰਾਂਟਸ ਵੀ ਆਉਂਦੀਆਂ ਪਈਆਂ ਨੇ, ਉਹਦੇ ਚ ਵੀ ਮੇਰੇ ਖਿਆਲ ਦੇ ਵਿੱਚ ਕਈ ਗ੍ਰਾਂਟ ਚ ਬੜਾ ਕਲੀਅਰ ਕੱਟ ਮੈਂਸ਼ਨ ਕੀਤਾ ਹੁੰਦਾ ਵੀ ਕੋਆਰਡੀਨੇਟਰ ਦਾ ਫੋਰ ਐਗਜ਼ਾਮਪਲ ਉਹਨੂੰ 10,000 ਰੁਪਇਆ ਦੇਣਾ, ਉਹਨੂੰ 5,000 ਰੁਪਇਆ ਦੇਣਾ, ਅਕਾਊਂਟਸ ਨੂੰ 1,000 ਦੇਣਾ, 2,000 ਦੇਣਾ, 3,000 ਦੇਣਾ, ਤੁਸੀਂ ਉਹਦੇ ਅਕੋਰਡਿੰਗਲੀ। ਮੇਰਾ ਕਹਿਣ ਦਾ ਮਤਲਬ ਹੈ ਇਹਦੇ ਵਿੱਚ ਤੁਸੀਂ ਜੋ ਵੀ ਫਿਕਸ ਕਰੋਗੇ ਉਹ ਤੁਸੀਂ ਇਸ ਢੰਗ ਨਾਲ ਫਿਕਸ ਕਰਨਾ ਕਿ ਉਹ ਜਸਟੀਫਾਈ ਹੋ ਜਾਏ, ਬਸ ਇਹਦੇ ਚ ਇਹ ਸਿੰਪਲ ਫੰਡਾ ਹੈ। ਮੈਂ ਕਈ ਇਹ ਚ ਐਗਜ਼ਾਮਪਲਾਂ ਦੇ ਸਕਦਾ, ਜਿੱਦਾਂ ਤੁਹਾਡਾ ਲੈਬ ਅਟੈਂਡੈਂਟ ਹੈਗਾ ਜਿਹਨੇ ਸਟਾਕ ਨੂੰ ਮੇਨਟੇਨ ਕਰਨਾ ਹੈਗਾ, ਹੈ ਨਾ, ਤੁਸੀਂ ਉਹਨੂੰ ਚਾਹੋ ਤੇ ਸਾਲ ਦਾ ਤੁਸੀਂ 1,000 ਰੁਪਇਆ ਵੀ ਦੇ ਸਕਦੇ, ਸਾਲ ਦਾ ਤੁਸੀਂ 2,000 ਵੀ ਦੇ ਸਕਦੇ ਹੈਗੇ। ਜੇ ਮੈਂ ਆਪਣੇ ਕਾਲਜ ਦੀ ਗੱਲ ਇੱਥੇ ਖੁੱਲ ਕੇ ਪਲੇਟਫਾਰਮ ਤੇ ਕਰਾਂ ਤੇ ਅਸੀਂ ਵੀ ਇੰਨਾ ਕੀ ਦਿੰਦੇ ਹਾਂ, ਠੀਕ ਹੈ ਜੀ। ਤੁਸੀਂ ਜਿਹੜਾ ਤੁਹਾਡਾ ਫਾਈਨੈਂਸ ਦਾ ਕੰਮ ਵੇਖਦਾ ਉਹਨੂੰ ਪਰ ਡਿਪਾਰਟਮੈਂਟ 1,000 ਦੇ ਹਿਸਾਬ ਨਾਲ ਵੀ ਦੇ ਸਕਦੇ ਹੋ, ਉਸ ਤੋਂ ਵੱਧ ਚਾਹੋ ਤੇ 2,000 ਹਿਸਾਬ, 2 ਤੇ ਤੁਹਾਡੇ ਡਿਪਾਰਟਮੈਂਟ ਹੈ। ਜੇ ਤੁਸੀਂ ਉਹਨੂੰ ਸਾਲ ਦਾ 4,000 ਵੀ ਅਕਾਊਂਟ ਮੇਨਟੇਨੈਂਸ ਦਾ 5,000 ਵੀ ਦੇਤਾ ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਵੱਡੀ ਪ੍ਰੋਬਲਮ ਪੈ ਸਕਦੀ ਹੈਗੀ। ਏਦਾਂ ਹੀ ਤੁਹਾਡਾ ਲੈਬ ਅਟੈਂਡੈਂਟ ਦਾ ਕੰਮ ਹੈਗਾ, ਲੈਬ ਅਟੈਂਡੈਂਟ ਇੱਕੋ ਹੀ ਹੋਏਗਾ, ਸੁਪਰੀਡੈਂਟ, ਉਹਨੂੰ ਤੁਸੀਂ ਸੀਨੀਅਰ ਲੈਬ ਅਟੈਂਡੈਂਟ ਕਹਿ ਸਕਦੇ ਹੋ, SLA ਜਿਹਨੇ ਸਟਾਕ ਨੂੰ ਮੈਨੇਜ ਕਰਨਾ ਹੈਗਾ ਸਾਰਾ ਤੁਹਾਡਾ, ਇਸੇ ਤਰੀਕੇ ਨਾਲ ਤੁਸੀਂ ਉਹਨਾਂ ਨੂੰ ਦੇ ਦਿਓ, ਠੀਕ ਹੈ ਨਾ। ਉੱਥੋਂ ਦੀ ਹਾਇਰ ਕੀ ਤੁਸੀਂ ਬਣਾ ਲਿਓ ਵੀ ਅਕਾਊਂਟੈਂਟ ਤੋਂ ਬਾਅਦ ਉਹਨੂੰ ਕਿੰਨਾ ਦੇਣਾ ਹੈਗਾ। ਇੱਦਾਂ ਹੀ ਕੋਆਰਡੀਨੇਟਰ, ਕੋਆਰਡੀਨੇਟਰ ਵੱਲੋਂ ਉਹਨਾਂ ਵੱਲੋਂ ਕੁਛ ਨਹੀਂ ਹੈ, ਇਹ ਤੇ ਕਾਲਜ ਨੂੰ ਚਾਹੀਦਾ ਹੈਗਾ। ਦੇਖੋ ਮੈਂ ਤੁਹਾਡੇ ਸਾਹਮਣੇ ਬੈਠਾ, ਮੈਂ ਆਪਣੇ ਕਾਲਜ ਦੀ, ਆਪਣੀ ਮੈਨੇਜਮੈਂਟ ਦੀ, ਆਪਣੇ ਪ੍ਰਿੰਸੀਪਲ ਸਾਹਿਬ ਦੀ ਬਹੁਤ, ਮੈਂ ਕਹਿੰਦਾ ਉਹਨਾਂ ਦਾ ਸਿੰਸੀਅਰ ਗ੍ਰੈਟੀਚਿਊਡ ਐਕਸਪ੍ਰੈਸ ਕਰਨਾ, ਬੜੀ ਉਹਨਾਂ ਦੀ ਸ਼ਲਾਘਾ ਕਰਨਾ ਵਾ ਕਿ ਉਹਨਾਂ ਨੇ ਦੇਖੋ ਸਾਨੂੰ ਸਿਰਫ ਇੱਕ ਐਨਕਰੇਜ ਕਰਨ ਦੇ ਲਈ ਸਾਨੂੰ ਇਨਸੈਂਟਿਵ ਦੇਣਾ ਸ਼ੁਰੂ ਕਰ ਦਿੱਤਾ ਵੀ ਜਿਹਦਾ ਵੀ ਕੋਈ ਇੱਦਾਂ ਦਾ ਪ੍ਰੋਜੈਕਟ ਲਿਆਉਂਦਾ ਹੈਗਾ ਅਸੀਂ ਕੋਆਰਡੀਨੇਟਰ ਨੂੰ ਜੇ ਉਹਦੇ 'ਚ ਪ੍ਰੋਵੀਜ਼ਨ ਨਹੀਂ ਵੀ ਹੈਗਾ ਤਦ ਵੀ ਦੇਣ, ਠੀਕ ਹੈ ਨਾ। ਉਹ ਸਾਲ ਦਾ ਉਹਨਾਂ ਨੇ ਫਿਕਸ ਕਰ ਲਿਆ ਹੈਗਾ, ਚਲੋ ਵੀ ਅਸੀਂ ਸਾਲ ਦੇ ਇੰਨੇ ਪੈਸੇ ਜਿਹੜੇ ਹੈ ਕੋਆਰਡੀਨੇਟਰ ਨੂੰ। ਔਰ ਸਭ ਤੋਂ ਵੱਡੀ ਜਿਹੜੀ ਗ੍ਰੇਸ ਦੀ ਗੱਲ ਹੈ, ਇਹ ਪੈਸਾ ਉਹਨਾਂ ਨੇ ਗ੍ਰਾਂਟ ਦੇ ਵਿੱਚੋਂ ਨਹੀਂ ਦਿੱਤਾ, ਕਾਲਜ ਨੇ ਆਪਣੇ ਫੰਡ ਦੇ ਵਿੱਚੋਂ ਦਿੱਤਾ ਸਰ, ਤਾਂ ਕਿ ਕੱਲ ਨੂੰ ਤੁਹਾਨੂੰ DBT ਵਾਲੇ ਨਾ ਕਹਿਣ ਕੁਛ ਤੇ ਕਾਲਜ ਆਪਣੇ ਵੱਲੋਂ ਦੇ ਰਿਹਾ। ਦਿਸ ਇਜ਼ ਅ ਬਿਗੈਸਟ ਥਿੰਗ ਮੇਰੇ ਮੁਤਾਬਕ, ਇਹ ਬਹੁਤ ਵੱਡੀ ਚੀਜ਼ ਹੈਗੀ। ਇਹ ਤੁਸੀਂ ਆਪਣੇ ਅਕੋਰਡਿੰਗਲੀ ਇੱਕ ਇੱਦਾਂ ਦੀ ਸਲੈਬ ਸਰ ਸੈੱਟ ਕਰ ਸਕਦੇ ਹੋ, ਡਿਸਕਸ ਕਰਕੇ ਕੋਆਰਡੀਨੇਟਰ ਸਾਹਿਬ ਡਿਸਕਸ ਕਰ ਲੈਣ, ਪ੍ਰਿੰਸੀਪਲ ਸਾਹਿਬ ਦੇ ਨਾਲ ਬੈਠ ਕੇ, ਸੁਪਰੀਟੈਂਡੈਂਟ ਦੇ ਨਾਲ ਬੈਠ ਕੇ, ਉਹਦਾ ਪਿਛਲਾ ਰਿਕਾਰਡ ਵੇਖ ਲਓ ਆਪਣੀਆਂ ਸਕੀਮਸ ਦਾ। ਮੇਰਾ ਮਤਲਬ ਸਿਰਫ ਕਹਿਣ ਦਾ ਇੱਥੇ ਹੈ ਕਿ ਇਹੋ ਜਿਹੀ ਸਲੈਬ ਤੁਸੀਂ ਫਿਕਸ ਕਰ ਸਕਦੇ ਹੋ ਜਿਹੜੀ ਤੁਸੀਂ ਜਸਟੀਫਾਈ ਕਰ ਸਕੋ। ਇਹ 'ਚ ਤੁਹਾਡੇ ਕੋਲ CA ਦੀ ਆਡੀਟਿੰਗ ਵੀ ਹੋਣੀ ਹੈ ਐਨੂਅਲੀ, ਉਹਦਾ ਵੀ ਜਿਹੜਾ ਬਿੱਲ ਇਹ 'ਚ ਪੈਣਾ ਜੇ ਮੈਨ ਪਾਵਰ ਦੇ ਵਿੱਚ, ਜੋ ਵੀ ਉਹਦਾ GST ਦੇ ਨਾਲ ਬਿੱਲ ਆਉਂਦਾ ਹੈਗਾ 1,500-2,000 ਦਾ ਜਿੰਨਾ ਵੀ ਆਏਗਾ, ਉਹ ਵੀ ਤੁਸੀਂ ਇਹਦੇ ਵਿੱਚ ਜਿਹੜਾ ਵੈ ਉਹ ਪਾ ਸਕਦੇ ਹੋ। ਮੈਂ ਮਾਨ ਸਾਹਿਬ ਤੁਹਾਨੂੰ ਕਹਾਂਗਾ ਜਿਹੜੇ ਤੁਸੀਂ ਹੈਡਿੰਗਸ ਬਣਾਏ ਹੈ ਨਾ, ਇਹਨਾਂ ਨੂੰ ਥੋੜ੍ਹਾ ਜਿਹਾ ਨਾ ਦੁਬਾਰਾ ਵਿਚਾਰ ਕਰ ਲੈਣਾ, ਇਹਨਾਂ ਦੀ ਜਿਹੜਾ ਨੋਮਨਕਲੇਚਰ ਹੈਗਾ ਨਾ ਥੋੜ੍ਹਾ ਜਿਹਾ ਉਹਨੂੰ ਉੱਤੇ ਵਿਚਾਰ ਕਰ ਲੈਣਾ ਦੁਬਾਰਾ। ਹੈ ਬਿਲਕੁਲ ਸਹੀ ਨੇ, ਨੋਮਨਕਲੇਚਰ ਦੀ ਮੈਂ ਗੱਲ ਕੀਤੀ ਮਾਨ ਸਾਹਿਬ, ਉਹ ਹੈਗਾ ਪੁਆਇੰਟ ਜਦੋਂ ਕੋਈ ਗਵਰਨਮੈਂਟ ਤੋਂ ਆਉਂਦੀ ਨਾ, ਜਦੋਂ ਅਸੀਂ IR ਤੇ UV ਲਏ ਸੀ ਨਾ, ਉਦੋਂ ਵੀ ਇਹ ਇਸ਼ੂ ਆਇਆ ਸੀਗਾ। ਬਟ ਇਹ ਥੋੜਾ ਜਿਹਾ ਨਾ ਆਪਾਂ ਇਸੇ ਰਿਗਾਰਡਿੰਗ ਕਲੀਅਰ ਕਰਨਾ ਹੈ। ਉਹ ਕਹਿੰਦੇ ਸੀ ਵੀ ਜਿਹੜੇ ਤੁਹਾਡੇ ਐਫੀਲੀਏਟਿਡ ਯੂਨੀਵਰਸਿਟੀ ਹੈ ਨਾ, ਜਿਵੇਂ ਆਪਣੀ ਪੰਜਾਬੀ ਯੂਨੀਵਰਸਿਟੀ ਹੈ, ਉਹਦੇ ਰਜਿਸਟਰਾਰ ਆਪਾਂ ਨੂੰ ਚੀਜ਼ ਲਿਖ ਕੇ ਦੇਣਗੇ ਤੇ ਫਿਰ ਇਹ ਵੈਂਡਰ ਉਹਨੂੰ ਐਕਸੈਪਟ ਕਰੇਗਾ ਤੇ ਫਿਰ ਇੱਕ ਟਾਈਮ 1 time GST ਜਿਹੜੀ 5% ਉਹ ਲੱਗੇਗੀ। ਇਹ ਉਦੋਂ ਉਹਨਾਂ ਨੇ ਇਹ ਗੱਲ ਕਹੀ ਸੀ। ਇਹ ਚੀਜ਼ ਆਪਾਂ ਕਲੀਅਰ ਕਰਨੀ ਹੈ ਵੀ ਉਹਨਾਂ ਨੇ ਆਪਣੇ ਯੂਨੀਵਰਸਿਟੀ ਦੇ ਰਜਿਸਟਰਾਰ ਤੋਂ ਇਹ ਚੀਜ਼ ਲਈ ਵੀ ਹੈ ਕਿ ਕਿਵੇਂ ਇਹ ਚੀਜ਼ ਉਹਨਾਂ ਨੇ ਪ੍ਰੈਕਟੀਕਲੀ ਮੈਨੇਜ ਕੀਤੀ ਹੈ। ਇਹ ਤੁਸੀਂ ਕਲੀਅਰ ਕਰ ਲਿਓ, ਆਪਾਂ ਬਾਅਦ ਚ ਵੀ ਕਰ ਸਕਦੇ ਹਾਂ ਕਿਉਂਕਿ ਇਹ ਲੰਬਾ ਜਿਹਾ ਹੋ ਜਾਏਗਾ ਕੁਐਸਚਨ, ਆਪਾਂ ਫੋਨ ਤੇ ਉਹਨਾਂ ਨੂੰ ਫਿਰ ਪੁੱਛ ਲਾਂਗੇ। ਇਹ ਕਿਹਾ ਸੀ ਇੱਕ ਲੈਟਰ ਆਈ ਹੋਈ ਹੈ, ਤਾਂ ਉਹ ਲੈਟਰ ਕਹਿੰਦਾ ਮੈਂ ਤੁਹਾਨੂੰ ਸ਼ੇਅਰ ਕਰਦਾ ਹਾਂ ਸਰ। ਉਹ ਨਹੀਂ ਕਰਦਾ ਉਹ ਲੈਟਰ, ਹਾਂ ਉਹ ਲੈਟਰ ਯੂਨੀਵਰਸਿਟੀ ਦੇ ਰਜਿਸਟਰਰ ਵਗੈਰਾ ਤੋਂ ਹੀ ਮਾਰਕ ਹੋ ਕੇ ਆਉਂਦੀ ਹੈ। ਉਹਨਾਂ ਨੇ ਸਪੈਸ਼ਲੀ ਇਹ ਕਿਹਾ ਵੀ 18% GST ਉਹਨਾਂ ਰਿਜੈਕਸ਼ਨ ਲੱਗ ਜਾਣਾ। ਹਾਂ ਹਾਂ, ਓਬਜੈਕਸ਼ਨ ਤਾਂ ਚਲੋ ਇੱਕ ਅਲੱਗ ਜੀ ਸਰ, ਉਹ ਓਬਜੈਕਸ਼ਨ ਆਪਾਂ ਨੂੰ ਤਾਂ ਲੱਗੇਗਾ ਨਾ ਵੀ ਉਹ, ਕਿਉਂਕਿ ਪੈਸਾ ਹੁਣ ਉਹਨਾਂ ਦਾ DBT ਗਵਰਨਮੈਂਟ ਦਾ ਹੈ ਤੇ ਉਹ ਕਹੇਗੀ ਵੀ ਤੁਸੀਂ ਵੈਂਡਰ ਨੂੰ 5% ਦੇਣਾ ਸੀ, ਉਹ 18% ਕਿਉਂ ਦੇਤਾ? ਉਹ ਓਬਜੈਕਸ਼ਨ ਤਾਂ ਲੱਗ ਜਾਏਗਾ ਆਪਣੇ ਤੇ। ਇਹੀ ਕਹਿ ਰਹੇ ਆ ਨਾ ਕਿ ਉਹ ਦੇਣਾ ਨਹੀਂ ਉਹਨਾਂ ਨੇ 18% ਤੇ ਤੁਸੀਂ ਉਹ DS ਜਿਹੜਾ ਉਹ ਫਿਰ ਕਾਲਜ ਤੇ ਪੈ ਜਾਏਗਾ ਜੀ, ਪ੍ਰੋਪਰ ਪੈਨ ਨਹੀਂ ਦੇਣਾ। ਆਪਾਂ ਇਹ ਕਰ ਲਾਂਗੇ ਨਾ, ਹਾਂਜੀ ਹਾਂ, ਤੇ ਆਪਾਂ ਪਹਿਲਾਂ ਇੱਕ ਕਲੈਰਿਟੀ ਸਰ ਤੋਂ ਪੁੱਛ ਲੈਂਦੇ ਹਾਂ, ਬਾਕੀ ਯੂਨੀਵਰਸਿਟੀ ਨੂੰ ਆਪਾਂ ਲੈਟਰ ਪਾ ਦਿੰਦੇ ਹਾਂ। ਤੇ ਨਾਲ ਇਹ ਜਸਟੀਫਿਕੇਸ਼ਨ ਉਹ ਕਹਿ ਰਹੇ ਸੀ ਜਿਹੜੀ ਰਿਸਰਚ ਗ੍ਰਾਂਟ ਤੇ ਇਹ ਜੀ GST 5%
हाँ ये सर अपने भी उदों यही दिक्कत आई सी जदों अपनी पंजाबी यूनिवर्सिटी है ना सर जदों असी एमएससी शुरू करनी सी ते पंजाबी यूनिवर्सिटी के अंडर जिहड़े कॉलेज सी उन्हां नाल गल कीती सी जिवें कि पटियाला मोदी कॉलेज है ओह तों भी इह सर्च नूं लैके आया सी भी इंस्ट्रूमेंट सर्च वास्ते नहीं है इस करके 18 लगे हुण जिहड़ा इन्हां ने लोग दस्सिया भी ट्रेनिंग वर्ड एसी नूं कवर करदा है ਇਸ ਚੀਜ਼ ਨੂੰ ਹੁਣ ਥੋੜਾ ਜਿਹਾ ਵੀ ਪੁੱਛਣਾ ਪਏਗਾ ਜਾਂ ਤਾਂ ਯੂਨੀਵਰਸਿਟੀ ਨਾਲ ਕੋਰਸਪੋਂਡੈਂਸ ਕੀ ਫਿਰ ਇਹਨਾਂ ਦੇ ਜਿਹੜੇ ਡਾਕੂਮੈਂਟਸ ਨੇ ਆਪਾਂ ਡੀਬੀਟੀ ਦੇ ਆਪਾਂ ਨੂੰ ਨਾਮ ਲਿਆ ਤਾਂ ਆਪਾਂ ਉਹਨਾਂ ਤੋਂ ਹੀ ਸਰ ਇੱਕ ਲੈਟਰ ਮੰਗਵਾ ਲਾਂਗੇ ਨਾ ਕਿ ਸਾਨੂੰ ਇਹਨੂੰ ਸਰਚ ਗ੍ਰਾਂਟ ਦੇ ਤੌਰ ਤੇ ਸਰ ਡੀਬੀਟੀ ਤਾਂ ਰਿਸਪੌਂਡ ਕਰਨ ਨੂੰ ਟਾਈਮ ਲਾਏਗੀ ਆਪਾਂ ਇਹਨਾਂ ਦੇ ਜਿਹੜੇ ਪੰਜਾਬ ਯੂਨੀਵਰਸਿਟੀ ਤੋਂ ਜਿਵੇਂ ਲੈ ਰਹੇ ਨੇ ਤੇ ਉਹਨੂੰ ਉਹਦਾ ਰੈਫਰੈਂਸ ਦੇ ਕੇ ਹੀ ਪੰਜਾਬੀ ਯੂਨੀਵਰਸਿਟੀ ਵਾਲਿਆਂ ਤੋਂ ਕੰਮ ਕਰਾ ਸਕਦੇ ਆ ਕਿਉਂਕਿ ਡੀਬੀਟੀ ਆਪਣਾ ਸੋਰਸ ਤਾਂ ਇੱਕੋ ਹੀ ਹੈ जो 5-6 लाख का इंस्ट्रूमेंट ले है हुण तां फिर भी आपां लाख दा ही लेना ਨਾਲੇ ਸਰ ਕੱਲ ਨੂੰ ਜੇ ਤੁਸੀਂ ਹੋਰ ਵੀ ਆਪਾਂ ਸਮਾਨ ਮੰਗਵਾਉਣਾ ਹੈ ਤਾਂ ਆਪਣੇ ਕੋਲ ਇੱਕ ਵਾਰ ਸਰਟੀਫਿਕੇਟ ਆ ਗਿਆ ਉਹ ਤਾਂ ਆਪਾਂ ਨੂੰ ਫਾਇਦਾ ਹੋਊਗਾ ਹਾਂ ਬਸ ਉਹਦੀ ਕਾਪੀ ਲੱਗ ਜਾਂਦੀ ਹੈ ਸਰ ਹਰ ਵਾਰ ਵੈਂਡਰ ਨੂੰ ਦੇ ਦਿੰਦੇ ਨੇ ਆਪਾਂ ਚਲੋ ਇਹ ਇੱਕ ਵਧੀਆ ਬਹੁਤ ਫਾਇਦਾ ਹੋ ਗਿਆ ਆਪਾਂ ਇਸ ਚੀਜ਼ ਦਾ ਹਾਂਜੀ ਬਿਲਕੁਲ ਦੂਸਰਾ ਮੈਂ ਸਰ ਪਰਚੇਸ ਕਮੇਟੀ ਦੀ ਗੱਲ ਕੀਤੀ ਸਰ ਨੇ ਨਾ ਪਰਚੇਸ ਕਮੇਟੀ ਕਿ ਤੁਸੀਂ ਉਹਦੇ ਚ ਕਰੋ ਕਿ ਐਚਓਡੀ ਤੇ ਦੋ ਦੋ ਬੰਦੇ ਹਾਂਜੀ ਕਨਸਟੀਟਿਊਟ ਕਰੋ ਹਾਂ ਹਾਂ ਉਹ ਚ ਇੱਕ ਸੁਪਰਿੰਟ ਅਕਾਊਂਟਸ ਵੀ ਤੁਸੀਂ ਇਨਵੋਲਵ ਕਰ ਲਓ ਯੂਨੀਵਰਸਿਟੀ ਸਰ ਐਕਚੁਅਲੀ ਨਾ ਯੂਨੀਵਰਸਿਟੀ ਨੂੰ ਤੇ ਮਿਲਿਆ ਦਾ ਹੈ DSIR DSIR ਦੀ ਐਲੀਜੀਬਿਲਟੀ ਹੈ ਕਾਲਜ ਵੀ ਲੈ ਸਕਦਾ ਹੈਗਾ ਕੋਈ ਇਦਾਂ ਦੀ ਗੱਲ ਨਹੀਂ ਹੈਗੀ ਉਹਦੀ ਪੂਰੀ ਪ੍ਰੋਸੈਸ ਹੁੰਦੀ ਹੈਗੀ ਹੈ ਲੰਬੀ ਉਹਦੇ 'ਚ ਤੁਹਾਨੂੰ ਦੱਸਣਾ ਪਊਗਾ ਕਿ ਤੁਹਾਡਾ ਕਾਲਜ ਕਿੰਨਾ ਕੁ ਐਕਟਿਵ ਹੈ ਰਿਸਰਚ ਨੂੰ ਲੈ ਕੇ ਤੁਹਾਡਾ ਕੋਈ ਕਾਲਜ ਦੇ ਵਿੱਚ ਯੂਨੀਵਰਸਿਟੀ ਵੱਲੋਂ ਅਪਰੂਵਡ ਰਿਸਰਚ ਸੈਂਟਰ ਹੈਗਾ ਕਿ ਨਹੀਂ ਤੇ ਉਹ ਪ੍ਰੋਸੀਜਰ ਥੋੜਾ ਲੰਬਾ ਹੈ ਜਿਹੜੀ ਲੈਟਰ ਤੁਹਾਨੂੰ ਮੈਂ ਦੱਸ ਰਿਹਾ ਇਹ ਲੈਟਰ ਤੁਹਾਡਾ ਪਰਪਸ ਸੋਲਵ ਕਰ ਦੇਗੀ ਤੇ ਇਹਦੇ 'ਚ ਮੈਨੂੰ ਲੱਗਦਾ ਹੈਗਾ ਕਿ ਤੁਹਾਨੂੰ ਬਹੁਤ ਹੀ ਜ਼ਿਆਦਾ ਕੰਪਲੈਕਸਿਟੀ ਫੇਸ ਨਹੀਂ ਕਰਨੀ ਪਊਗੀ ਤੁਸੀਂ ਆਪਣੇ ਆਰਡਰ ਦੇ ਨਾਲ ਸਿੰਪਲ ਲੈਟਰ ਦੀ ਕਾਪੀ ਲਗਾ ਕੇ ਦੇਣੀ ਹੈ ਨਾਲ ਤੁਸੀਂ ਇੱਕ ਸਰਟੀਫਿਕੇਟ ਦੇਣਾ ਆਪਣੇ ਲੈਟਰ ਪੈਡ ਦੇ ਉੱਤੇ ਵੀ ਅਸੀਂ ਇਹ ਰਿਸਰਚ ਪਰਪਸ ਲਈ ਲੈ ਰਹੇ ਹੈਗੇ ਆ ਬਸ ਇੰਨਾ ਲਿਖਣਾ ਹੈਗਾ ਨਾਲ ਜਿਹਦੀ ਗ੍ਰਾਂਟ ਆਈ ਦੀ ਹੈ ਡੀਬੀਟੀ ਦੀ ਉਹਦੀ ਕਾਪੀ ਐਂਡੋਰਸ ਕਰਕੇ ਦੇਣੀ ਹੈ ਪ੍ਰਿੰਸੀਪਲ ਦੇ ਵੱਲੋਂ ਤੇ ਵੈਂਡਰ ਦਾ ਜਿਹਦਾ ਕਹਿ ਲਓ ਵੀ ਫਾਈਨੈਂਸ਼ੀਅਲ ਡਾਕੂਮੈਂਟੇਸ਼ਨ ਵਾਲਾ ਕੰਮ ਹੈ ਪੂਰਾ ਹੋ ਜਾਏਗਾ ਉਹਨੂੰ ਤੁਹਾਨੂੰ 5% ਦੇਣ 'ਚ ਕੋਈ ਵੀ ਇਤਰਾਜ਼ ਜਿਹਦਾ ਨਹੀਂ ਹੋਏਗਾ ਚੰਡੀਗੜ੍ਹ ਦੇ ਬਹੁਤ ਸਾਰੇ ਕਾਲਜਿਸ ਇਹੋ ਹੀ ਪ੍ਰੋਸੈਸ ਫੋਲੋ ਕਰ ਰਹੇ ਹੈਗੇ ਇਸ ਵੇਲੇ ਕਿਉਂਕਿ DSIR ਸਰ ਕਿਸੇ ਕੋ ਨਹੀਂ ਹੈਗੀ ਯੂਨੀਵਰਸਿਟੀਜ਼ ਦੇ ਕੋਲ ਹੈਗੀ ਜੀ ਠੀਕ ਸਰ ਇਸ ਹੋ ਗਿਆ ਸੋਲਵ ਰੇਟ ਹਾਂ ਜੀ ਜੀ ਹੁਣ ਠੀਕ ਆਪਾਂ ਚੱਲ ਰਹੀ ਸੀ ਗੱਲ FIP ਤੇ FDP ਨਾਮ ਰੱਖੀਏ ਜੇ ਕੋਈ ਹਨਾ ਅੱਥੋਂ ਦਾ ਨੋਮਨ ਕਲੇਚਰ ਮੈਨੂੰ ਲੱਗਦਾ ਉਹ ਆਪਾਂ ਬਾਅਦ ਚ ਵੀ ਮੈਨੂੰ ਲੱਗਦਾ ਆਪਾਂ ਡਿਸਕਸ ਕਰ ਲਾਂਗੇ ਤੁਸੀਂ ਕਿਸੇ ਵੇਲੇ ਮੇਰੇ ਨਾਲ ਗੱਲ ਕਰ ਲਿਓ ਤੇ ਨੋਮਨ ਕਲੇਚਰ ਦਾ ਆਪਾਂ ਰੱਖ ਲਾਂਗੇ ਕੋਈ ਏਡੀ ਵੱਡੀ ਇੱਥੇ ਉਹ ਡਿਸਕਸ ਕਰਨ ਦੀ ਲੋੜ ਨਹੀਂ ਐਕਟੀਵਿਟੀਜ਼ ਇਹੀ ਰਹਿਣਗੀਆਂ ਆਪਾਂ ਉਹਨੂੰ ਕਰ ਲਾਂਗੇ ਅੱਗੇ ਚੱਲਦੇ ਸਰ ਆਪਾਂ ਰਿਕਰਿੰਗ ਤੇ ਨਾਨ ਰਿਕਰਿੰਗ ਕੰਜ਼ਿਊਮੇਬਲ ਦੀ ਆਪਣੀ ਗੱਲ ਕਲੀਅਰ ਹੋ ਗਈ ਪ੍ਰੈਕਟੀਕਲ ਨੋਟ ਕਲੀਅਰ ਹੋ ਗਈ ਗੱਲ ਕਰ ਰਿਹਾ ਸੀ ਮੈਂ ਜਿਵੇਂ ਕੱਲ ਤੁਹਾਡੇ ਨਾਲ ਕਿ ਪ੍ਰੈਕਟੀਕਲ ਨੋਟਬੁੱਕਸ ਜਾਂ ਮੈਨੂੰ ਕਿਹਾ ਸੀ ਪਰ ਉਹਦੇ ਬਾਰੇ ਸਰ ਕਲੈਰਿਟੀ ਥੋੜੀ ਦੇਰ ਕਿ ਆਪਾਂ ਨੋਟਬੁੱਕਸ ਨਹੀਂ ਦੇ ਸਕਦੇ ਨਾ ਬੱਚਿਆਂ ਨੂੰ ਨਹੀਂ ਸਰ ਮੈਨੂੰ ਲੱਗਦਾ ਕੋਈ ਵੀ ਤੁਸੀਂ ਇਦਾਂ ਦੀ ਚੀਜ਼ ਨਾ ਦਿਓ ਜਿਹਦਾ ਕੋਈ ਰੈਸ਼ਨਲ ਨਾ ਹੋਏ ਵੀ ਤੁਸੀਂ ਕਿਉਂ ਦੇ ਰਹੇ ਹੈਗੇ ਜੋ ਮੈਨੂੰ ਲੱਗਦਾ ਹੈਗਾ ਤੁਸੀਂ ਮੰਨ ਲਓ ਆਪਣਾ ਕੋਈ SOP ਡਿਵੈਲਪ ਕੀਤਾ ਸਪੋਜ਼ ਕਰੋ 50 ਕੁ ਪ੍ਰੈਕਟੀਕਲਸ ਦਾ ਤੁਸੀਂ ਉਹ ਇੱਕ ਬੁੱਕ ਮੰਨ ਲਓ ਪ੍ਰਿੰਟ ਕਰਵਾ ਲਈ ਹੈ ਬੁੱਕਲੈਟ ਜਿਹਦੀ ਹੈਗੀ ਹੈ ਉਹ ਤੁਸੀਂ ਦੇ ਦੇ ਹੈਗੇ ਉਹ ਸਮਝ ਆ ਜਾਂਦੀ ਹੈਗੀ ਹੈ ਵੈਸੇ ਤਾਂ ਉਹ ਤੇ ਵੀ ਉਹਨਾਂ ਨੇ ਕਹਿਣਾ ਵੀ ਅੱਜ ਕੱਲ੍ਹ ਤੇ ਆਨਲਾਈਨ ਹੀ ਕੰਮ ਹੈਗਾ ਲੇਕਿਨ ਬਲੈਂਕ
ਪ੍ਰੈਕਟੀਕਲ ਕਾਪੀਆਂ ਦੇਣੀਆਂ ਥੋੜਾ ਜਿਹਾ ਮੈਨੂੰ ਦੇਖੋ ਫਾਈਨੈਂਸ਼ੀਅਲੀ ਠੀਕ ਨਹੀਂ ਲੱਗਦਾ ਹੈ। ਠੀਕ ਸਰ, ਬਾਕੀ ਬਾਕੀ ਲੰਘ ਜੇ ਤੇ ਹੱਥ ਵੀ ਲੰਘ ਜੇ ਸਰ, ਰਹਿ ਜੇ ਤੇ ਸੂਈ ਵੀ ਸਰ। ਜਿੱਥੇ ਆਪਣਾ ਡਾਊਟ ਆਪਾਂ ਕਿਉਂ ਸੋਲਵ ਕਰੀਏ? ਬਿਲਕੁਲ ਸਰ, ਬਿਲਕੁਲ, ਕਿਉਂਕਿ ਇਹ ਗ੍ਰਾਫ ਪੇਪਰ ਹੈ, ਪ੍ਰੈਕਟੀਕਲ ਨੋਟਬੁੱਕਸ ਨੇ, ਇਹ ਪੈਨਸਲ ਬਾਕਸ ਨੇ, ਇਹ ਚੀਜ਼ਾਂ ਮੈਨੂੰ ਲੱਗਦਾ ਥੋੜੀਆਂ ਜਿਹਾ ਤੁਸੀਂ ਜਿਹਦੀਆਂ ਨੇ ਅਗਰ ਅਵੋਇਡ ਹੀ ਕਰ ਦਿਓ, ਕਿਉਂਕਿ ਬੱਚੇ ਆਪਣੇ ਐਂਡ ਤੇ ਇਹਨਾਂ ਦੇ ਕਰ ਲੈਣਗੇ। ਸੈਕਿੰਡ ਕੁਐਸਚਨ ਵੀ ਤੁਹਾਡਾ ਸਰ ਕਲੀਅਰ ਹੋ ਗਿਆ ਵੀ ਤੁਸੀਂ ਇਕਵਿਪਮੈਂਟ ਦੀ ਲੈਣੀ ਹੈ, ਪਰਮਿਸ਼ਨ ਲੈਣੀ ਹੈਗੀ, ਅਪਰੂਵਲ ਲੈਣੀ ਹੈ, ਤੇ ਕੰਜ਼ੂਮੇਬਲ ਜਿੰਨੀ ਤੁਸੀਂ ਲੈਣੀ ਸਰ ਉਹਦੀ ਲੋੜ ਨਹੀਂ ਹੈਗੀ। ਅੱਛਾ ਸਰ, ਇੱਕ ਮੇਰਾ ਪੁਆਇੰਟ ਸੀਗਾ ਕਿ ਜਿਹੜੇ ਪ੍ਰੋਜੈਕਟਸ ਹੈ ਜੀ, ਜਿਸ ਤਰ੍ਹਾਂ ਸਾਡੇ ਫਿਜ਼ਿਕਸ ਪ੍ਰੋਜੈਕਟ ਹੈ, ਤਾਂ ਉਹਦੇ 'ਚ ਕਿੰਨੇ ਕੰਪੋਨੈਂਟ ਆ ਜਾਣੇ? ਉਹਦੇ 'ਚ ਕਿਸੇ 'ਚ ਕੋਈ ਆਈ ਸੀ ਲੱਗਣਾ ਹੈ, ਕਿਸੇ 'ਚ ਰੈਜ਼ਿਸਟੈਂਸ ਕੈਪੈਸਿਟਰ ਕੰਡਕਟਰ, ਅਲੱਗ ਅਲੱਗ ਤਰ੍ਹਾਂ ਦੇ ਉਹਦੇ ਕੰਪੋਨੈਂਟਸ ਹੈਗੇ, ਤਾਂ ਉਹ ਡਿਪੈਂਡ ਕਰਦਾ ਹੈ ਕਿ ਕਿਹੜਾ ਪ੍ਰੋਜੈਕਟ ਬੱਚੇ ਨੇ ਸਿਲੈਕਟ ਕੀਤਾ। ਹੈਡਿੰਗ ਦਿੱਤੇ ਹੈਗੇ ਆ ਰੈਕਰਿੰਗ ਦੇ ਵਿੱਚ, ਜੇ ਆਪਾਂ ਉੱਥੇ ਇੱਦਾਂ ਦਾ ਕੋਈ ਹੈਡਿੰਗ ਰਿਸਰਚ ਪ੍ਰੋਜੈਕਟਸ ਦਾ ਬਣਾ ਦਈਏ ਬੱਚਿਆਂ ਦਾ, ਮਾਈਨਰ ਰਿਸਰਚ ਪ੍ਰੋਜੈਕਟਸ ਦਾ ਜਾਂ ਗਰੁੱਪ ਰਿਸਰਚ ਪ੍ਰੋਜੈਕਟਸ ਦਾ, ਮੈਂ ਤੁਹਾਨੂੰ ਦੱਸਣਾ ਕਈ ਤਰੀਕੇ ਹੈਗੇ ਆ ਜੇ ਤੁਹਾਨੂੰ ਵਾਇਬਲ ਲੱਗਣ ਦਾ। ਆਮ ਤੌਰ ਤੇ ਕਈ ਵਾਰੀ ਕੀ ਕੀਤਾ ਜਾਂਦਾ ਕਿ ਜਿੱਦਾਂ ਤੁਹਾਡੇ ਕੋਲ ਤਿੰਨ ਕਲਾਸਾਂ ਗ੍ਰੈਜੂਏਸ਼ਨ ਚ ਚੱਲਦੀਆਂ ਪਈਆਂ ਹੈਗੀਆਂ, ਤੁਹਾਡਾ ਤੇ ਚਲੋ ਮੈਨੂੰ ਲੱਗਦਾ ਫਿਜ਼ਿਕਸ ਕੈਮਿਸਟਰੀ ਤੇ ਕਾਮਨ ਹੀ ਹੈਗਾ, ਤੁਸੀਂ ਸਪੋਜ਼ ਕਰ ਲਓ ਵੀ ਟੋਟਲ ਡਿਪਾਰਟਮੈਂਟ ਦੇ ਵਿੱਚ 5 ਟੀਚਰ ਨੇ, ਦੋਵਾਂ ਚ ਮਿਲਾ ਲਈਏ 6 ਟੀਚਰ ਲਾ ਲਓ, ਜਿੰਨੇ ਮਰਜ਼ੀ ਲਾ ਲਓ, ਜਿੰਨੇ ਵੀ ਹੈਗੇ ਟੋਟਲ ਬੱਚੇ ਆ ਤੁਹਾਡੇ ਕੋਲ, ਤੁਸੀਂ ਸਟੂਡੈਂਟ ਟੀਚਰ ਰੇਸ਼ੋ ਕੱਢ ਲਓ, ਇੱਕ ਟੀਚਰ ਦੇ ਕੋਲ 5-5 6-6 ਬੱਚੇ ਆ ਜਾਂਦੇ ਹੈਗੇ, ਤੁਸੀਂ ਉਹਨਾਂ ਲਈ ਗਰੁੱਪ ਪ੍ਰੋਜੈਕਟ ਡਿਜ਼ਾਈਨ ਕਰ ਸਕਦੇ ਹੈਗੇ, ਮਾਈਨਰ ਰਿਸਰਚ ਪ੍ਰੋਜੈਕਟ ਜਿਹੜੇ ਨੇ ਹਰੇਕ ਟੀਚਰ ਜਿਹੜਾ ਵਾ ਉਹ ਡਿਜ਼ਾਈਨ ਕਰੇ, ਉਹਦੇ ਕਰਨੇ ਪੈਣੇ ਜੇ। ਮੈਂ ਸੋਰੀ, ਮੈਂ ਥੋੜ੍ਹਾ ਜਿਹਾ ਇੱਥੇ ਤੁਹਾਨੂੰ ਮੈਂ ਐਡ ਕਰਦਾ, ਦੇਖੋ ਜੋ ਮੈਨੂੰ ਲੱਗਦਾ ਕੋਆਰਡੀਨੇਟਰ ਦਾ ਕੰਮ ਤੇ ਹੈਗਾ ਸਰ, ਕੋਆਰਡੀਨੇਟ ਕਰਨਾ ਬਿਟਵੀਨ ਦਾ ਕਾਲਜ, ਵਟ ਇਜ਼ ਹੈਪਨਿੰਗ, ਗਰਾਊਂਡ ਰਿਐਲਿਟੀ ਕੀ ਹੈ, ਤੁਸੀਂ ਕਿੱਦਾਂ ਕੰਮ ਕਰ ਰਹੇ ਹੋ, ਤੁਸੀਂ ਉੱਥੇ ਜਾ ਕੇ ਪ੍ਰੈਜੈਂਟ ਕਰਨਾ ਆਪਣੇ ਸਾਰੇ ਕੰਮ ਨੂੰ। ਟੀਮ ਦਾ ਰੋਲ ਬੜਾ ਅਹਿਮ ਹੈਗਾ, ਤੇ ਜਿੱਦਾਂ ਤੁਸੀਂ ਮੇਰੇ ਨਾਲ ਪਹਿਲੇ ਵੀ ਗੱਲ ਕੀਤੀ ਕਿ ਤੁਹਾਡੀ ਟੀਮ ਬਹੁਤ ਸਟਰੋਂਗ ਹੈਗੀ ਹੈ, ਬੜੀ ਡੈਡੀਕੇਟਿਡ ਹੈਗੀ ਹੈ, ਤੇ ਸੁਣ ਕੇ ਬੜੀ ਖੁਸ਼ੀ ਹੋਈ, ਬਿਕੋਜ਼ ਜਿੱਥੇ ਟੀਮ ਸਟਰੋਂਗ ਤੇ ਡੈਡੀਕੇਟਿਡ ਹੈਗੀ ਹੈ, ਮੈਨੂੰ ਲੱਗਦਾ ਉੱਥੇ ਇਸ ਸਕੀਮ ਨੂੰ ਚਲਾਉਣਾ ਬਹੁਤ ਜ਼ਿਆਦਾ ਈਜ਼ੀ ਹੈਗਾ, ਕਿਉਂਕਿ ਮੈਂ ਆਪਣੇ ਕਾਲਜ ਦੇ ਵਿੱਚ ਸਾਰੀ ਚੀਜ਼ ਨੂੰ ਪਰਸਨਲੀ ਤੁਸੀਂ ਕਹਿ ਲਓ ਵੀ ਫੀਲ ਕੀਤਾ ਦਾ ਹੈਗਾ, ਸਾਡੀ ਟੀਮ ਜਿਹੜੀ ਹੈ ਉਹ ਲਾਜਵਾਬ ਰਹੀ। ਠੀਕ ਹੈ, ਹੁਣ ਮੈਂ ਫਿਜ਼ਿਕਸ ਦਾ ਬੰਦਾ ਵਾਂ, ਮੈਂ ਕੈਮਿਸਟਰੀ ਦੇ ਕਿਹੜੇ ਪ੍ਰੋਜੈਕਟ ਸੁਜੈਸਟ ਕਰ ਸਕਦਾ? ਮੈਂ ਬਾਇਓ ਦਾ ਬੰਦਾ ਵਾਂ, ਮੈਨੂੰ ਫਿਜ਼ਿਕਸ ਦੀ ਮਾਫ ਕਰਨਾ, ਅਸੀਂ ਹਜੇ ਇੰਟਰ ਡਿਸਿਪਲਿਨਰੀ ਦੀ ਗੱਲ ਕਰ ਰਹੇ ਹਾਂ, ਪਰ ਅਸੀਂ ਉਸ ਲੈਵਲ ਤੱਕ ਹਜੇ ਆਏ ਨਹੀਂ ਕਿ ਸਾਨੂੰ ਵੀ ਉਦਾਂ ਦਾ ਐਕਸਪੋਜ਼ਰ ਮਿਲਿਆ ਨਹੀਂ ਹੈਗਾ ਬੀਇੰਗ ਟੀਚਰਸ ਵੀ, ਤੇ ਮੈਂ ਨਹੀਂ ਕਰ ਸਕਦਾ। ਇਹ ਤੇ ਫਿਜ਼ਿਕਸ ਦਾ ਬੰਦਾ, ਕੈਮਿਸਟਰੀ ਦਾ ਬੰਦਾ ਜਾਂ ਬੋਟਨੀ ਦਾ ਬੰਦਾ, ਉਹ ਜ਼ਿਆਦਾ ਬਿਹਤਰ ਜਾਣਦਾ ਕਿ ਮੈਂ ਬੱਚੇ ਕੋਲੋਂ ਬੱਚੇ ਦੇ ਲੈਵਲ ਦਾ ਕੀ ਕੰਮ ਕਰਵਾ ਸਕਦਾ ਹੈ। ਮੈਂ ਤੁਹਾਨੂੰ ਇਗਜ਼ਾਮਪਲ ਦਿੰਦਾ, ਅਸੀਂ ਬੜਾ ਛੋਟਾ ਜਿਹਾ ਇੱਕ ਪ੍ਰੋਜੈਕਟ ਕਰਵਾਇਆ ਬੱਚਿਆਂ ਦੇ ਕੋਲੋਂ, 6 ਮਹੀਨੇ ਇੱਕ ਸਮੈਸਟਰ 'ਚ ਚੱਲਦਾ ਰਿਹਾ, ਹਲਕਾ ਫੁਲਕਾ ਪ੍ਰੋਜੈਕਟ ਸੀ। ਮਜ਼ੇਦਾਰ ਗੱਲ ਇਹ ਨਿਕਲੀ ਕਿ ਬੱਚੇ ਇੰਨੇ ਜ਼ਿਆਦਾ ਉਹਦੇ ਵਿੱਚ ਪੁਸ਼ਿੰਗ ਹੋ ਗਏ, ਇੰਨੇ ਜ਼ਿਆਦਾ ਤੁਸੀਂ ਕਹਿ ਲਓ ਇਨਕਰੇਜ ਹੋ ਗਏ ਕਿ ਉਹਦੇ ਵਿੱਚ ਉਹਨਾਂ ਨੇ ਟੀਚਰ ਦੇ ਨਾਲ ਰਲ ਕੇ ਇੱਕ ਪੇਪਰ ਵੀ ਪਬਲਿਸ਼ ਕਰ ਦਿੱਤਾ। ਉਹ ਭਾਵੇਂ ਸਰ ਅਸੀਂ ਕਿਹੜਾ ਉੱਥੇ ਹਾਈ ਇੰਪੈਕਟ ਫੈਕਟਰ ਦੇ ਵਿੱਚ ਪੇਪਰ ਭੇਜਣਾ 2-2.5, ਅੱਜ ਕੱਲ੍ਹ ਤੇ ਇੰਨੇ ਜਨਰਲਸ ਹੈਗੇ ਨੇ, ਠੀਕ ਹੈ ਨਾ। ਤੁਸੀਂ ਸਿਰਫ ਸੋਚੋ ਕਿ ਗ੍ਰੈਜੂਏਸ਼ਨ ਲੈਵਲ ਦੇ ਉੱਤੇ ਜਦੋਂ ਬੱਚਾ ਵੇਖਦਾ ਕਿ ਆਹ ਮੇਰਾ ਪੇਪਰ ਹੈ ਜਿੱਥੇ ਮੇਰਾ ਨਾਂ ਸੁਭਾਸ਼ ਕੁਮਾਰ ਲਿਖਿਆ ਦਾ, ਤੇ ਉਹਨੂੰ ਕਿੱਦਾਂ ਦੀ ਫੀਲਿੰਗ ਆਉਂਦੀ? ਇਹ ਚੀਜ਼ ਮੈਂ DBT ਵੀ ਪ੍ਰੈਜੈਂਟ ਕੀਤੀ ਸੀ ਆਪਣੀ ਪ੍ਰੈਜੈਂਟੇਸ਼ਨ 'ਚ ਜਾ ਕੇ ਕਿ ਇੰਪੈਕਟ ਫੈਕਟਰ ਭੁੱਲ ਜਾਓ, ਇੱਥੇ ਅਸੀਂ ਕੋਈ ਇੱਥੇ ਹਾਰਡ ਕੋਰ ਰਿਸਰਚ ਨਹੀਂ ਕਰਾਉਂਦੇ ਪਏ, ਅਸੀਂ ਤੇ ਕੀ ਕਰਾਉਂਦੇ ਪਏ ਹਾਂ ਕਿ ਛੋਟੇ ਛੋਟੇ ਪ੍ਰੋਜੈਕਟ ਕਰਵਾਉਂਦੇ ਪਏ। ਜੇ ਉਹ 'ਚੋਂ ਵੀ ਕੋਈ ਚੀਜ਼ ਪਬਲਿਸ਼ੇਬਲ ਨਿਕਲਦੀ ਹੈ, ਸਰ ਜ਼ਰੂਰ ਪਬਲਿਸ਼ ਕਰੋ, ਤੁਹਾਡੇ ਕ੍ਰੈਡਿਟ ਸਕੋਰ ਵਧੇਗਾ ਤੁਹਾਡਾ ਜਦ ਤੁਸੀਂ DBT 'ਚ ਪ੍ਰੈਜੈਂਟੇਸ਼ਨ ਦੇਣੀ ਹੈ। ਇਸ ਲਈ ਤੁਸੀਂ ਇਹ 'ਚ ਇੱਕ ਹੈਡਿੰਗ ਰਿਸਰਚ ਪ੍ਰੋਜੈਕਟ ਦਾ ਰੱਖੋ, ਉਹਦੇ ਲਈ ਇੱਕ ਗ੍ਰਾਂਟ ਐਲੋਕੇਟ ਕਰੋ, ਹੈੱਡ ਸਾਹਿਬਾਨ ਟੀਚਰ ਸਾਹਿਬਾਨ ਦੇ ਕੋਲੋਂ ਪ੍ਰੋਜੈਕਟ ਮੰਗਣ ਕਿ ਭਾਈ ਤੂੰ ਦੱਸ ਕਿਹੜੇ ਕਿਹੜੇ ਕਰਾਉਣੇ ਆ, ਉਹ ਬਹਿ ਕੇ ਬੱਚਿਆਂ ਨੂੰ ਵੰਡਣ, ਉਹਨਾਂ ਦੀ ਜ਼ਿੰਮੇਵਾਰੀ ਲਾਉਣ, ਠੀਕ ਹੈ। ਉਹ ਪ੍ਰੋਜੈਕਟ ਨੂੰ ਇਕੱਠਿਆਂ ਬਹਿ ਕੇ ਤੁਸੀਂ ਆਪਣੀ ਫੈਕਲਟੀ ਮੀਟਿੰਗ ਦੇ ਵਿੱਚ ਫਾਈਨਲਾਈਜ਼ ਕਰੋ, ਫਾਈਨਲਾਈਜ਼ ਕਰਕੇ ਦੱਸੋ ਕੀ ਕੀ ਚੀਜ਼ਾਂ ਦੀ ਜ਼ਰੂਰਤ ਹੈਗੀ ਹੈ ਹੁਣ UG ਲੈਵਲ ਦੇ, ਉਹ ਚੀਜ਼ਾਂ ਤੁਸੀਂ ਇਹ 'ਚ ਮੰਗਾਓ, ਉਸ ਟੀਚਰ ਨੂੰ ਸੈਂਕਸ਼ਨ ਕਰਕੇ ਦਿਓ, ਉਹਦੇ ਨਾਂ 'ਤੇ ਇਸ਼ੂ ਕਰਕੇ ਦਿਓ, ਔਰ ਟੀਚਰ ਉਹਦੇ 'ਚ ਕੰਮ ਕਰੇ, ਬੱਚਿਆਂ ਦੀ ਪ੍ਰੋਜੈਕਟ ਰਿਪੋਰਟ ਤਿਆਰ ਕਰਵਾਏ, ਔਰ ਜੇ ਹੋ ਸਕੇ ਮੈਂ ਕਹਾਂਗਾ ਪੇਪਰ ਜ਼ਰੂਰ ਕੱਢ ਦੇਵੇ,
ਉਹਦੇ ਚ ਬੱਚਿਆਂ ਦਾ ਵੀ ਫਾਇਦਾ ਜੇ, ਟੀਚਰ ਦਾ ਵੀ ਫਾਇਦਾ ਜੇ, ਕੋਆਰਡੀਨੇਟਰ ਦਾ ਵੀ ਫਾਇਦਾ ਜੇ, ਜਿਹਨੇ ਡੀਵੀਟੀ ਚ ਜਾ ਕੇ ਕਹਿਣਾ ਹੈਗਾ ਜੀ ਮੇਰੇ 5 ਪੇਪਰ ਪਬਲਿਸ਼ ਹੋਏ ਜੇ ਬੱਚਿਆਂ ਦੇ। ਇਹ ਕੰਮ ਤੁਸੀਂ ਇਹ ਸ਼ੁਰੂ ਤੋਂ ਹੀ ਕਰ ਲਓ, ਕਿਉਂਕਿ ਅਸੀਂ ਆਪਣੇ ਜਿਹੜੇ 5 ਡਿਪਾਰਟਮੈਂਟ ਆ ਮੇਰੇ ਕੋਲ, ਮੈਂ 5 ਦੇ ਹੈਡਸ ਨੂੰ ਇੱਕ, ਦੇਖੋ ਪਿਆਰ ਮੁਹੱਬਤ ਦੇ ਨਾਲ ਵੀ ਕਹਿ ਦੀਦਾ ਹੈਗਾ, ਲੇਕਿਨ ਕਾਗਜ਼ ਪੱਤਰ ਵੀ ਰੱਖਣੇ ਪੈਂਦੇ। ਆਪਾਂ ਇੱਕ ਨੋਟਿਸ ਭੇਜ ਦੀਦਾ ਵੀ ਤੁਸੀਂ ਆਪਣੇ ਪ੍ਰੋਜੈਕਟ ਤਿਆਰ ਕਰਵਾਓ ਜੀ, ਔਰ ਲਿਸਟ ਜਿਹੜੀ ਹੈ ਸਾਨੂੰ ਦੇ ਦਿਓ। ਕਿਉਂਕਿ ਜਦ ਕੋਆਰਡੀਨੇਟਰ ਨੇ ਆਪਣਾ ਡਾਟਾ ਲੈਣਾ ਸਾਰਿਆਂ ਕੋਲ ਪ੍ਰੈਜੈਂਟੇਸ਼ਨ ਵਾਸਤੇ, ਤੇ ਉਹ ਡਾਟਾ ਫਿਰ ਉਹਦੇ ਕੋਲ ਐਸ ਸੱਚ ਆਇਆ ਹੋਏਗਾ, ਉਹ ਡਾਟੇ ਦੇ ਵਿੱਚ ਵਜਨ ਹੋਏਗਾ, ਤੇ ਤੁਸੀਂ ਉੱਥੇ ਜਾ ਕੇ ਕੋਈ ਗੱਲ ਕਰ ਪਾਓਗੇ। ਉਹਦੇ ਲਈ ਤੁਸੀਂ ਇੱਥੇ ਬਜਟ ਹੈਡ ਰੱਖ ਸਕਦੇ ਅਲੈਦਾ, ਅਦਰਵਾਈਜ਼ ਤਾਂ ਕੰਜ਼ੂਮੇਬਲ ਦੇ ਵਿੱਚ ਵੀ ਅੰਡਰਸਟੂਡ ਹੋ ਜਾਏਗਾ, ਪਰ ਮੈਨੂੰ ਲੱਗਦਾ ਅਲੈਦਾ ਰੱਖ ਦੋਗੇ ਨਾ ਥੋੜਾ ਜਿਹਾ ਉਹਦਾ ਜ਼ਿਆਦਾ ਇੰਪੈਕਟ ਹੋ ਜਾਏਗਾ, ਇੰਪੈਕਟਫੁਲ ਰਹੇਗਾ, ਤੇ ਉਹ ਤੁਸੀਂ ਕਰ ਸਕਦੇ ਹੋ। ਉਹ ਤੁਸੀਂ ਦੱਸ ਵੇਖ ਲਓ ਤੁਸੀਂ ਕਿੰਨੇ ਕੁ ਪ੍ਰੋਜੈਕਟ ਤੁਸੀਂ ਲੈ ਸਕਦੇ ਹੈਗੇ। ਇਸੇ ਤਰੀਕੇ ਨਾਲ ਸਰ ਐਡੀਸ਼ਨਲ ਐਕਸਟੈਂਸ਼ਨ ਪ੍ਰੈਕਟੀਕਲ ਨਾਂ ਦੀ ਇੱਕ ਟਰਮੀਨੋਲੋਜੀ ਇਹਨਾਂ ਨੇ ਦਿੱਤੀ ਹੈ ਡੀਬੀਟੀ ਇਸ ਸਕੀਮ ਦੇ ਵਿੱਚ। ਪ੍ਰੋਜੈਕਟ ਤੋਂ ਇਲਾਵਾ ਤੁਹਾਡੇ ਕਰੀਕੁਲਮ ਦੇ ਵਿੱਚ ਹਰ ਟੀਚਰ ਆਪਣਾ ਆਪਣਾ ਪੇਪਰ ਪੜ੍ਹਾਉਂਦਾ ਗਿਆ, ਹਰ ਟੀਚਰ ਨੂੰ ਪਤਾ ਹੈ ਕਿ ਮੇਰੇ ਪੇਪਰ ਦੇ ਵਿੱਚ ਇਹ 5-7 ਪ੍ਰੈਕਟੀਕਲ ਸਿਲੇਬਸ ਦੇ ਵਿੱਚ ਮੈਂਸ਼ਨ ਜਿਹੜੇ ਨੇ ਉਹ ਕੀਤੇ ਹੈਗੇ ਆ। ਉਹਨਾਂ ਤੋਂ ਇਲਾਵਾ ਮੰਨ ਲਓ ਕੋਈ ਕੰਸੈਪਟ ਅਗਰ ਥਿਊਰੀ ਦੇ ਵਿੱਚ ਹੈਗਾ ਔਰ ਉਹਦਾ ਪ੍ਰੈਕਟੀਕਲ ਨਹੀਂ ਹੈਗਾ, ਤੁਸੀਂ ਉਹਦਾ ਪ੍ਰੈਕਟੀਕਲ ਸਰ ਕਰਵਾ ਸਕਦੇ, ਪਹਿਲੀ ਗੱਲ। ਸਗੋਂ ਉਹਨੂੰ ਅਸੀਂ ਕਹਿ ਦਿੰਦੇ ਹਾਂ ਐਕਸਟੈਂਸ਼ਨ ਪ੍ਰੈਕਟੀਕਲ, ਪਲੱਸ ਜਿਹਦਾ ਤੁਹਾਡੇ ਕੋਲ ਪ੍ਰੈਕਟੀਕਲ ਦਿੱਤੇ ਹੈਗੇ ਹੈ, ਕਈ ਵਾਰੀ ਉਸ ਪ੍ਰੈਕਟੀਕਲ ਦੇ ਨਾਲ ਇੱਕ ਹੋਰ ਪ੍ਰੈਕਟੀਕਲ ਜੁੜਦਾ ਹੁੰਦਾ ਲੇਕਿਨ ਸਿਲੇਬਸ 'ਚ ਨਹੀਂ ਦਿੱਤਾ ਦਾ, ਤੁਸੀਂ ਉਹ ਕਰਾ ਲਓ, ਦੈਟ ਇਜ਼ ਕਾਲਡ ਐਜ਼ ਐਕਸਟੈਂਸ਼ਨ ਪ੍ਰੈਕਟੀਕਲ। ਬਹੁਤੇ ਲੰਬਾ ਚੌੜਾ ਲੋਡ ਨਹੀਂ ਹੈਗੀ, ਇੱਕ ਹਰ ਇੱਕ ਟੀਚਰ ਕੋਲ ਇੱਕ ਇੱਕ ਪੇਪਰ ਹੈ। ਮੈਨੂੰ ਲੱਗਦਾ ਜੇ 4 ਪੇਪਰ ਇੱਕ ਕਲਾਸ 'ਚ ਹੈ, ਸਾਰੇ ਟੀਚਰ ਇੱਕ ਇੱਕ ਵੀ ਕਰਵਾ ਲੈਂਦੇ ਨਾ ਪ੍ਰੈਕਟੀਕਲ ਇੱਦਾਂ ਦਾ, ਤੇ 4 ਪ੍ਰੈਕਟੀਕਲ ਤੁਹਾਡੇ ਹੋ ਜਾਂਦੇ ਸਰ ਇੱਕ ਕਲਾਸ ਦੇ ਫਸਟ ਈਅਰ ਦੇ, ਇੱਦਾਂ ਹੀ 4 ਸੈਕਿੰਡ ਈਅਰ ਦੇ, ਇੱਦਾਂ ਹੀ 4 ਫਾਈਨਲ ਈਅਰ ਦੇ, ਤੁਹਾਡੇ ਕੋਲ ਟੋਟਲ ਨੰਬਰ ਆ ਜਾਣਾ 12। ਤੁਸੀਂ ਇਹ ਵੇਖੋ ਇੱਦਾਂ ਹੀ ਤੁਹਾਡੇ ਪ੍ਰੋਜੈਕਟ ਹੈਗੇ ਆ। ਇਹ ਦੋਨੋਂ ਚੀਜ਼ਾਂ ਦੇ ਉੱਪਰ ਮੇਰੀ ਰਿਕੁਐਸਟ ਹੈ ਹੈੱਡ ਸਹਿਮਾਨ ਤੇ ਪੂਰੀ ਫੈਕਲਟੀ, ਅਗਰ ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਸਾਰੀ ਸਾਡੀ ਫੈਕਲਟੀ ਅਨਰਜੈਟਿਕ ਹੈ, ਫਿਰ ਤੇ ਮੈਨੂੰ ਕਹਿਣ ਦੀ ਲੋੜ ਨਹੀਂ ਹੈ। ਜੇ ਤੇ ਸੀਰੀਅਸਲੀ ਪਹਿਲਾਂ ਹੀ ਰੋਡ ਮੈਪ ਤਿਆਰ ਕਰ ਲਿਆ ਜਾਏ ਤੇ ਡਾਕਟਰ ਸਾਹਿਬ ਮੈਨੂੰ ਲੱਗਦਾ ਕਿ ਸਟਾਰ ਸਟੇਟਸ ਤੋਂ ਤੁਸੀਂ ਜ਼ਿਆਦਾ ਦੂਰ ਨਹੀਂ ਰਹੋ। ਸਰ ਇੱਕ ਪੁਆਇੰਟ ਸੀਗਾ ਜੀ, ਪਰ ਜਿਸ ਤਰ੍ਹਾਂ ਪ੍ਰੋਜੈਕਟਸ ਦੀ ਗੱਲ ਹੈ, ਫਿਲਹਾਲ ਕੋਵਿਡ-19 ਕਰਕੇ ਪ੍ਰੋਜੈਕਟਸ ਪ੍ਰੈਕਟੀਕਲੀ ਪੋਸੀਬਲ, ਪ੍ਰੋਜੈਕਟਸ ਦੀ ਜਿਹੜੀ ਗੱਲ ਹੈ ਸਰ ਜੀ, ਸਰ ਜਿਹੜੇ ਪ੍ਰੈਕਟੀਕਲ ਪ੍ਰੋਜੈਕਟਸ ਹੈਗੇ ਆ ਜਾਂ ਰਿਸਰਚ ਪ੍ਰੋਜੈਕਟਸ ਹੈ, ਤਾਂ ਉਹ ਸਰ ਜਿਵੇਂ ਇਸ ਸਾਲ ਤਾਂ ਪੋਸੀਬਲ ਹੀ ਨਹੀਂ ਹੋ ਪਾਉਣੇ, ਤਾਂ ਉਹਦੇ ਚ ਤੁਸੀਂ ਇਹਦੇ ਵਿੱਚ ਬੱਚਿਆਂ ਨੂੰ ਥਰੈਟੀਕਲ ਪ੍ਰੋਜੈਕਟ ਚ ਆਦੇ ਲਾਓ ਨਾ, ਤੁਹਾਡੀ ਥਰੈਟੀਕਲ ਫਿਜ਼ਿਕਸ ਹੈਗੀ ਹੈ, ਥਰੈਟੀਕਲ ਹਰ ਸਬਜੈਕਟ ਚ ਹੈ, ਥਰੈਟੀਕਲ ਕੈਮਿਸਟਰੀ ਵੀ ਹੈਗੀ। ਬੱਚਾ ਤੁਸੀਂ ਬੱਚਿਆਂ ਕੋਲ ਰਿਵਿਊ ਪੇਪਰ ਲਿਖਾਓ ਨਾ, ਨਾਲੇ ਉਹਨਾਂ ਕੋਲ ਥਰੈਟੀਕਲ ਪ੍ਰੋਜੈਕਟ ਕਰਵਾਓ। ਜੇ ਉਹ ਮੰਨ ਲਓ ਡਰਾਈ ਲੈਬ ਨਾਲ ਰਿਲੇਟਡ ਕੋਈ ਕੰਮ ਹੋ ਸਕਦਾ ਵਾ, ਬੱਚੇ ਉਹ ਕਰ ਸਕਦੇ ਤੇ ਉਹ ਕਰ, ਅਦਰਵਾਈਜ਼ ਮੈਨੂੰ ਲੱਗਦਾ ਥਰੈਟੀਕਲ ਤੁਸੀਂ ਕੁਛ ਤੇ ਹੋਇਆ ਹੋਏ ਬੈਟਰ, ਮਤਲਬ ਸਮਥਿੰਗ ਇਜ਼ ਬੈਟਰ ਦੈਨ ਨਥਿੰਗ। ਤੁਸੀਂ ਕੱਲ ਨੂੰ ਸਾਲ ਬਾਅਦ ਜਦੋਂ ਪ੍ਰੋਗਰੈਸ ਰਿਪੋਰਟ ਭੇਜਣੀ ਹੈ ਤੇ ਕੁਛ ਉਹਦੇ ਵਿੱਚ ਤੇ ਆਏ, ਉਹ ਤੁਸੀਂ ਆਪਣੀ ਫੈਕਲਟੀ ਬੈਠ ਕੇ ਤੇ ਡਿਸਾਈਡ ਕਰ ਲਓ। ਸਰ ਜਿਸ ਤਰ੍ਹਾਂ ਤੁਸੀਂ ਪ੍ਰੋਜੈਕਟਸ ਦੀ ਗੱਲ ਹੈ, ਤਾਂ ਅਸੀਂ ਜ਼ਿਆਦਾ ਜਿਹੜੇ ਪ੍ਰੋਜੈਕਟਸ ਹੈ ਸਰਵੇ, ਜਿਸ ਤਰ੍ਹਾਂ ਸੀਗਾ ਕਿ ਨੋਇਜ਼ ਸਰਵੇ ਜਾਂ ਰੇਡੀਏਸ਼ਨ ਲੈਵਲ, ਜੋ ਮੋਬਾਈਲ ਰੇਡੀਏਸ਼ਨ ਦਾ ਹਨਾ ਟਾਵਰ ਦਾ ਹੈਗਾ, ਉਹ ਕਿੰਨਾ ਕਿੰਨਾ ਹੈਗਾ ਏਰੀਏ ਦੇ ਵਿੱਚ। ਇਸ ਤਰ੍ਹਾਂ 2-4 ਕੁ ਪ੍ਰੋਜੈਕਟ ਸੀ ਸਾਡੇ ਕੋਲ, ਅਸੀਂ ਉਦੋਂ ਪਲੈਨ ਆਊਟ ਕੀਤੇ। ਐਂਡ ਜ਼ਿਆਦਾ ਪ੍ਰੋਜੈਕਟਸ ਕੀ ਹੈ ਕਿ ਜਿਸ ਤਰ੍ਹਾਂ ਵਰਕਿੰਗ ਮਾਡਲ ਹੈ ਜਾਂ ਇਸ ਤਰ੍ਹਾਂ ਜਿਵੇਂ ਸਾਇੰਸ ਫੇਅਰ 'ਚ ਆਪਾਂ ਪ੍ਰੈਜੈਂਟ ਕਰਦੇ ਹਾਂ ਬੱਚਿਆਂ ਦੇ ਪ੍ਰੋਜੈਕਟ, ਇਸ ਤਰ੍ਹਾਂ ਕੀਤੇ ਹੋਏ ਆ, ਪਰ ਉਹ ਅਗਰ ਅਸੀਂ ਆਪਾਂ ਬਾਵਾਂਗੇ ਉਹਨਾਂ ਨੂੰ ਯੂਜ਼ ਕਰਾਂਗੇ ਤਾਂ ਉਹ ਉੱਥੇ ਐਕਸੈਪਟ ਹੋ ਜਾਣਗੇ ਕਿ ਉਹਦੇ ਰਿਸਰਚ ਪ੍ਰੋਜੈਕਟਸ ਵੀ ਉਹਨਾਂ ਨੇ ਕੰਸਿਡਰ ਕਰਨੇ ਆ। ਬਿਲਕੁਲ ਸਰ, ਇਹ ਰਿਸਰਚ ਪ੍ਰੋਜੈਕਟ ਤੇ ਡਿਫਰੈਂਟ ਹੈ। ਰਿਸਰਚ ਪ੍ਰੋਜੈਕਟ ਹੈ ਕਿ ਤੁਸੀਂ ਬੱਚਿਆਂ ਨੂੰ ਕੋਈ ਛੋਟਾ ਜਿਹਾ ਪ੍ਰੋਬਲਮ ਦਿੱਤੀ ਹੈ ਤੇ ਬੱਚਾ ਉੱਤੇ ਕੰਮ ਕਰ ਰਿਹਾ ਹੈ, ਉਹਦੇ ਲਈ ਮੈਂ ਬਿਹਤਰ ਤੁਹਾਨੂੰ ਵੇ ਆਊਟ ਇਹੀ ਦੱਸਾਂਗਾ ਕਿ ਅਸੀਂ ਤੇ ਜਦੋਂ ਕੰਡੀਸ਼ਨਸ ਨੋਰਮਲ ਹੈਗੀਆਂ ਸੀ, ਅਸੀਂ ਬੱਚਿਆਂ ਦਾ ਮਿਕਸ ਗਰੁੱਪ ਬਣਾ ਲੈਂਦੇ ਸੀ, ਫਸਟ ਈਅਰ ਦਾ ਬੱਚਾ ਵੀ ਲੈ ਲਿਆ, ਸੈਕਿੰਡ ਈਅਰ ਦਾ ਵੀ ਲੈ ਲਿਆ, ਫਾਈਨਲ ਈਅਰ ਦਾ ਵੀ ਬੱਚਾ ਲੈ ਲਿਆ। ਉਸ ਤੋਂ ਬਾਅਦ ਅਸੀਂ ਕੋਸ਼ਿਸ਼ ਇਹ ਕਰਦੇ ਸੀ ਵੀ ਉਹ ਗਰੁੱਪ ਨੂੰ ਇੱਕ ਟੀਚਰ ਦੇ ਦਿੱਤਾ, ਦੇਣਾ ਹੀ ਪੈਣਾ ਹੈਗਾ, ਉਹ ਸਾਰਾ ਉਹਨਾਂ ਨੂੰ ਗਾਈਡ ਕਰੇ ਜੋ ਵੀ ਕੰਮ ਹੈਗਾ। ਟਾਈਮ ਦੇਖੋ, ਬੜੀ ਸਿੰਪਲ ਜੀ ਗੱਲ ਹੈ ਸਰ, ਮੈਂ ਤਾਂ ਇੱਕੋ ਗੱਲ ਨੂੰ ਮੰਨ ਕੇ ਚੱਲਣਾ ਹੈਗਾ, ਦੇਖੋ ਬੀਇੰਗ ਟੀਚਰ ਠੀਕ ਹੈ,
ਤੁਹਾਡੇ ਮਨਾਂ 'ਚ ਬਾਕੀਆਂ ਦੇ ਮਨਾਂ 'ਚ ਸਵਾਲ ਜ਼ਰੂਰ ਆਉਂਦਾ ਹੋਏਗਾ ਵੀ ਟਾਈਮ ਕਿੱਥੋਂ ਕੱਢਣਾ ਕਿਉਂਕਿ ਅੰਡਰ ਗ੍ਰੈਜੂਏਟ ਲੈਵਲ ਦੇ ਉੱਤੇ ਕੋਈ ਏਦਾਂ ਦਾ ਪੇਪਰ ਵੀ ਨਹੀਂ ਹੈਗਾ ਜਾਂ ਕੋਈ ਏਦਾਂ ਦਾ ਇਨ ਟਰਮ ਪ੍ਰੋਜੈਕਟ ਵੀ ਨਹੀਂ ਹੈਗਾ ਸਾਡੀ ਅੰਡਰ ਗ੍ਰੈਜੂਏਸ਼ਨ ਦੇ ਵਿੱਚ ਸਰ ਮੈਂ ਤੁਹਾਨੂੰ ਦੱਸਾਂ ਜੇ ਮਾਫ਼ ਕਰਨਾ ਅਸੀਂ ਕੰਮ ਕਰਨਾ ਹੈ ਨਾ ਤਾਂ ਟਾਈਮ ਨਿਕਲ ਹੀ ਆਉਣਾ ਅਸੀਂ ਵੀ ਜਦੋਂ ਕੰਮ ਕਰਨ ਬੈਠੇ ਸੀ ਅਸੀਂ ਜਦੋਂ ਟਾਈਮ ਦੇ ਉੱਤੇ ਅਸੀਂ ਵਰਕਆਊਟ ਕੀਤਾ ਨਾ ਅਸੀਂ ਦੇਖਿਆ ਵੀ ਕਈ ਏਦਾਂ ਦੇ ਪ੍ਰੈਕਟੀਕਲ ਕਲਾਸਿਸ ਹੈਗੀਆਂ ਨੇ ਜਿਹਦੇ ਵਿੱਚ ਪ੍ਰੈਕਟੀਕਲ ਨਾ ਜ਼ਰੂਰ ਹੈ ਲੇਕਿਨ ਉਹ ਥਰੈਟੀਕਲ ਕੰਮ ਹੀ ਹੈ ਸਰ ਤੇ ਕਿਉਂ ਨਾ ਬੱਚਿਆਂ ਨੂੰ ਉਸ ਟਾਈਮ ਤੇ ਫ੍ਰੀ ਕਰ ਦਈਏ ਅਸੀਂ ਜਾਂ ਅਸੀਂ ਬੱਚਿਆਂ ਦੇ ਲਈ ਕਾਮਨ ਟਾਈਮ ਸਲੋਟ ਲੱਭੀਏ ਜਿਹ 'ਚ ਬੱਚਿਆਂ ਨੂੰ ਅਸੀਂ ਫ੍ਰੀ ਕਰ ਸਕੀਏ ਅਸੀਂ ਬੜੇ ਤੁਸੀਂ ਕਹਿ ਲਓ ਵੀ ਤਰੀਕੇ ਦੇ ਨਾਲ ਬੱਚਿਆਂ ਨੂੰ ਥੋੜਾ ਤਾਂ ਛੋਟੀ ਪ੍ਰੋਬਲਮ ਦੇਣੀ ਅਸੀਂ ਕਿ ਬਹੁਤਾ ਵੱਡਾ ਕੰਮ ਨਹੀਂ ਉਹਨੂੰ ਦੇਣਾ ਹੈਗਾ ਕਿ ਜਿਹਦਾ ਉਹ ਓਨੇ ਕੁ ਟਾਈਮ ਦੇ ਵਿੱਚ ਉਹ ਕਰ ਵੀ ਸਕਣ 6 ਮਹੀਨੇ ਲਾ ਕੇ ਕਰ ਲੈਣ ਠੀਕ ਹੈ ਨਾ ਈਵਨ ਪੂਰਾ 2 ਸਮੈਸਟਰ ਲਾ ਕੇ ਕਰ ਲੈਣ ਸਾਨੂੰ ਕੋਈ ਦਿੱਕਤ ਨਹੀਂ ਹੈਗੀ ਪਰ ਤੁਹਾਡੇ ਕੋਲ ਰਿਸਰਚ ਪ੍ਰੋਜੈਕਟ ਇੱਕ ਕੁਆਲਿਟੀ 7-8-10 ਜਿੰਨੇ ਵੀ ਤੁਸੀਂ ਬਣਾ ਸਕੋ 5-7 ਜਿੰਨੇ ਵੀ ਬਣਾ ਸਕੋ ਤੁਸੀਂ ਉਹ ਜ਼ਰੂਰ ਬਣਾਓ ਜਿਹਦੇ ਦੂਜੇ ਹੈਗੇ ਆ ਮੈਨੂੰ ਲੱਗਦਾ ਚੀਜ਼ਾਂ ਤੁਸੀਂ ਡਿਸਕਸ ਮੇਰੇ ਨਾਲ ਕਰ ਰਹੇ ਹੋ ਉਹਨਾਂ ਉਹ ਆਪਾਂ ਰਿਸਰਚ ਪ੍ਰੋਜੈਕਟ ਨਾਲ ਉਹਨੂੰ ਰਿਲੇਟ ਨਹੀਂ ਕਰ ਸਕਦੇ ਜਿਹਦਾ ਤੁਸੀਂ ਸਰਵੇ ਬੇਸ ਕਰ ਰਹੇ ਹੋ ਪ੍ਰੋਜੈਕਟ ਉਹ ਵੀ ਰਿਸਰਚ ਪ੍ਰੋਜੈਕਟ ਨੇ ਪਰ ਅੱਜ ਦੀ ਡੇਟ 'ਚੋਂ ਸਰਵੇ ਹੋ ਵੀ ਨਹੀਂ ਸਕਦਾ ਸਰ ਠੀਕ ਹੈ ਨਾ ਮੈਂ ਕਹਿੰਦਾ ਤੁਸੀਂ ਬੱਚਿਆਂ ਨੂੰ ਤੁਸੀਂ ਫਿਜ਼ਿਕਸ ਕੈਮਿਸਟਰੀ ਬੜੇ ਤਰੀਕੇ ਨਾਲ ਕਰ ਸਕਦੇ ਹੋ ਤੁਸੀਂ ਬੱਚਿਆਂ ਦੀ ਸਟੈਟ ਨਾਲ ਰਿਲੇਟਡ ਕੋਈ ਲਵਾਓ ਨਾ ਇਹਨਾਂ ਦੀ ਵਰਕਸ਼ਾਪ ਡਾਟਾ ਅਨਾਲਿਸਿਸ ਕਿੱਦਾਂ ਕਰਨਾ ਮੈਟਾ ਅਨਾਲਿਸਿਸ ਕਿੱਦਾਂ ਕਰਨਾ ਬੱਚੇ ਬੈਠੇ ਬੈਠੇ 5 ਪੇਪਰਾਂ ਦਾ ਅਨਾਲਿਸਿਸ ਹੀ ਕਰ ਲੈਣ ਉਹੀ ਬਹੁਤ ਹੈਗਾ ਉਹ ਹੋ ਸਕਦਾ ਸਰ ਤੁਸੀਂ ਮੰਨ ਲਓ ਤੁਸੀਂ 10 ਇਦਾਂ ਦੇ ਤਿਆਰ ਕਰਦੇ ਹੋ ਤੇ 10 ਦੇ ਵਿੱਚੋਂ 2-3 ਤੇ ਸਕਸੈਸਫੁਲ ਹੋ ਜਾਣਗੇ ਤੁਹਾਡੇ ਲਈ ਡਾਟਾ ਬਣ ਗਿਆ ਤੁਹਾਡੇ ਕੋਲ ਡਾਟਾ ਆ ਗਿਆ ਇਹ ਚੀਜ਼ ਹੈ ਸਰ ਜਿਸ ਤਰ੍ਹਾਂ SOP ਦੀ ਗੱਲ ਕੀਤੀ ਸੀ ਤੁਸੀਂ ਨਾ ਜੀ SOP ਦਾ ਰਿਗਾਰਡਿੰਗ ਸਰ ਥੋੜੀ ਜਿਹੀ ਇੱਕ ਕਨਫਿਊਜ਼ਨ ਹੈ ਕਿ SOP ਇੱਕ ਤਾਂ ਜੋ ਅਸੀਂ ਐਡੀਸ਼ਨਲ ਪ੍ਰੈਕਟੀਕਲਸ ਸੁਜੈਸਟ ਕੀਤੇ ਜਾਂ ਪ੍ਰਪੋਜ਼ ਕੀਤੇ ਹੈ ਉਹਨਾਂ ਦੀ SOP ਬਣਾਉਣੇ ਤਾਂ ਉਹ SOP ਆਲਰੇਡੀ ਅਗਰ ਉਹ ਪ੍ਰੈਕਟੀਕਲ ਦੇ SOP ਆਲਰੇਡੀ ਕਿਸੇ ਹੋਰ ਯੂਨੀਵਰਸਿਟੀ ਜਾਂ ਕਿਤੇ ਹੋਰ ਸਾਨੂੰ ਆਲਰੇਡੀ ਪਬਲਿਸ਼ਡ ਅਵੇਲੇਬਲ ਹੈ ਤਾਂ ਆਪਾਂ ਉਹ ਐਜ਼ ਇਟ ਇਜ਼ ਯੂਜ਼ ਕਰ ਸਕਦੇ ਹਾਂ ਬਿਲਕੁਲ ਸਰ ਕੋਈ ਦਿੱਕਤ ਨਹੀਂ ਦੇਖੋ ਦੋ ਚੀਜ਼ਾਂ ਨੇ ਇੱਕ ਹੈਗੀ ਹੈ ਕਿ ਤੁਸੀਂ ਤੁਹਾਡੀ ਆਪਣੀ ਇਨੋਵੇਟਿਵ ਤੁਸੀਂ ਕਹਿ ਲਓ ਸਟਰੈਂਥ ਕਿ ਤੁਸੀਂ ਕੁਝ ਆਪਣੇ ਇਨਡਾਈਜੀਨੀਅਸ ਜਾਂ ਇਨ ਹਾਊਸ ਤੁਸੀਂ ਆਪਣੀਆਂ ਸਟੈਂਡਰਡਾਈਜ਼ ਪ੍ਰੋਟੋਕਾਲਸ ਡਿਵੈਲਪ ਕੀਤੀਆਂ ਵਿਚ ਇਜ਼ ਡਿਫਰੈਂਟ ਫਰੋਮ ਅਦਰਸ ਜਿਹਦੇ ਲੋਕੀ ਯੂਜ਼ ਕਰ ਰਹੇ ਹੈਗੇ ਠੀਕ ਹੈ ਉਸ ਤੋਂ ਇਲਾਵਾ ਜੇ ਤੁਹਾਨੂੰ ਕੋਈ 5-10-15% ਜੇ ਇੱਦਾਂ ਦੇ ਚੀਜ਼ਾਂ ਮਿਲ ਜਾਂਦੀਆਂ ਨੇ ਕਿਸੇ ਦੂਸਰੀ ਯੂਨੀਵਰਸਿਟੀਜ਼ ਤੋਂ ਤੁਸੀਂ ਬਿਲਕੁਲ ਉਹ ਲੈ ਸਕਦੇ ਹੈਗੇ ਹੋ ਤੁਸੀਂ ਨਾਲ ਰੈਫਰੈਂਸ ਦੇਣਾ ਕਿ ਆਪਾਂ ਇਹਦਾ ਲਿੱਤਾ ਹੈਗਾ ਤੁਸੀਂ ਉਹਨੂੰ ਆਪਣੇ SOP 'ਚ ਇਨਕਲੂਡ ਕਰ ਸਕਦੇ ਹੈਗੇ ਹੋ ਜੇ ਕੋਈ ਚੰਗੀ ਚੀਜ਼ ਹੈ ਉਹਨੂੰ ਆਪਾਂ ਬਿਲਕੁਲ ਅਡੋਪਟ ਕਰਾਂਗੇ ਸਰ ਉਹ ਅਡੋਪਟ ਕਰਨੀ ਵੀ ਚਾਹੀਦੀ ਹੈਗੀ ਉਹਦੇ 'ਚ ਕੋਈ ਉਹਨਾਂ ਨੂੰ ਇਤਰਾਜ਼ ਵੀ ਨਹੀਂ ਹੋਏਗਾ ਤੁਸੀਂ ਕਰ ਸਕਦੇ SOP ਜਿੰਨੇ ਵੀ ਆਪਾਂ ਬਣਾਉਣੇ ਆ ਸਾਰੇ ਆਪਾਂ ਵੈਬਸਾਈਟ ਤੇ ਅਪਲੋਡ ਕਰਨੇ ਆ ਕਿਉਂਕਿ ਉੱਥੇ 21 ਨੰਬਰ ਬਿਲਕੁਲ ਸਰ ਬਿਲਕੁਲ ਤੁਸੀਂ ਇੱਕ ਛੋਟਾ ਜਿਹਾ ਕੰਮ ਇਹ ਕਰ ਲੈਣਾ ਤੁਸੀਂ ਆਪਣਾ ਪ੍ਰਿੰਸੀਪਲ ਸਾਹਿਬਾਨ ਨਾਲ ਗੱਲ ਕਰਕੇ ਜਿਹਦੀ ਤੁਹਾਡੀ ਕਾਲਜ ਦੀ ਵੈਬਸਾਈਟ ਆ ਉਹਦੇ ਵਿੱਚ ਇੱਕ ਵੈਬ ਲਿੰਕ ਕਹਿ ਲਓ ਜਾਂ ਵੈਬ ਡੋਮੇਨ ਨੂੰ ਆਪਾਂ ਕਹਿ ਦਿੰਦੇ ਹਾਂ DBT ਸਟਾਰ ਕਾਲਜ ਸਕੀਮ ਦਾ ਬਣਾ ਲਿਓ ਉਹਦੇ ਵਿੱਚ ਤੁਸੀਂ ਆਪਣੀ ਸਾਰੀਆਂ ਐਕਟੀਵਿਟੀਜ਼ ਦੇ ਬਾਰੇ ਡਿਟੇਲ ਪਾ ਲਿਓ ਇੱਦਾਂ ਹੀ ਆਪਣੇ ਜਿਹੜੇ SOPs ਹੈਗੇ ਨੇ ਉਹਨਾਂ ਦੀ ਫੋਟੋ ਗੈਲਰੀਜ਼ ਬਣਾ ਲਿਓ ਕਿ ਜਿਹਦੀ ਜਿਹਦੀ ਈਵੈਂਟ ਹੋਈ ਹੈਗੀ ਹੈ ਠੀਕ ਹੈ ਨਾ ਉੱਤੇ ਇੱਦਾਂ ਦੀ ਆਪਣੀ ਸਟਾਰ ਕਾਲਜ ਸਕੀਮ ਦੇ ਨਾਲ ਰਿਲੇਟਡ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਤੁਸੀਂ ਉਹ ਪਾ ਸਕਦੇ ਹੋ ਅੱਛਾ ਸਰ ਇੱਥੇ ਨਾ ਇੱਕ ਮੈਂ ਛੋਟਾ ਜਿਹਾ ਤੁਹਾਡਾ ਧਿਆਨ ਦਵਾਉਣਾ ਚਾਹਾਂਗਾ ਜਿਹਦਾ ਮੈਂ ਅੱਜ ਸਵੇਰੇ ਹੀ ਦੇਖਿਆ ਤੁਹਾਡੇ ਨਾ ਲੈਟਰ ਪੈਡ ਦੇ ਉੱਤੇ ਸਟਾਰ ਕਾਲਜ ਸਟੇਟਸ ਲਿਖਿਆ ਦਾ ਵਰਡ ਇਹ ਸਰ ਠੀਕ ਕਰਾ ਲਿਓ ਇਹ ਨਾ ਦੋ ਕੁ ਕਾਲਜਿਸ ਦੀ ਨਾ ਉੱਥੇ ਮੈਂ ਪੰਜਾਬੀ ਚ ਕਹਾਂ ਵੀ ਬੜੀ ਚੰਗੇ ਤਰੀਕੇ ਨਾਲ ਉਹਨਾਂ ਨੇ ਕਲਾਸ ਲਾਈ ਹੈਗੀ ਹੈ ਤੇ ਉਹ ਥੋੜਾ ਜਿਹਾ ਤੁਸੀਂ ਦੇਖ ਲਿਓ ਇਹ ਮੈਨੂੰ ਲੱਗਦਾ ਲੈਟਰ ਪੈਡ ਤੋਂ ਸਰ ਇਹ ਥੋੜਾ ਜਿਹਾ ਅਗਰ ਠੀਕ ਕਰਵਾ ਲਿਓ ਜਾਂ ਏਦਾਂ ਦੀ ਲੈਟਰ ਕਿਤੇ DBT ਵੱਲ ਕੋਈ ਤੁਸੀਂ ਭੇਜ ਦਿਓ ਤਾਂ ਉੱਥੇ ਨਾ ਭੇਜਿਓ ਡਿਫਰੈਂਸ ਕੀ ਹੈਗਾ ਉਹ ਫਿਰ ਏਦਾਂ ਦੀਆਂ ਗੱਲਾਂ ਕਹਿਣ ਲੱਗ ਪੈਂਦੇ ਕੋਈ ਗੱਲ ਨੀ ਤੁਸੀਂ ਦੇਖ ਲਿਓ ਐਸ ਪਲੇਟਫਾਰਮ ਤੇ ਮੈਂ ਗੱਲ ਡਿਸਕਸ ਕਰ ਰਿਹਾ ਹਾਂ ਠੀਕ ਹੈ ਸਰ ਠੀਕ ਹੈ ਹਾਂ ਮੇਰੇ ਵੀ ਧਿਆਨ ਤੇ ਸਰ ਮੈਂ ਪ੍ਰਿੰਸੀਪਲ ਸਰ ਦੇ ਧਿਆਨ ਤੇ ਆਪਸੀ ਕਰ ਲਏ ਠੀਕ ਹੈ ਬਹੁਤ ਵਧੀਆ ਬਹੁਤ ਵਧੀਆ ਅਸੀਂ ਨੈਕਸਟ ਟਾਈਮ ਤੱਕ ਧਿਆਨ ਰੱਖਾਂਗੇ ਜੇ ਭੇਜ ਚੁੱਕਿਆ ਵੈਸੇ ਜੇ ਕੋਈ ਆਉਣਾ ਹੈ ਤਾਂ ਹੁਣ ਇੱਕ ਵਾਰ ਕੋਈ ਗੱਲ ਨਹੀਂ ਧਿਆਨ ਰੱਖੀ
ਆਪਣੇ ਬਹੁਤ ਵਧੀਆ ਡਿਸਕਸ਼ਨ ਚੱਲ ਰਹੀ ਹੈ ਸਰ, ਬੜਾ ਵਧੀਆ ਤੁਸੀਂ ਪੁਆਇੰਟਸ ਦੱਸਿਆ ਹੈ। ਮੈਨੂੰ ਪਤਾ ਨਹੀਂ ਮੈਂ ਜ਼ਿਆਦਾ ਟਾਈਮ ਨਾ ਲੈਂਦਾ ਹੋਵਾਂ, ਪਰ ਚਲੋ ਮੇਰੀ ਕੋਸ਼ਿਸ਼ ਹੈ ਕਿ ਮੈਂ ਸਾਰਾ ਅਨਫੋਲਡ ਕਰਾਂ। ਐਕਚੁਅਲੀ ਮੈਨੂੰ ਨਹੀਂ ਟਾਈਮ ਜ਼ਿਆਦਾ ਲੱਗ ਰਿਹਾ, ਤੁਹਾਨੂੰ ਵੀ ਲੱਗੂਗਾ ਕਿਉਂਕਿ ਤੁਹਾਡਾ ਵੀ ਇਸ ਦੇ ਫੀਲਡ ਹੈ। ਤਾਂ ਬਾਕੀ ਚਲੋ ਕਿਤੇ ਇਹ ਨਾ ਲੱਗ ਰਿਹਾ ਹੋਵੇ ਆਪਾਂ ਬੋਰ ਨਾ ਕਰੀ ਜਾਂਦੇ ਰਹੀਏ, ਆਪਾਂ ਥੋੜਾ ਇਹਨੂੰ ਮੈਂ ਉਹੀ ਕਹਿ ਰਿਹਾ ਹੈਗਾ, ਬਿਲਕੁਲ ਥੋੜਾ ਫਾਸਟ ਕਰਦੇ ਹਾਂ, ਥੋੜਾ ਫਾਸਟ ਕਰ ਦਈਏ ਸਰ, ਹੈ ਨਾ ਸਰ। ਜਿਹੜਾ ਫਿਫਥ ਪੁਆਇੰਟ ਹੈ, ਮੈਨੂੰ ਲੱਗਦਾ ਸਰ ਤੁਹਾਡਾ ਜਿਹੜਾ ਪਹਿਲਾ ਪੇਜ ਹੈ ਨਾ ਉਹ ਆਲਮੋਸਟ ਡਨ ਹੈ। ਤੁਸੀਂ ਲਿਖਿਆ ਕਿ ਬੁੱਕਸ ਪਰਚੇਜ਼ ਕਰ ਸਕਦੇ ਹੋ ਆਰਜੀ ਦੇ ਵਿੱਚ, ਰੈਕਰਿੰਗ ਦੇ ਵਿੱਚ, ਸਰ ਜ਼ਰੂਰ ਕਰੋ। ਬੁੱਕਸ ਪਰਚੇਜ਼ ਤਾਂ ਕਰ ਸਕਦੇ ਹਾਂ, ਬਟ ਬੁੱਕਸ ਨੂੰ ਸਰ ਆਪਾਂ ਡਿਪਾਰਟਮੈਂਟਲ ਲਾਇਬ੍ਰੇਰੀ ਚ ਰੱਖਣਾ ਹੈ ਕਿ ਸੈਂਟਰਲ ਲਾਇਬ੍ਰੇਰੀ ਚ ਰੱਖਣਾ ਹੈ? ਸਾਡੇ ਸਰ ਇੱਕ ਪ੍ਰੋਬਲਮ ਆ ਰਹੀ ਹੈ, ਜਿਵੇਂ ਸਾਡੇ ਫਿਜ਼ਿਕਸ ਡਿਪਾਰਟਮੈਂਟ ਦੇ ਵਿੱਚ ਸਾਡੇ ਕੋਲ ਇੱਕ ਵੀ ਲੈਬ ਅਟੈਂਡੈਂਟ ਪਰਮਾਨੈਂਟ ਨਹੀਂ ਹੈ। ਅੱਛਾ, ਤਾਂ ਸਾਨੂੰ ਇਹ ਬੜੀ ਪ੍ਰੋਬਲਮ ਹੈ। ਹੁਣ ਜਿਹੜੇ ਸਾਡੇ ਕੋਲ ਦੋ ਮੁੰਡੇ ਆ ਜਿਹੜੇ ਉਹ ਟੈਂਪਰੇਰੀ ਹੈ, ਤਾਂ ਸਟਾਕ ਉਹਨਾਂ ਨੇ ਮੇਨਟੇਨ ਕਰਨਾ ਹੈ। ਜਿਹੜੇ ਸਾਡੇ ਸੀਨੀਅਰ ਲੈਬ ਅਟੈਂਡੈਂਟ ਸੀਗੇ ਉਹ ਲਾਸਟ ਈਅਰ ਰਿਟਾਇਰ ਹੋ ਗਏ, ਤਾਂ ਹੁਣ ਅਸੀਂ ਛੋਟੀ ਜੀ ਉਹਦੇ ਚ ਅਸੀਂ ਬੁਕਸ ਰੱਖੀਆਂ ਹੋਈਆਂ ਜਿਹਦੇ ਜਿਹੜੀਆਂ ਸਾਨੂੰ ਕੋਈ ਸੈਂਪਲ ਦੇ ਜਾਂਦੇ ਆ ਪਬਲਿਸ਼ਰ, ਜਾਂ ਸਾਡੇ ਕੋਲ ਪੁਰਾਣੀਆਂ ਬੁੱਕਸ ਪਈਆਂ ਹੈਗੀਆਂ, ਅਸੀਂ ਇੱਕ ਉਹ ਡੋਨੇਟ ਕਰਕੇ ਤੇ ਸਾਰਿਆਂ ਨੇ ਕੰਪਲੀਮੈਂਟਰੀ ਕਾਪੀਜ਼ ਜਿਹੜੀ ਤੁਹਾਡੇ ਕੋਲ ਆ ਗਈ। ਠੀਕ ਠੀਕ ਉਹਦੇ ਚ ਠੀਕ ਹੈ, ਹਰ ਵਾਰ ਸਟੂਡੈਂਟਸ ਨੂੰ ਜਿਹੜੇ ਨੀਡੀ ਸਟੂਡੈਂਟਸ ਐ ਉਹਨਾਂ ਨੂੰ ਇਸ਼ੂ ਕਰ ਦਿੰਦੇ ਆ, ਤਾਂ ਉਹ ਜਦੋਂ ਉਹਨਾਂ ਦੀ ਕੰਪਲੀਟ ਹੋ ਜਾਂਦੀ ਹੈ ਤਾਂ ਉਹਨਾਂ ਨੂੰ ਰਿਟਰਨ ਕਰ ਜਾਂਦੇ ਆ, ਨੈਕਸਟ ਕਲਾਸ ਲੈ ਜਾਂਦੇ ਉਹ ਨੈਕਸਟ ਸਟੂਡੈਂਟਸ ਦੇ ਦਿੰਦੇ ਆ, ਉਹਦਾ ਪੂਰਾ ਰਿਕਾਰਡ ਮੇਨਟੇਨ ਕਰਕੇ ਰੱਖਿਆ ਹੋਇਆ। ਈਵਨ ਨੈਕ ਦੇ ਵਿੱਚ ਵੀ ਉਹਨਾਂ ਨੇ ਉਹ ਚੈੱਕ ਕੀਤਾ ਸੀਗਾ ਕਿ ਡਿਪਾਰਟਮੈਂਟ ਲਾਇਬ੍ਰੇਰੀ ਕਿਸ ਤਰ੍ਹਾਂ ਦੀ ਬਣੀ। ਆਪਣੇ ਕੋਲ ਸਰ ਕਿੰਨੀਆਂ ਬੁੱਕਸ ਆ? 281 ਬੁੱਕਸ ਆ ਸਾਡੇ ਕੋਲ ਸਰ ਇਸ ਵੇਲੇ ਲਾਇਬ੍ਰੇਰੀ ਵਿੱਚ। ਠੀਕ ਡਿਪਾਰਟਮੈਂਟ, ਤਾਂ ਅਸੀਂ ਨਵੀਆਂ ਬੁੱਕਸ ਕਿੰਨੀਆਂ ਸਰ ਮੰਗਾ ਰਹੇ ਹਾਂ? ਅਪਰੋਕਸੀਮੇਟਲੀ ਸਰ 83 ਬੁੱਕਸ ਦੀ ਅਸੀਂ ਲਿਸਟ ਭੇਜੀ ਸੀ ਡੀਬੀਟੀ ਨੂੰ, ਉਹ 'ਚ ਅਸੀਂ ਹੁਣ 40 or 45 ਬੁੱਕਸ ਦੀ ਸੋਚਿਆ ਸੀ ਇਸ ਵਾਰ ਲੈ ਲਾਂਗੇ ਜਾਂ 30 ਲੈ ਲਾਂਗੇ, ਉਹ 3 ਈਅਰ 'ਚ ਅਸੀਂ ਉਹ ਡਿਵਾਈਡ ਕਰ। ਤਾਂ ਬਟ ਮੇਨਲੀ ਪਹਿਲਾਂ ਸਾਨੂੰ ਪੁਆਇੰਟ ਇਹ ਕਲੀਅਰ ਨਹੀਂ ਹੈ ਕਿ ਅਸੀਂ ਉਹ ਡਿਪਾਰਟਮੈਂਟਲ 'ਚ ਰੱਖਣੀਆਂ ਬੁੱਕਸ ਕਿ ਸੈਂਟਰਲ ਲਾਇਬ੍ਰੇਰੀ 'ਚ ਸਰ ਰੱਖ ਸਕਦੇ। ਠੀਕ ਹੈ ਸਰ, ਇੱਦਾਂ ਜੇ ਆਪਾਂ ਉਹ ਸਕੀਮ ਨੂੰ ਪੜ੍ਹੀਏ ਵੀ, ਔਰ ਖਾਸ ਕਰਕੇ ਜਦੋਂ ਤੁਸੀਂ ਆਪਣੀ ਪ੍ਰੋਗਰੈਸ ਰਿਪੋਰਟ ਦੇਣ ਜਾਣੀ ਹੈ ਸਪੈਸ਼ਲੀ 3 ਸਾਲ ਦੇ ਬਾਅਦ, ਉਦੋਂ ਇੱਕ ਕੰਟਰਾਸਟ ਜਿਹਦਾ ਵਾ ਨਾ ਉਹ ਜ਼ਰੂਰ ਕੀਤਾ ਜਾਏਗਾ ਕਿ 3 ਸਾਲ ਪਹਿਲੇ ਤੁਹਾਡੇ ਕੋਲ ਕਿਆ ਸੀ ਔਰ 3 ਸਾਲ ਬਾਅਦ ਤੁਸੀਂ ਕਿੱਥੇ ਹੈਗੇ। ਜਿਹਦੀ ਡਿਪਾਰਟਮੈਂਟਲ ਲਾਇਬ੍ਰੇਰੀ ਦਾ ਨਾ ਹੋਣਾ, ਜਾਂ ਤੁਸੀਂ ਕਹਿ ਲਓ ਵੀ ਜਿੱਦਾਂ ਤੁਸੀਂ ਉਹਨੂੰ ਚਲਾ ਰਹੇ ਹੈਗੇ ਹੋ ਵੀ ਕੰਪਲੀਮੈਂਟਰੀ ਕਾਪੀਜ਼ ਦੇ ਬੇਸ ਦੇ ਉੱਤੇ, ਮੈਨੂੰ ਇਹਦੇ ਚ ਵੀ ਨਾ ਤੁਹਾਡੇ ਲਈ ਫਾਇਦੇ ਦੀ ਗੱਲ ਲੱਗਦੀ ਵੀ ਹੈਗੀ। ਤੁਸੀਂ ਇਹ ਗੱਲ ਕਰ ਸਕਦੇ ਹੈਗੇ ਹੋ ਜੇ ਤੁਸੀਂ ਡਿਪਾਰਟਮੈਂਟਲ ਲਾਇਬ੍ਰੇਰੀ ਅਸਟੈਬਲਿਸ਼ ਕਰ ਲੈਂਦੇ ਹੋ। ਮੈਂ ਤੁਹਾਨੂੰ ਲਿਖ ਕੇ ਦਿੰਦਾ ਤੁਹਾਨੂੰ, ਠੀਕ ਹੈ ਤੁਹਾਡੇ ਕੋਲ ਜਿਹੜਾ ਟੈਕਨੀਕਲ ਪ੍ਰੋਬਲਮ ਆ ਰਹੀ ਹੈਗੀ ਹੈ ਵੀ ਸਟਾਫ ਦੀ, ਉਹ ਤੇ ਮੈਂ ਚਲੋ ਮੈਨੂੰ ਨਹੀਂ ਲੱਗਦਾ ਕਿ ਮੈਂ ਉਹਨੂੰ ਇੱਥੇ ਸੋਲਵ ਕਰ ਪਾਵਾਂਗਾ ਜਾਂ ਉਹਦੇ ਬਾਰੇ ਕੁਛ ਆਪਣੀ ਓਪੀਨੀਅਨ ਦੇ ਪਾਵਾਂਗਾ, ਉਹ ਤੇ ਹੈੱਡ ਸਾਹਿਬਾਨ ਪ੍ਰਿੰਸੀਪਲ ਸਾਹਿਬਾਨ ਉਹਦਾ ਵੇ ਆਊਟ ਕੱਢ ਲੈਣ। ਪਰ ਮੇਰੀ ਆਪਣੀ ਓਪੀਨੀਅਨ ਇਹ ਹੈ ਕਿ ਡਿਪਾਰਟਮੈਂਟਲ ਲਾਇਬ੍ਰੇਰੀ ਜ਼ਰੂਰ ਬਣਾਓ ਔਰ ਉਹਨੂੰ ਹਰ ਸਾਲ ਇਸ ਗ੍ਰਾਂਟ ਦੇ ਵਿੱਚੋਂ ਅਪਗ੍ਰੇਡ ਜ਼ਰੂਰ ਕਰੋ। ਮੈਂ ਉਹਦਾ ਤੁਹਾਨੂੰ ਫਾਇਦੇ ਗਿਣਾ ਦਿੰਦਾ ਹੈਗਾ। ਪਹਿਲਾ ਫਾਇਦਾ ਤੁਹਾਨੂੰ ਮੈਂ ਗਿਣਾ ਦਿੱਤਾ ਵੀ 3 ਸਾਲਾਂ ਬਾਅਦ ਤੁਸੀਂ ਕਹਿ ਸਕਦੇ ਹੋ ਕਿ ਜੀ ਜਦੋਂ ਸਾਡੇ ਕੋਲ ਇਹ ਗ੍ਰਾਂਟ ਨਹੀਂ ਸੀ ਹੈਗੀ ਤੇ ਸਾਡੇ ਕੋਲ ਏਦਾਂ ਦਾ ਸਿਸਟਮ ਸੀ ਕਿ ਅਸੀਂ ਤੇ ਕੰਪਲੀਮੈਂਟਰੀ ਕਾਪੀਆਂ ਦੇ ਨਾਲ ਚਲਾਉਂਦੇ ਸੀ, ਬਿਕੋਜ਼ ਸਾਡਾ ਏਡਿਡ ਕਾਲਜ ਆ, ਪ੍ਰਾਈਵੇਟ ਕਾਲਜ ਤੇ ਹੈ ਨਹੀਂ ਕਿ ਜਿਹਨੂੰ ਫੰਡਿੰਗ ਹੀ ਫੰਡਿੰਗ ਹੈ। ਠੀਕ ਹੈ, ਲੇਕਿਨ ਇਸ ਫੰਡਿੰਗ ਦੇ ਆਉਣ ਦੇ ਨਾਲ ਅਸੀਂ ਜਿਹਦੀਆਂ ਬੁੱਕਸ ਸੋਚ ਵੀ ਨਹੀਂ ਸੀ ਸਕਦੇ ਅਸੀਂ ਉਹ ਵੀ ਪਰਚੇਜ਼ ਕਰਕੇ ਬੱਚਿਆਂ ਦੇ ਲਈ ਪ੍ਰੋਵਾਈਡ ਉੱਥੇ ਕੀਤੀਆਂ ਤੇ ਇਸ ਵੇਲੇ ਸਾਡੇ ਕੋਲ 150-200 ਅਸੀਂ ਬੁੱਕਸ ਐਡ ਕੀਤੀਆਂ ਨੇ ਡਿਪਾਰਟਮੈਂਟਲ ਲਾਇਬ੍ਰੇਰੀ ਦੇ ਵਿੱਚ। ਦੂਜਾ, ਇਹੋ ਜਿਹੀਆਂ ਕਿਤਾਬਾਂ ਤੁਸੀਂ ਐਡ ਕਰ ਸਕਦੇ ਹੈਗੇ ਜਿਹਦੇ ਨਾਲ ਤੁਹਾਡੇ ਟੀਚਰਸ ਨੂੰ ਬੜਾ ਫਾਇਦਾ ਹੋ ਜਾਣਾ, ਬੱਚਿਆਂ ਨੂੰ ਜਿੱਦਾਂ ਹੋਣਾ ਹੀ ਹੋਣਾ, ਤੁਹਾਡੇ ਟੀਚਰਸ ਨੂੰ ਬੜਾ ਫਾਇਦਾ ਹੋ ਜਾਣਾ ਜਿਹਦੀਆਂ ਤੁਸੀਂ ਚਾਹੁੰਦੇ ਹੋਏ ਵੀ ਸ਼ਾਇਦ ਸੈਂਟਰਲ ਲਾਇਬ੍ਰੇਰੀ ਦੇ ਵਿੱਚ ਨਹੀਂ ਸੀ ਐਡ ਕਰ ਪਾਏ। ਤੇ ਕਰਨ ਨੂੰ ਤੇ ਕੋਈ ਨਹੀਂ, ਤੁਸੀਂ ਸੈਂਟਰਲ ਲਾਇਬ੍ਰੇਰੀ ਦੇ ਵਿੱਚ ਕਰ ਦਿਓ ਕਿ ਤੁਸੀਂ ਉਹਦੇ 'ਚ ਕਿਤਾਬਾਂ ਹਰ ਸਾਲ ਮੰਗਵਾਉਂਦੇ ਰਹੋ। ਪਰ ਮੈਂ ਇਹ ਕਹਾਂਗਾ ਕਿ ਉਹ ਤੁਸੀਂ ਪੈਸਾ ਵੀ ਖਰਚੋਗੇ, ਮਿਹਨਤ ਵੀ ਕਰੋਗੇ, ਉਹਦਾ ਤੁਹਾਨੂੰ ਓਨਾ ਫਲ ਨਹੀਂ ਜੇ ਮਿਲਣਾ, ਫਰੂਟ ਨਹੀਂ ਜੇ ਮਿਲਣਾ, ਜਿੰਨਾ ਤੁਹਾਨੂੰ ਡਿਪਾਰਟਮੈਂਟਲ ਲਾਇਬ੍ਰੇਰੀ ਅਸਟੈਬਲਿਸ਼ ਕਰਕੇ ਮਿਲਣਾ। ਜੇ ਹਰ ਸਾਲ ਅਪਗ੍ਰੇਡ ਕਰੋ, ਜਿਹਦਾ ਮਕੈਨਿਜ਼ਮ ਹੈ ਵੀ ਉਹਨੂੰ ਹੈਂਡਲ ਕਿੱਦਾਂ ਕਰਨਾ, ਉਹ ਤੁਸੀਂ ਸਰ ਆਪਣੇ ਨਿੱਜੀ ਤੌਰ ਦੇ ਉੱਤੇ ਦੇਖ ਲਓ, ਸਾਰੇ ਡਿਪਾਰਟਮੈਂਟਸ ਆਪਸ 'ਚ ਗੱਲ ਕਰੋ, ਉਹਦਾ ਕੋਈ ਨਾ ਕੋਈ ਵੇ ਆਊਟ ਨਿਕਲ ਆਉਂਦਾ, ਹਰ ਸਮੱਸਿਆ ਦਾ ਨਿਕਲ ਆਉਂਦਾ। ਜਨਰਲਸ ਵੀ ਤੁਸੀਂ ਮੰਗਾ ਸਕਦੇ ਹੋ, ਜਨਰਲਸ ਵੀ ਮੰਗਾ ਸਕਦੇ ਹੋ, ਉਹ ਤੁਸੀਂ ਸੈਂਟਰਲ ਲਾਇਬ੍ਰੇਰੀ 'ਚ ਮੰਗਾ ਦਿਓ।
ਓਕੇ ਉਹ ਤੁਸੀਂ ਸੈਂਟਰ ਲਾਈਬ੍ਰੇਰੀ ਚ ਮੰਗਾ ਦਿਓ ਜਨਰਲ ਸੈਂਟਰ ਲੈ ਲਓ ਉਹ ਤੁਸੀਂ ਉੱਥੇ ਮੰਗਾ ਦਿਓ ਓਕੇ ਅੰਡਰ ਗ੍ਰੈਜੂਏਟ ਲੈਵਲ ਦੇ ਜਨਰਲਸ ਹੋਣ ਇਹ ਧਿਆਨ ਦੇ ਦੀ ਹਾਂਜੀ ਸਰ ਉਹ ਚ ਅਗਰ ਤੁਸੀਂ ਕੋਈ ਸੁਜੈਸਟ ਕਰ ਪਾਓ ਤਾਂ ਜਿਵੇਂ ਅਸੀਂ ਸੋਚੇ ਸੀ ਸਰ ਇੱਕ ਤਾਂ ਰੈਜ਼ੋਨੈਂਸ ਸਾਡੇ ਵੀ ਆਉਂਦਾ ਸਰ ਰੈਜ਼ੋਨੈਂਸ ਰੈਜ਼ੋਨੈਂਸ ਬਹੁਤ ਅੱਛਾ ਹੈ ਇੱਕ ਡ੍ਰੀਮ 2046 ਕਰਕੇ ਹੈ ਹਾਂ ਡ੍ਰੀਮ 2046 ਵੀ ਆਉਂਦਾ ਇੱਕ ਤੁਸੀਂ ਕਰੰਟ ਸਾਇੰਸ ਮੰਗਾ ਸਕਦੇ ਹੋ ਕਰੰਟ ਸਾਇੰਸ ਬਹੁਤ ਅੱਛਾ ਲੱਗਦਾ ਹਾਂ ਉਹ ਮੰਗਾ ਸਕਦੇ ਹੋ ਤੁਸੀਂ ਅਸੀਂ ਤੇ ਬੱਚੇ ਦੀ ਕੰਡੀਸ਼ਨਿੰਗ ਕਰਨੀ ਨਾ ਇਹਨਾਂ ਚੀਜ਼ਾਂ ਦੇ ਨਾਲ ਛੋਟੇ ਛੋਟੇ ਕੋਈ ਇਦਾਂ ਦੇ ਤੁਸੀਂ ਮੰਗਾ ਲਓ ਇੰਡੀਅਨ ਅਕੈਡਮੀ ਆਫ ਸਾਇੰਸਿਸ ਦਾ ਇੱਕ ਜਨਰਲ ਦਾ ਨਾਮ ਭੁੱਲ ਗਿਆ ਸਰ ਇੰਡੀਅਨ ਅਕੈਡਮੀ ਆਫ ਸਾਇੰਸਿਸ ਦਾ ਮੰਗਾ ਲਓ ਬਿਲਕੁਲ ਮੰਗਾਓ ਸਰ ਇਸੇ ਤਰ੍ਹਾਂ IAPT ਦਾ ਇੰਡੀਅਨ ਐਸੋਸੀਏਸ਼ਨ ਆਫ ਫਿਜ਼ਿਕਸ ਟੀਚਰਸ ਠੀਕ ਹੈ ਬਿਲਕੁਲ ਇਸੇ ਤਰ੍ਹਾਂ ਕੈਮਿਸਟਰੀ ਦੇ ਵੀ ਜਨਰਲ ਸਰ ਲੱਗੇ ਆ ਮੈਡਮ ਨਿਤੂ ਨਾਲ ਵੀ ਗੱਲ ਹੋਈ ਸੀ ਉਹਨਾਂ ਨੇ ਆਲਰੇਡੀ ਪਲਾਨ ਕਰਕੇ ਰੱਖੀ ਹੈ ਬਹੁਤ ਅੱਛੀ ਗੱਲ ਹੈ ਸਰ ਮੰਗਾ ਸਕਦੇ ਹੋ ਉਹ ਜਨਰਲ ਸੈਂਟਰਲ ਲਾਇਬ੍ਰੇਰੀ ਚ ਮੰਗਾ ਦਿੰਦੇ ਆ ਬੁੱਕਸ ਅਸੀਂ ਆਪਣੇ ਡਿਪਾਰਟਮੈਂਟ ਠੀਕ ਸਰ ਬਿਲਕੁਲ ਸਰ ਬਿਲਕੁਲ ਜੀ ਮੈਥਮੈਟਿਕਸ ਡਿਪਾਰਟਮੈਂਟ ਜਿੱਥੇ ਉਹਨਾਂ ਨੂੰ ਦਿੱਤੀ ਗਈ ਹੈਗੀ ਉਹਨਾਂ ਦਾ ਵੀ ਤੁਸੀਂ ਦੇਖੋ ਤੁਹਾਡੇ ਤੇ ਫਿਰ ਮਾੜਾ ਮੋਟਾ ਕੁਛ ਆਜੂਗਾ ਪ੍ਰਿਜ਼ਮ ਆ ਜਾਣਗੀਆਂ ਤਾਰਾਂ ਆ ਜਾਣਗੀਆਂ ਕੁਛ ਏਦਾਂ ਦੀਆਂ ਚੀਜ਼ਾਂ ਆ ਜਾਣਗੀਆਂ ਮੈਥਮੈਟਿਕਸ ਵਾਲੇ ਕੰਜ਼ੂਮੇਬਲ ਚ ਕੀ ਮੰਗਾਣਗੇ ਬੜੀ ਵੱਡੀ ਸਮੱਸਿਆ ਉਹਨਾਂ ਦੀ ਵੀ ਹੈਗੀ ਹੈ ਤੇ ਮੈਨੂੰ ਲੱਗਦਾ ਕਿ ਕੋਈ ਪ੍ਰੋਬਲਮ ਨਹੀਂ ਆਊਗੀ ਬਿਕੋਜ਼ ਤੁਹਾਡੇ ਕੋਲ ਐਜ ਹੈਗਾ ਤੁਹਾਡੇ ਕੋਲ ਇਹਦੀ ਐਕਸਪਲੇਨੇਸ਼ਨ ਰੈਸ਼ਨਲ ਬੜਾ ਸਟਰੋਂਗ ਹੈਗਾ ਤੇ ਉਹ ਆਪਾਂ ਜੋ ਡਿਸਕਸ ਜਿੱਦਾਂ ਕੀਤਾ ਤੁਸੀਂ ਆਪਣੇ ਜਿਹਦੇ ਉਹ ਮਾੜੀ ਮੋਟੀਆਂ ਚੀਜ਼ਾਂ ਮੰਗਾਓ ਵੋਲਟਮੀਟਰ ਏ ਮੀਟਰ ਜਿਹਦੇ ਇੱਥੋਂ ਮੰਗਾਉਣੇ ਤਾਰਾਂ ਪ੍ਰਿਜ਼ਮ ਯੇ ਵੋ ਕੋਈ ਐਕਸਟੈਂਸ਼ਨ ਬੋਰਡਸ ਜਾਂ ਕੁਛ ਇਦਾਂ ਦੀਆਂ ਚੀਜ਼ਾਂ ਤੇ ਉਹ ਤੁਸੀਂ ਮੰਗਾ ਸਕਦੇ ਹੋ ਸਰ ਕੰਜ਼ੂਮੇਬਲਸ ਦੇ ਵਿੱਚ ਕੋਈ ਗੱਲ ਨਹੀਂ ਹੈਗੀ ਮੈਨੂੰ ਨਹੀਂ ਲੱਗਦਾ ਉਹਦੇ ਵਿੱਚ ਕੋਈ ਦਿੱਕਤ ਆਏਗੀ ਬਜਟ ਦੀ ਜਿਹੜੀ ਐਲੋਕੇਸ਼ਨ ਹੈ ਬਸ ਉਹ ਹੈ ਉਹ ਤੁਸੀਂ ਦੇਖ ਲੈਣਾ ਆਪਣੇ ਹਿਸਾਬ ਨਾਲ ਜਿਹੜਾ ਇਹਦੇ ਵਿੱਚ ਨਾ ਪ੍ਰੋਜੈਕਟਸ ਦੇ ਵਿੱਚ ਜਿਹੜਾ ਸਟੂਡੈਂਟਸ ਜੋ ਕੋਈ ਸੈਂਪਲ ਕਰਨਗੇ ਆਪਣੇ ਬਾਹਰੋਂ ਲੈਬ ਦੇ ਵਿੱਚੋਂ ਕੋਈ ਟੈਸਟ ਕਰਵਾਉਂਦੇ ਆ ਸੈਂਪਲ ਜ਼ਰੂਰ ਕਰਾਓ ਸਰ ਅੱਛਾ ਇਹੋ ਜਿਹਾ ਤੁਹਾਨੂੰ ਫਾਇਦਾ ਹੈਗਾ ਬਿਲਕੁਲ ਕਰ ਸਕਦੇ ਹੋ ਤਦੇ ਤੁਹਾਡੀਆਂ ਪਬਲੀਕੇਸ਼ਨਸ ਨਿਕਲਣਗੀਆਂ ਤੁਸੀਂ ਜ਼ਰੂਰ ਕਰਾਓ ਇੱਥੇ ਨਾ ਇੱਕ ਪੁਆਇੰਟ ਲਿਖਿਆ ਸੀਗਾ 9th ਪੁਆਇੰਟ ਦੇਖਿਓ ਸਰ ਇੱਧਰ 9th ਪੁਆਇੰਟ ਜੀ ਜੀ ਸਟੂਡੈਂਟਸ ਸ਼ੁੱਡ ਨਾਟ ਬੀ ਪੇਡ ਫਰਮ ਡੀਪੀਟੀ ਸਟਾਰ ਫਾਰ ਸਕਿੱਲਿੰਗ ਗ੍ਰਾਂਟ ਐਂਡ ਓਨਲੀ ਰੀਇੰਬਰਸਮੈਂਟ ਸ਼ੁੱਡ ਬੀ ਅਲਾਉਡ ਫਾਰ ਦਿਸ ਐਕਸਪੈਂਡੀਚਰ ਸਰ ਉਹ ਨਾ ਇੱਕ ਇਹ ਇਹਦੇ ਚ ਮੈਂ ਤੁਹਾਨੂੰ ਟੈਕਨੀਕੈਲਿਟੀ ਦੱਸ ਦਿੰਦਾ ਕਈ ਇਦਾਂ ਦੇ ਸਰ ਸਬਜੈਕਟ ਹੈ ਕਈ ਸਰ ਇਦਾਂ ਦੇ ਸਬਜੈਕਟਸ ਨੇ ਗ੍ਰੈਜੂਏਸ਼ਨ ਡਿਗਰੀਜ਼ ਹੈਗੀਆਂ ਨੇ ਮਤਲਬ ਮੈਨੂੰ ਪਤਾ ਨਹੀਂ ਤੁਹਾਡੇ ਇੱਥੇ ਕਿੱਦਾਂ ਦਾ ਸਿਸਟਮ ਹੈ ਉਹਦੇ ਚ ਨਾ ਫਾਈਨਲ ਈਅਰ ਦੇ ਵਿੱਚ ਜਿੱਦਾਂ ਨਾ ਟ੍ਰੇਨਿੰਗਸ ਆ ਜਾਂਦੀਆਂ ਹੈਗੀਆਂ ਨੇ 10-15 ਦਿਨ ਦੀ ਨਾ ਬੱਚਿਆਂ ਨੂੰ ਉਦੋਂ ਕੰਪਲਸਰੀ ਹੈ ਕਿਸੇ ਇੰਸਟੀਚਿਊਟ ਦੇ ਵਿੱਚ ਜਾਂ ਕਿਸੇ ਇੰਡਸਟਰੀ ਦੇ ਵਿੱਚ ਉਹਨਾਂ ਨੂੰ ਲੈਣੀ ਪੈਂਦੀ ਪ੍ਰੋਫੈਸ਼ਨਲ ਕੋਰਸਿਸ ਆ ਜਿੱਦਾਂ ਸਾਡੇ ਬਾਇਓਟੈਕਨੋਲੋਜੀ ਦੇ ਵਿੱਚ ਵੀ ਹੈਗਾ ਹਾਂ ਉਹਦੇ ਚ ਜਿਹੜੀ ਉਹ ਟ੍ਰੇਨਿੰਗ ਦੀ ਤੁਸੀਂ ਕਹਿ ਲਓ ਫੀ ਵਗੈਰਾ ਵੈ ਬੱਚੇ ਦੀ ਬੋਰਡਿੰਗ ਲੋਜਿੰਗ ਦਾ ਖਰਚਾ ਵਗੈਰਾ ਜਿਹੜਾ ਹੈਗਾ ਸਾਰਾ ਕੁਛ ਕਈ ਵਾਰੀ ਨਾ ਕਈ ਕਾਲਜਿਸ ਨੇ ਉਹ ਪੇ ਕਰਨਾ ਸ਼ੁਰੂ ਕਰ ਦਿੱਤਾ ਤੇ ਉਹ ਨਹੀਂ ਕਰਨਾ ਸਰ ਠੀਕ ਹੈ ਲੇਕਿਨ ਪ੍ਰੋਜੈਕਟ ਨਾਲ ਰਿਲੇਟਡ ਅਗਰ ਤੁਸੀਂ ਬੱਚਾ ਕਿਤੇ ਭੇਜਦੇ ਹੈਗੇ ਫੋਰ ਐਗਜ਼ਾਮਪਲ ਤੇ ਉਹਦਾ ਤੁਸੀਂ ਘੱਟੋ ਘੱਟ ਮਤਲਬ ਬੱਚੇ ਦਾ ਜਿਹੜਾ ਆਉਣ ਜਾਣ ਦਾ ਖਰਚਾ ਹੈਗਾ ਫੋਰ ਐਗਜ਼ਾਮਪਲ ਉਹ ਤੇ ਮੈਨੂੰ ਲੱਗਦਾ ਤੁਸੀਂ ਬੇਅਦ ਕਰ ਹੀ ਸਕਦੇ ਹੋ ਅਦਰਵਾਈਜ਼ ਬੱਚਾ ਕਿਉਂ ਜਾਏਗਾ ਪਰ ਸਪੈਸ਼ਲ ਟ੍ਰੇਨਿੰਗ ਫੀ ਜਿਹੜੀ ਹੈ ਨਾ ਉਹ ਨਹੀਂ ਤੁਸੀਂ ਪੇ ਕਰ ਸਕਦੇ ਦੇਖੋ ਤੁਸੀਂ ਬੇਸਿਕਲੀ ਤੇ SOP ਦੀ ਹੀ ਗੱਲ ਉਹ ਕਰ ਰਿਹਾ
ਕੋਈ ਇਦਾਂ ਦਾ ਤੁਸੀਂ ਟੈਕਨੀਕਲ ਡਾਕੂਮੈਂਟ ਅਗਰ ਤੁਸੀਂ ਪਾਉਂਦੇ ਹੈਗੇ ਜੀ ਜਿਹਦੇ ਚ ਤੁਸੀਂ ਐਕਨੋਲੇਜ ਕਰਦੇ ਹੋ ਡੀਬੀਟੀ ਨੂੰ ਡੀਬੀਟੀ ਸਟਾਰ ਕਾਲਜ ਸਪੋਰਟ ਨੂੰ ਤੇ ਐਸਓਪੀ ਤੇ ਤੁਸੀਂ ਸਰ ਆਪਣੇ ਜਿਹਦੇ ਮੈਂਟਰਸ ਰੱਖੋਗੇ ਮੰਨ ਲਓ ਫੋਰ ਐਗਜ਼ਾਮਪਲ ਫਿਜ਼ਿਕਸ ਕੈਮਿਸਟਰੀ ਦੇ ਬੰਦੇ ਤੁਸੀਂ ਉਹਨਾਂ ਦੇ ਕੋਲੋਂ ਪੀਅਰ ਰਿਵਿਊ ਕਰਵਾ ਲਓ ਉਹ ਮਾੜਾ ਜਿਹਾ ਲਿਖ ਦਿਓ ਕ੍ਰਾਸ ਚੇਂਜ ਕਰਵਾ ਦਿਓ ਉਹ ਤੁਸੀਂ ਉਹ ਕਰਵਾ ਕੇ ਤੇ ਤੁਸੀਂ ਆਪਣਾ ਕਰ ਸਕਦੇ ਹੈਗੇ ਜੀ ਉਹ ਉਹਦੇ ਬਾਰੇ ਹੀ ਤਾਂ ਗੱਲ ਕਰ ਰਿਹਾ ਹੈਗਾ ਅਦਰਵਾਈਜ਼ ਕੋਈ ਉਦਾਂ ਦੀ ਗੱਲ ਨਹੀਂ ਹੈ ਮੈਨੂੰ ਲੱਗਦਾ ਤੁਸੀਂ ਆਪ ਇੱਕ ਇੱਦਾਂ ਦੀ ਵਿੰਡੋ ਕ੍ਰੀਏਟ ਕਰ ਲਓ ਇਹਦੇ ਲਈ ਕਿ ਜਿਹੜੀ ਜਸਟੀਫਾਈਏਬਲ ਹੋਵੇ ਉਹਦੇ ਚ ਤੁਸੀਂ ਸੁਪਰੀਟੈਂਡੈਂਟ ਦੀ ਹੈਲਪ ਲੈ ਸਕਦੇ ਹੋ ਵੀ ਜਿਹੜੀਆਂ ਕੋਈ ਯੂਜੀਸੀ ਦੀਆਂ ਦੋ ਚਾਰ ਸਕੀਮਸ ਰੈਫਰੈਂਸ ਦੇ ਲਈ ਲੈ ਲਓ ਉਹਦੇ ਚ ਕਿੱਦਾਂ ਚੱਲਦਾ ਪਿਆ ਹੈਗਾ ਕਿਉਂਕਿ ਇਹਦੇ ਚ ਮੈਂਸ਼ਨ ਨਹੀਂ ਹੈਗਾ ਸੋ ਫਲੈਕਸੀਬਿਲਿਟੀ ਵੀ ਹੈ ਪਰ ਨਾਲ ਦੀ ਨਾਲ ਟਰਮ ਐਂਡ ਕੰਡੀਸ਼ਨਸ ਵੀ ਦਿਮਾਗ ਚ ਰੱਖਣੀ ਹੈ ਵੀ ਅਸੀਂ ਜਸਟੀਫਾਈ ਉਹਨੂੰ ਕਰ ਸਕੀਏ ਇਹ ਚੀਜ਼ ਹੈਗੀ ਸਰ 11th ਪੁਆਇੰਟ ਆ ਗਿਆ ਡਿਊ ਟੂ ਅਨਪਲੈਨਡ ਕੋਵਿਡ-19 ਲੌਕਡਾਊਨ ਕੈਨ ਵੀ ਐਕਸਪੈਕਟ ਐਨੀ ਫਲੈਕਸੀਬਿਲਿਟੀ ਇਨ ਦਾ ਪ੍ਰੋਪੋਜ਼ਡ ਟਾਈਮਲਾਈਨ ਫਾਰ ਦਸ ਸਰ ਚਾਂਸਸ ਤੇ ਘੱਟ ਹੀ ਹੁੰਦੇ ਜੀ ਸਰ ਘੱਟ ਹੈ ਨਾ ਬਟ ਇਸ ਤਰ੍ਹਾਂ ਸਰ ਕਦੇ ਹੋਏ ਨਹੀਂ ਬਿਕੋਜ਼ ਦੇਖੋ ਕਈ ਵਾਰੀ ਨਾ ਉਹ ਹੁਣ ਜਿੱਦਾਂ ਕੋਵਿਡ-19 ਦਾ ਚੱਲ ਰਿਹਾ ਆਫਲਾਈਨ ਸਾਰਾ ਕੰਮ ਆਨਲਾਈਨ ਸਾਰਾ ਕੰਮ ਚੱਲ ਰਿਹਾ ਤੇ ਉਹਨਾਂ ਦੀਆਂ ਐਕਸਪੈਕਟੇਸ਼ਨ ਦੂਜੀ ਤਰ੍ਹਾਂ ਦੀਆਂ ਹੋ ਜਾਂਦੀਆਂ ਕਿ ਭਲਾ ਹੁਣ ਅਸੀਂ ਇਹ ਦੇਖੀਏ ਵੀ ਤੁਸੀਂ ਆਨਲਾਈਨ ਦੇ ਵਿੱਚ ਕਿਆ ਕਿਆ ਇਨੋਵੇਟਿਵ ਚੀਜ਼ਾਂ ਇੰਟਰੋਡਿਊਸ ਕਰ ਪਾਏ ਹੋ ਸਰ ਆਨਲਾਈਨ ਨਾਲ ਆਪਾਂ ਸਿਮੂਲੇਸ਼ਨ ਵਾਲੇ ਐਕਸਪੈਰੀਮੈਂਟਸ ਅਗਰ ਇੰਟਰੋਡਿਊਸ ਕਰਾਉਣਾ ਤਾਂ ਉਹ ਕਾਊਂਟ ਕਰਨਗੇ ਸਰ ਦੈਟ ਇਜ਼ ਆਲਸੋ ਪਾਰਟ ਆਫ ਕਰ ਸਕਦੇ ਹੋ ਸਰ ਤੁਸੀਂ ਕਰ ਸਕਦੇ ਹੋ ਸਰ ਬਿਲਕੁਲ ਕਰ ਸਕਦੇ ਹੋ ਸਕਦਾ ਸੋ ਮੈਨੂੰ ਲੱਗਦਾ ਤੁਸੀਂ ਇਸ ਚੀਜ਼ ਨੂੰ ਲੈ ਕੇ ਚੱਲੋ ਵੀ ਸਾਨੂੰ ਫਲੈਕਸੀਬਿਲਿਟੀ ਤੇ ਮੁਸ਼ਕਲ ਹੀ ਹੈ ਟਾਈਮ ਐਕਸਟੈਂਡ ਨਹੀਂ ਹੋ ਸਕਦਾ ਬਸ ਅਸੀਂ ਇੱਦਾਂ ਕਰ ਸਕਦੇ ਹੈਗੇ ਆ ਕਿ ਅਸੀਂ ਆਪਣਾ ਜਿਹੜਾ ਕੰਮ ਹੈਗਾ ਉਹ ਅਪ ਟੂ ਡੇਟ ਜਿੰਨਾ ਕੁ ਚਾਹੀਦਾ ਹੈਗਾ ਉਹ ਕਰ ਲਈਏ ਉਹਦਾ ਰੋਡ ਮੈਪ ਇੱਕ ਤਿਆਰ ਕਰ ਲਓ ਮੀਟਿੰਗ ਕਰਕੇ ਮੈਨੂੰ ਲੱਗਦਾ ਕਿ ਉਹ ਕਰ ਹੀ ਲੈਣਾ ਚਾਹੀਦਾ ਹੈਗਾ ਵਾਈ ਸ਼ੁਡ ਵੀ ਐਕਸਪੈਕਟ ਫੋਰ ਐਨੀ ਫਲੈਕਸੀਬਿਲਿਟੀ ਕਿਉਂਕਿ ਜੇ ਨਾ ਮਿਲੇ ਤੇ ਫੇਰ ਸਾਨੂੰ ਦਿੱਕਤ ਆ ਸਕਦੀ ਹੈਗੀ ਉਹ ਪਹਿਲਾਂ ਹੀ ਸਾਡਾ ਸਾਲ ਹੈਗਾ ਇਹ ਚੀਜ਼ ਸੋ ਕੋਵਿਡ-19 ਤੁਹਾਡੇ ਲਈ ਚੈਲੰਜ ਹੋ ਜਾਏਗਾ ਨਾ ਇੱਕ ਇਹ ਚੀਜ਼ ਗਲਤ ਪਾਟ ਆ ਗਿਆ ਸਰ ਫॉर ਸਟੂਡੈਂਟਸ ਕੈਨ ਕਾ ਆਨਲਾਈਨ ਵਰਕਸ਼ਾਪ ਵੀ ਕਰਵਾ ਲਈ ਗਈ ਬਿਲਕੁਲ ਕਰਾਓ ਸਰ ਬਿਲਕੁਲ ਕਰਾਓ ਆਨਲਾਈਨ ਵਰਕਸ਼ਾਪ ਕਰਵਾਓ ਲੈਕਚਰਸ ਕਰਵਾਓ ਐਕਸਪੈਰੀਮੈਂਟਸ ਕਰਵਾਓ ਕੋਈ ਦਿੱਕਤ ਨਹੀਂ ਹੈ ਇਹ ਹੁਣ ਮੈਂ ਤੁਹਾਨੂੰ ਦੱਸਣਾ ਕਿ ਮੈਂ ਡੀਏਵੀ ਕਾਲਜ ਅਬੋਹਲ ਤੇ ਐਸਜੀਟੀਬੀ ਕਾਲਜ ਆਪਣਾ ਖਾਲਸਾ ਕਾਲਜ ਅਨੰਦਪੁਰ ਸਾਹਿਬ ਦੋਨਾਂ ਦੀ ਐਡਵਾਈਜ਼ਰੀ ਦੇ ਵਿੱਚ ਇੱਕ ਦੀ ਮੈਂਟਰਿੰਗ ਚ ਇੱਕ ਦੀ ਐਡਵਾਈਜ਼ਰੀ ਦੇ ਵਿੱਚ ਹੈਗਾ ਤੋ ਬੀਇੰਗ ਮੈਂਟਰ ਮੈਂ ਦੋਨਾਂ ਜਗ੍ਹਾ ਲੈਕਚਰ ਦਿੱਤਾ ਹਜੇ ਪਿੱਛੇ ਵੈਬੀਨਾਰ ਦਿੱਤਾ ਹੈਗਾ ਫਿਰ ਮੇਰੇ ਤੋਂ ਬਾਅਦ ਉਹਨਾਂ ਨੇ ਮੈਨੂੰ ਦੱਸਿਆ ਹੋਇਆ ਕਿ ਉਹਨਾਂ ਨੇ ਪਲਾਨ ਕੀਤੀ ਦੀਆਂ ਸੀ ਦੋ ਦੋ ਵਰਕਸ਼ਾਪਸ ਆਨਲਾਈਨ ਚੰਗੇ ਇੰਸਟੀਚਿਊਟ ਤੋਂ ਬੰਦੇ ਸੀ ਉਹਨਾਂ ਦੇ ਕੋਲ ਤੇ ਮੈਨੂੰ ਲੱਗਦਾ ਕਰਵਾਓ ਸਰ ਕਿਉਂਕਿ ਐਕਟੀਵਿਟੀ ਸ਼ੁੱਡ ਨਾਟ ਬੀ ਸਟੋਪ ਇਹ ਚੱਲਦੀਆਂ ਰਹਿਣੀਆਂ ਚਾਹੀਦੀਆਂ ਔਰ ਇਸ ਵੇਲੇ ਕਰਾਉਣ ਦਾ ਤੁਹਾਨੂੰ ਫਾਇਦਾ ਹੋ ਜਾਏਗਾ ਕਿ ਤੁਹਾਡਾ ਖਰਚਾ ਬਚ ਜਾਊਗਾ ਟੀ ਏ ਡੀ ਏ ਬੰਦੇ ਦਾ ਬਚ ਜਾਊਗਾ ਇਕੱਲਾ ਉਹਨੇ ਏਰੀਆ ਵੀ ਤੁਸੀਂ ਦਿਓਗੇ ਉਹਨੂੰ ਇਹ ਚੀਜ਼ ਹੈ ਸਰ ਇੱਕ ਪੁਆਇੰਟ ਇੱਥੇ ਹੋ ਰਿਹਾ ਜਿਹੜਾ ਆਪਾਂ ਆਨਰੇਰੀਅਮ ਦੇਣਾ ਐਕਸਪਰਟ ਨੂੰ ਨਾ ਤਾਂ ਉਹ ਸਰ ਉਹਦੀ ਲਿਮਿਟ ਕੋਈ ਹੈ ਆਪਾਂ ਫਿਕਸ ਕਰੀਏ ਕਿ ਜਿਸ ਤਰ੍ਹਾਂ ਕੋਈ ਕਾਲਜ ਵੱਲੋਂ ਜਾਂ ਕੋਈ ਯੂਨੀਵਰਸਿਟੀ ਵੱਲੋਂ ਜਾਂ ਕਿ ਇਸ ਤਰ੍ਹਾਂ ਦੀ ਤੁਸੀਂ ਕਿੰਨੀ ਟੈਕਸ ਕੀਤੀ ਦੀ ਹੈ ਜਾਂ ਇੰਸਪੈਕਸ਼ਨ ਦੇ ਲਈ ਤੇ ਉਹਨਾਂ ਨੇ ਉੱਥੇ ਓਨੇਰੀਅਮ ਵਰਲਡ ਪਾਇਆ ਦਾ ਜਿਸ ਚ ਉਹਨਾਂ ਨੇ ਕਿਹਾ ਕਿ ਅਸੀਂ ਮੈਕਸੀਮਮ 2000 ਤੱਕ ਦੇ ਸਕਦੇ ਹਾਂ ਅਪ ਟੂ 2000 ਠੀਕ ਹੈ ਨਾ ਨਹੀਂ ਸਰ ਇਨ ਐਡੀਸ਼ਨ ਟੂ ਟੀ ਏ ਡੀ ਓਨੇਰੀਅਮ ਕੱਲਾ ਜੀ ਜੀ ਤੇ ਅਸੀਂ ਉਸ ਹਿਸਾਬ ਦੇ ਨਾਲ ਹੀ ਚੱਲਦੇ ਹਾਂ ਕਿ ਅਸੀਂ ਸਾਡੇ ਕੋਲ ਇੱਕ ਕਹਿ ਲਓ ਵੀ ਤੁਸੀਂ ਪੈਰਾਮੀਟਰ ਇੱਕ ਯਾਰਡ ਸਟਿਕ ਬਣ ਗਈ ਵੀ ਅਸੀਂ ਯੂਨੀਵਰਸਿਟੀ ਦਾ ਜਿਹੜਾ ਨਾਮ ਹੈ ਉਹ ਫੋਲੋ ਕਰਦੇ ਹੈਗੇ ਇੱਦਾਂ ਹੀ ਤੁਹਾਡੀ ਪੰਜਾਬ ਯੂਨੀਵਰਸਿਟੀ ਦਾ ਵੀ ਜੇ ਕੋਈ ਐਗਜ਼ਿਸਟ ਕਰਦਾ ਤੁਸੀਂ ਆਪਣੇ ਐਡਮਿਨਿਸਟ੍ਰੇਟਿਵ ਸਟਾਫ ਦੇ ਥਰੂ ਪਤਾ ਕਰਵਾ ਲਓ ਤੇ ਤੁਸੀਂ ਓਨਾ ਹੀ ਫਿਕਸ ਕਰੋ ਜਿੰਨਾ ਤੁਹਾਡੀ ਯੂਨੀਵਰਸਿਟੀ ਦਾ ਨਾਮਸ ਕਹਿੰਦਾ ਜੋ ਅਪਰ ਲਿਮਿਟ ਕਹਿੰਦਾ ਵਾ ਉਹ ਅਪਰ ਲਿਮਿਟ ਤੁਸੀਂ ਰੱਖ ਲਓ ਕੱਲ ਨੂੰ ਤੁਸੀਂ ਕਹਿਣ ਵਾਲੇ ਵੈਸੇ ਇੰਨੀ ਬਰੀਕੀ ਚ ਕੋਈ ਜਾਂਦਾ ਤੇ ਨਹੀਂ ਹੁੰਦਾ ਐਜ਼ ਆਫ ਨਾਮ ਇੰਨੀ ਕੁ ਫਲੈਕਸੀਬਿਲਿਟੀ ਉਹ ਦਿੰਦੇ ਆ ਪਰ ਤੁਸੀਂ ਉਹਦਾ ਫਿਰ ਉਹਨੂੰ ਇੱਕ ਲਿਮਿਟ ਦੇ ਵਿੱਚ ਹੀ ਫਲੈਕਸੀਬਿਲਿਟੀ ਚ ਤੁਸੀਂ ਜਸਟੀਫਿਕੇਸ਼ਨ ਹੋ ਗਈ ਕਿ ਮੈਂ ਯੂਨੀਵਰਸਿਟੀ ਨੂੰ ਫਾਲੋ ਕੀਤਾ ਜੀ ਇਹ ਚੀਜ਼ ਠੀਕ ਐਂਡ ਸਰ ਜਿਹੜਾ 13th ਪੁਆਇੰਟ ਹੈ ਨਾ ਕੈਲਟੀ ਵਰਕਸ਼ਾਪ ਇਹ ਸਰ ਇੱਕ ਪੁਆਇੰਟ ਹੈ ਜੋ 12th ਪੁਆਇੰਟ ਹੈ ਰਾਈਟ ਸਾਈਡ ਤੇ ਅੰਡਰ ਇਟ
faculty member should deliberate proceedings after attending workshop and share information. Sir, is tarah ko share karne jo ke sir ede che tusi na do cheezan agar kar sako ik te mere na dimag chon baithe baithe hi aaya ki tusi jada activities different karwaniya je na main pichle page di gal kar reha conferences ye wo jo bhi tusi karaoge एक हेडसैप मान कन्वे कर देना भी प्रॉपर ना एक रिकॉर्ड फाइल बना के रखन रिकॉर्ड फाइल दे विच जिद्दां तुसी स्टार्टिंग फ्रॉम की तुसी इनविटेशन लैटर भेजी एक्सपर्ट नू एक्सपर्ट का सीवी लाओ तुसी प्रेस कटिंग लाओ जिहदी ईवेंट होई हैगी है तुसी एबस्ट्रैक्ट लाओ बंदे का भी उन्हें की बोलिया हैगा फिर तुसी कुछ फोटोग्राफ्स लाओ ड्राइंग पेजिस दे उत्ते तुसी फीडबैक फॉर्म बनाओ डीबीटी स्टार कॉलेज स्कीम दे नाम तो बच्चों को हर ईवेंट की फीडबैक भरवाओ वो एक प्रॉपर फाइल हर ईवेंट की क्योंकि कल जो तो एडवाइजरी कमेटी के मैंबर साहबान ने उत्थे आना खास करके डीबीटी दे वो विजिट करेंगे तुहाडे दोनों डिपार्टमेंट्स दे विच तो फिजिकल वेरीफिकेशन कई बार वो करते हैं तुसी उन्हां सामने फाइलां तुहाडी बनी होगा रिकॉर्ड तुसी करवा सकते हो दिखा सकते हो देखो जी असीं ईवेंट करवाई इन्नी डेट नूं ए उहदी फाइल है कोई भी फाइल चक के देख सकते हैं ਉਹ ਤੁਸੀਂ ਆਪਣੇ ਜਿਹੜੇ ਹੈਡ ਸਾਹਿਬਾਨ ਨੇ ਫਿਜ਼ਿਕਸ ਕੈਮਿਸਟਰੀ ਉਹਨਾਂ ਨੂੰ ਕਹੋ ਵੀ ਇਹ ਪ੍ਰੋਸੈਸ ਜ਼ਰੂਰ ਮਕੈਨਿਜ਼ਮ ਡਿਵੈਲਪ ਕਰਕੇ ਰੱਖੋ ਤੁਸੀਂ ਦੱਸ ਦਿਓ ਡਿਵੈਲਪ ਤੇ ਉਹ ਕਰਵਾ ਹੀ ਲੈਣਗੇ ਕੱਲ ਨੂੰ ਇਹ ਨਾ ਹੋਵੇ ਵੀ ਤੁਸੀਂ ਦੱਸੋ ਨਾ ਉਹਨਾਂ ਡਿਵੈਲਪ ਨਾ ਕਰਵਾਉਣ ਤੇ ਫਿਰ ਦਿੱਕਤ ਆ ਜਾਵੇ ਇਹ ਜ਼ਰੂਰ ਉਹਨਾਂ ਨੂੰ ਦੱਸ ਦਿਓ ਜਿਹਦਾ ਇਹ ਵਾਲਾ ਪੁਆਇੰਟ ਹੈਗਾ ਇਹਦੇ 'ਚ ਸਰ ਇੱਦਾਂ ਹੁੰਦਾ ਕਿ ਤੁਸੀਂ ਜਿਹਦੀ ਫੈਕਲਟੀ ਨੂੰ ਟ੍ਰੇਨਿੰਗ ਵਾਸਤੇ ਬਾਅਦ ਭੇਜ ਦਿਓ ਨਾ ਕੋਈ ਕਾਨਫਰੰਸ ਲਗਾਉਣ ਚਲਾ ਗਿਆ ਕੋਈ ਵਰਕਸ਼ਾਪ ਲਗਾਉਣ ਚਲਾ ਗਿਆ ਤੇ ਤੁਸੀਂ ਕੋਈ ਮਕੈਨਿਜ਼ਮ ਡਿਵੈਲਪ ਕਰ ਦਿਓ ਜਿੱਦਾਂ ਜਿੱਦਾਂ ਤੁਸੀਂ ਟੀਚਰਸ ਮੀਟ ਇੱਕ ਰੱਖ ਲਓ ਸਾਇੰਸ ਟੀਚਰ ਮੀਟ ਨਾ ਹਫ਼ਤੇ ਦੇ ਵਿੱਚ ਜਾਂ ਮਹੀਨੇ ਦੇ ਵਿੱਚ ਇੱਕ ਅੱਧੀ ਜਿਹਦੇ 'ਚ ਇੱਦਾਂ ਦਾ ਕੋਈ ਬੰਦਾ ਜਿਹੜਾ ਗਿਆ ਹੋਏ ਤੇ ਉਹ ਉਸਨੂੰ ਸ਼ੇਅਰ ਕਰੇ ਕਿ ਉੱਥੇ ਉਹਨੇ ਕਿਆ ਚੀਜ਼ਾਂ ਦਾ ਮਤਲਬ ਐਕਸਪੋਜ਼ਰ ਦਿੱਤਾ ਹੈਗਾ ਉਹਦੇ ਕਿਆ ਪ੍ਰੋਸ ਐਂਡ ਕੋਨਸ ਹੈਗੇ ਸੀ ਕਿਆ ਚੀਜ਼ਾਂ ਸਿੱਖੀਆਂ ਹੈਗੀਆਂ ਨੇ ਉਹ ਮੀਟਿੰਗ ਇੱਕ ਜਿਹੜੀ ਜਸਟ ਇੰਟਰੈਕਸ਼ਨ ਜਿਹੜੀ ਹੈਗੀ ਹੈ ਮੈਂ ਤਾਂ ਕਹਾਂਗਾ ਟੀਚਰ ਮੀਟ ਕਰ ਲਈ ਸਟੂਡੈਂਟ ਟੀਚਰ ਮੀਟ ਹੀ ਕਰਵਾਇਆ ਜਾ ਸਕਦਾ ਕਿ ਬੱਚਿਆਂ ਨੂੰ ਵੀ ਉਹ ਚੀਜ਼ ਕਨਵੇ ਹੋ ਜੇ ਕਿ ਟੀਚਰ ਸਾਡੇ ਨੇ ਆ ਉਹ ਤਾਂ ਨਵੀਂ ਚੀਜ਼ ਸਿੱਖ ਕੇ ਆਇਆ ਹੈਗਾ ਉਹ ਤੁਸੀਂ ਮਹੀਨੇ ਦੇ ਵਿੱਚ ਕੋਈ ਇੱਕ ਦਿਨ ਫਿਕਸ ਕਰਕੇ ਰੱਖ ਲਓ ਜਸ 6 ਮਹੀਨੇ ਜੋ 2 ਦਿਨ ਰੱਖ ਲਓ 3 ਦਿਨ ਰੱਖ ਲਓ ਇਹਨੂੰ ਵੀ ਰਿਕਾਰਡ ਦੇ ਵਿੱਚ ਐਡ ਕਰ ਲਈ ਕਿ ਸ਼ੇਅਰ ਇਹਨੂੰ ਵੀ ਰਿਕਾਰਡ 'ਚ ਐਡ ਕਰੋ ਕਿ ਬਕਾਇਦਾ ਹੁੰਦਾ ਹੁੰਦਾ ਠੀਕ ਹੈ ਕਿਉਂਕਿ ਆਪਾਂ ਇਹ 'ਚ ਪੇ ਵੀ ਕਰਨਾ ਨਾ ਉਹਨਾਂ ਨੂੰ ਜਿਹੜੇ ਅਟੈਂਡ ਇਹ ਵੀ ਕਰਨਾ ਮੈਂ ਪਲੱਸ ਤੁਸੀਂ ਇਹਦੇ ਵਿੱਚ ਤੁਹਾਡੇ ਕੋਲ ਇੱਕ ਡਾਟਾ ਅਥੈਂਟੀਕੇਟ ਡਾਟਾ ਹੋ ਗਿਆ ਨਾ ਵੀ ਬੰਦਾ ਗਿਆ ਤੇ ਆ ਬੱਚਿਆਂ ਦੇ ਕੰਮ ਦੀ ਚੀਜ਼ ਉਹ ਸਿੱਖ ਕੇ ਲੈ ਕੇ ਆਇਆ ਠੀਕ ਹੈ ਸਰ 14 ਪੁਆਇੰਟ ਆ ਗਿਆ ਬਸ ਹੁਣ ਤਾਂ 2 ਪੁਆਇੰਟ ਜ਼ਿਆਦਾ ਨਹੀਂ ਹੈਗੇ ਕੈਨ ਵੀ ਹੋਲਡ ਇਹ ਤਾਂ ਹੋ ਗਿਆ ਸਰ ਐਡਵਾਈਜ਼ਰੀ ਕਮੇਟੀ ਦੀ ਮੀਟਿੰਗ ਦੀ ਗੱਲ ਸੀਗੀ ਕਿ ਜਿਸ ਤਰ੍ਹਾਂ ਜਦੋਂ ਆਪਾਂ ਅਰਲੀ ਫੇਜ਼ ਹੈ ਆਪਣਾ ਉਸ ਟਾਈਮ ਤੇ ਆਪਾਂ ਐਡਵਾਈਜ਼ਰੀ ਕਮੇਟੀ ਦੀ ਮੀਟਿੰਗ ਮੈਂਸ਼ਨ ਕੀਤੀ ਸੀ ਹਾਂ ਤੁਸੀਂ ਇਹ ਸਮਝੋ ਤੁਹਾਡੀ ਐਡਵਾਈਜ਼ਰੀ ਹੋ ਰਹੀ ਹੈ ਠੀਕ ਹੈ ਇਹ ਤੁਸੀਂ ਸਮਝੋ ਤੁਹਾਡੀ ਐਡਵਾਈਜ਼ਰੀ ਹੋ ਰਹੀ ਹੈਗੀ ਹੈ ਪਰ ਬਿਲਕੁਲ ਲੇਕਿਨ ਦੇਖੋ ਜਿਹੜੇ ਡੀਬੀਟੀ ਦੇ ਮੈਂਬਰਸ ਹੈਗੇ ਨੇ ਨਾ ਉਹ ਫਿਜ਼ੀਕਲ ਜਿਹੜੀ ਮੀਟਿੰਗ ਹੈ ਉਹਨੂੰ ਜ਼ਿਆਦਾ ਪ੍ਰੈਫਰੈਂਸ ਦਿੰਦੇ ਆ ਬਿਕੋਜ਼ ਫਿਜ਼ੀਕਲ ਵੈਰੀਫਿਕੇਸ਼ਨ ਬੇਸਿਕ ਮੈਂਡੇਟ ਹੈ ਉਹਦਾ ਡੀਬੀਟੀ ਦਾ ਜੋ ਮੈਨੂੰ ਲੱਗਦਾ ਪਰ ਹੁਣ ਦੀ ਹਾਲ ਦੀ ਘੜੀ ਜਿਹਦੀ ਇਹ ਸਿਚੁਏਸ਼ਨ ਚੱਲ ਰਹੀ ਹੈ ਮਤਲਬ ਵੀ ਨੈਵਰ ਨੋ ਵੀ ਇਹ ਸਾਲ ਤੱਕ ਚੱਲਣੀ ਹੈ ਇਟ ਕੈਨ ਐਕਸਟੈਂਡ ਅਪ ਟੂ 2 ਈਅਰਸ ਤੇ ਤੁਸੀਂ ਆਪਣਾ ਡੀਬੀਟੀ ਦੇ ਕੰਸਰਨ ਬੰਦੇ ਨਾਲ ਕੰਟੈਕਟ 'ਚ ਦਵੋ ਉਹਨਾਂ ਨੂੰ ਮੇਲਸ ਭੇਜਦੇ ਦਵੋ ਜਿੱਦਾਂ ਤੁਸੀਂ ਐਡਵਾਈਜ਼ਰੀ ਦੀ ਰਿਮਾਈਂਡਰ ਦਿੰਦੇ ਦਵੋ ਉਹਨਾਂ ਨੂੰ ਤੇ ਉਹ ਆਪ ਹੀ ਤੁਹਾਨੂੰ ਗਾਈਡ ਕਰਨਗੇ ਵੀ ਇਹ ਪੋਸੀਬਲ ਹੋ ਸਕਦਾ ਕਿ ਨਹੀਂ ਪੋਸੀਬਲ ਹੋ ਸਕਦਾ ਹੈ ਇਸੇ ਤਰ੍ਹਾਂ ਸਰ ਜਿਵੇਂ ਮੈਂਟਰਿੰਗ ਕਮੇਟੀ ਤੁਸੀਂ ਇਸ ਜਸਟ ਕੀਤਾ ਸਰ ਮੈਨੂੰ ਕਿਤੇ ਉਹਦਾ ਵਾਲਾ ਰਿਟਰਨ ਨਹੀਂ ਮਿਲਿਆ ਸੀ ਪ੍ਰੋਸੈਸ ਸਟਾਰਟ ਕਰਤਾ ਤਾਂ ਕੰਸੈਂਟ ਆ ਚੁੱਕੀ ਹੈ ਤੇ ਅਸੀਂ ਮੈਂਟਰਿੰਗ ਕਮੇਟੀ ਚ ਦੋ ਇੱਕ ਇੱਕ ਸਬਜੈਕਟ ਬਹੁਤ ਸੋਹਣੀ ਗੱਲ ਹੈ ਸਰ ਤੁਹਾਡੀ ਯੂਨੀਵਰਸਿਟੀ ਦਾ ਨਹੀਂ ਹੋਣਾ ਚਾਹੀਦਾ ਉਹ ਤੁਹਾਡੀ ਯੂਨੀਵਰਸਿਟੀ ਦਾ ਨਹੀਂ ਹੋਣਾ ਚਾਹੀਦਾ ਬਹੁਤ ਵਧੀਆ ਗੱਲ ਹੈ ਸਰ ਬਹੁਤ ਵਧੀਆ ਪ੍ਰੋਸੈਸ ਤੇ ਦੋ ਸਾਡੇ ਦੋ ਹੀ ਡਿਪਾਰਟਮੈਂਟ ਦਾ ਦੋ ਹੀ ਬੰਦੇ ਹੈ ਤੇ ਹੋਣਗੇ ਸਰ ਮੈਂਟਰਿੰਗ ਮਿਨੀਮਮ ਤੇ ਸਰ ਉਹਨਾਂ ਨੇ ਇਦਾਂ ਹੀ ਕਿਹਾ ਵੀ 2 ਮਿੰਟ ਤੁਹਾਡੇ ਕੋਲ ਹੋਣੇ ਚਾਹੀਦੇ ਹੈਗੇ ਜਿੱਦਾਂ ਤੁਸੀਂ ਇੱਕ ਹਾਂਜੀ ਤੁਸੀਂ ਇੱਕ ਜਿੱਦਾਂ ਫਿਜ਼ਿਕਸ ਦਾ ਲੈ ਲਓ ਬੰਦਾ ਉਦੋਂ ਇੱਕ ਕੈਮਿਸਟਰੀ ਦਾ ਲੈ ਲਓ ਫਿਰ ਵੀ ਜਦੋਂ ਐਡਵਾਈਜ਼ਰੀ ਹੋਏਗੀ ਤੇ ਡੀਬੀਟੀ ਦੇ ਕੰਸਰਨ ਜਿਹਦੇ ਆਪਣੇ ਸਾਇੰਟਿਸਟ ਨੇ ਸਟੀਮਡ ਮੈਡਮ ਆ ਸਾਡੇ ਡਾਕਟਰ ਗਰੀਮਾ ਗੁਪਤਾ ਨੇ ਤੁਸੀਂ ਉਹਨਾਂ ਨੂੰ ਇੱਕ ਵਾਰੀ ਪੁੱਛ ਲੈਣਾ ਉਹਨਾਂ ਦੀ ਪਰਮਿਸ਼ਨ ਲੈ ਲੈਣਾ ਵੀ ਮੈਨੂੰ ਲੱਗਦਾ ਵੀ 2 ਦੀ ਜਗ੍ਹਾ ਤੁਸੀਂ 3 ਵੀ ਰੱਖ ਲਓਗੇ ਤੇ ਕੋਈ ਦਿੱਕਤ ਨਹੀਂ ਆਊਗੀ ਮੈਂਟਲ ਮਕਸਦ ਇਹ ਹੋਣਾ ਚਾਹੀਦਾ ਵੀ ਉਹ ਤੁਹਾਡੇ ਲਈ ਬੰਦੇ ਉਹ ਤੁਹਾਡੇ ਲਈ ਐਸੈਟ ਸਾਬਿਤ ਹੋਣ ਤੁਹਾਡੇ ਪ੍ਰੋਗਰਾਮ ਦੇ ਲਈ ਤੁਹਾਡੇ ਪ੍ਰੋਗਰਾਮ 'ਚ ਜਾਨ ਪਾਣਾ ਆ ਤੁਹਾਨੂੰ ਨਵੀਆਂ ਚੀਜ਼ਾਂ ਦੇ ਇਸ ਤਰ੍ਹਾਂ ਦੀ ਕੋਈ ਕੰਪਲਸ਼ਨ ਤਾਂ ਨਹੀਂ ਹੈ ਕਿ ਆਪਾਂ ਸੇਮ ਸਬਜੈਕਟ ਦਾ ਪਰਸਨ ਹੀ ਹੋਣਾ ਚਾਹੀਦਾ ਫੋਰ ਐਗਜ਼ਾਮਪਲ ਸਾਡਾ ਫਿਜ਼ਿਕਸ ਹੈ ਜਾਂ ਦੂਸਰਾ ਡਿਪਾਰਟਮੈਂਟ ਕੈਮਿਸਟਰੀ ਹੈ ਮੈਨੂੰ ਲੱਗਦਾ ਤੁਸੀਂ ਅਗਰ ਚੰਗੀ ਗੱਲ ਕਰੋ ਨਾ
ਮਤਲਬ ਇਹ ਮੈਂ ਇਸ ਕਰਕੇ ਨਹੀਂ ਕਹਿੰਦਾ ਪਿਆ ਹੈਗਾ ਕਿ ਮੈਂ ਲਾਈਫ ਸਾਇੰਸਿਸ ਬੈਕਗ੍ਰਾਉਂਡ ਦਾ ਬੰਦਾ ਵਾ, ਤੁਸੀਂ ਫਿਜ਼ਿਕਸ ਤੋਂ ਇੱਕ ਲੈ ਲਓ, ਇੱਕ ਕੈਮਿਸਟਰੀ ਚੋਂ ਲੈ ਲਓ ਤੇ ਇੱਕ ਬਾਇਓ ਦਾ ਲੈ ਲਓ, ਕਿਉਂਕਿ ਉੱਥੇ ਨਾ ਬੰਦੇ ਉੱਥੇ ਬੰਦੇ ਹੈਗੇ ਨੇ ਸਾਰੇ ਬਾਇਓ ਵਾਲੇ ਮੈਕਸੀਮਮ, ਫਿਜ਼ਿਕਸ ਵਾਲੇ ਤਾਂ ਹੁੰਦੇ ਹੀ ਨੇ ਪਰ ਬਾਇਓ ਵਾਲੇ ਮੈਕਸੀਮਮ ਹੈ ਤੇ ਉਹ ਇੰਟਰ ਡਿਸਿਪਲਨਰੀ ਦੀ ਗੱਲ ਜ਼ਰੂਰ ਕਰਦੇ ਆ। ਇੱਥੇ ਤਾਂ ਸੈਂਟਰਲ ਯੂਨੀਵਰਸਿਟੀ ਦੇ ਸਾਡੇ ਡਾਕਟਰ ਫੈਲਿਕ ਮਾਸਕ ਹੈ ਜੀ, ਸਾਡੇ ਕੋਲੇ ਸਾਇੰਸ ਦੇ ਤੇ ਆਈਆਈਟੀ ਸੀ ਉਹਨਾਂ ਦੇ ਚੱਕਿਆ ਸੀ ਯਾਰ, ਉਹ ਇੰਨਾ ਚ ਉਹਨਾਂ ਦਾ ਹੈਗਾ ਉਹ ਸੀ ਬੱਚੇ ਬੜੇ ਜ਼ਿਆਦਾ ਇੰਪ੍ਰੈਸਡ ਸੀ। ਐਂਡ ਇਹ ਚੰਗੀ ਗੱਲ ਹੈ ਸਰ, ਬਹੁਤ ਜ਼ਿਆਦਾ ਰਿਸੋਰਸਫੁਲ ਪਰਸਨ ਹੈ, ਪੋਸ਼ਨ ਕਹਿ ਸਕਦੇ ਹਾਂ ਤੁਹਾਡੇ ਵਰਗੀ ਪਰਸਨੈਲਿਟੀ ਹੈ ਸਰ, ਤਾਂ ਅਸੀਂ ਬਹੁਤ ਅੱਛੀ ਗੱਲ ਹੈ ਥਰਡ ਉਹਨਾਂ ਨੂੰ ਇਨਵੋਲਵ ਕਰ ਲੈਂਦੇ ਹਾਂ ਸੈਂਟਰਲ ਯੂਨੀਵਰਸਿਟੀ। ਕਰ ਲਓ ਸਰ, ਸਰ ਤੁਸੀਂ ਕਰ ਲਓ, ਜੇ ਸਪੋਜ਼ ਉਹ ਨਹੀਂ ਮੰਨਣਗੇ ਤੇ ਤੁਹਾਨੂੰ ਉਹਦਾ ਮੇਲ ਆ ਜਾਏਗੀ, ਅਦਰਵਾਈਜ਼ ਮੈਨੂੰ ਨਹੀਂ ਲੱਗਦਾ ਕਿ ਨਾ ਮੰਨਣ ਵਾਲੀ ਗੱਲ ਹੈ, ਤੁਸੀਂ ਕਰ ਸਕਦੇ ਹੈ। ਬਿਲਕੁਲ ਭੇਜਣੀ ਹੈ ਸਰ, ਬਿਲਕੁਲ ਭੇਜਣੀ ਹੈ, ਠੀਕ ਹੈ ਜੀ। ਨੈਕਸਟ ਪੁਆਇੰਟ ਸਰ, 15 ਪੁਆਇੰਟ ਡਿਸਕਸ ਹੋ ਗਿਆ ਆਪਣਾ, 16 ਆ ਗਿਆ। ਟੀਮ ਵਰਕ ਹੈਗਾ, ਇਹ ਇੱਕ ਬੰਦੇ ਦਾ ਕੰਮ ਨਹੀਂ ਹੈਗਾ। ਜੇ ਕਹੋ ਕੱਲੇ ਹੈਡ ਦਾ ਕੰਮ ਹੈ ਜਾਂ ਕੱਲੇ ਕੋਆਰਡੀਨੇਟਰ ਦਾ ਕੰਮ ਹੈ, ਐਸੀ ਗੱਲ ਨਹੀਂ ਹੈਗੀ। ਇਹ ਤੁਹਾਡੇ ਇੱਕ ਡਿਪਾਰਟਮੈਂਟ ਦੇ ਲੈਬ ਅਟੈਂਡੈਂਟ ਤੋਂ ਲੈ ਕੇ ਹੈਡ ਤੱਕ ਇਹ ਚ ਇਨਵੋਲਵ ਹੋਣਾ ਪਏਗਾ, ਤੇ ਫਿਰ ਕਿਤੇ ਜਾ ਕੇ ਤੁਸੀਂ ਕਹਿ ਲਓ ਵੀ ਇਹਦੇ ਚੋਂ ਕੁਛ ਅਸੀਂ ਕੱਢ ਸਕਦੇ ਹੈਗੇ, ਠੀਕ ਹੈ। ਸੋ ਇਸ ਕਰਕੇ ਇਹ ਪ੍ਰੈਰੋਗੇਟਿਵ ਮੈਨੂੰ ਲੱਗਦਾ ਇੱਕ ਤੇ ਐਚ ਓ ਡੀ ਸਾਹਿਬ ਰੱਖਣ, ਜਦੋਂ ਵੀ ਉਹਨਾਂ ਨੇ ਕੋਈ ਐਕਟੀਵਿਟੀ ਜਿਹੜੀ ਹੈ ਔਰਗਨਾਈਜ਼ ਕਰਾਉਣੀ ਹੈ, ਕੋਈ ਵਰਕਸ਼ਾਪ ਹੈ, ਕੋਈ ਕਾਨਫਰੰਸ ਹੈ, ਕੋਈ ਸਾਇੰਸ ਫੇਅਰ ਹੈ ਜਾਂ ਕੋਈ ਟ੍ਰੇਨਿੰਗ ਪ੍ਰੋਗਰਾਮ ਹੈ, ਤੇ ਇਹ ਜ਼ਰੂਰ ਐਲੋਕੇਟ ਕਰਨ ਆਪਣੇ ਸਾਰੇ ਸਟਾਫ ਮੈਂਬਰਸ ਨੂੰ ਡਿਊਟੀਜ਼ ਅਲੱਗ ਅਲੱਗ, ਉਹਦਾ ਰਿਕਾਰਡ ਵੀ ਰੱਖਣ ਤਾਂ ਕਿ ਉੱਥੇ ਸ਼ੋਅ ਹੋਏ ਕਿ ਇਹ ਵਨ ਮੈਨ ਸ਼ੋਅ ਨਹੀਂ ਚੱਲਦਾ ਪਿਆ, ਇਹਦੇ 'ਚ ਕੰਪਲੀਟ ਇਨਕਲੂਜ਼ਨ ਹੈਗੀ ਹੈ ਸਾਰਿਆਂ, ਪਹਿਲੀ ਗੱਲ। ਦੂਜੀ ਗੱਲ, ਅਗਰ ਹੋ ਸਕੇ ਮੰਨ ਲਓ ਫਿਜ਼ਿਕਸ ਡਿਪਾਰਟਮੈਂਟ 4 ਈਵੈਂਟਸ ਕਰਾਉਂਦਾ ਸਾਲ ਦੇ ਵਿੱਚ, ਤੁਹਾਡੇ ਕੋਲ ਕਿੰਨੇ ਐਸਾ ਜਿਹੜੇ ਬੰਦੇ ਇਸ ਟਾਈਮ ਉਹ ਹੈਗੇ ਨੇ ਪਰਮਾਨੈਂਟ ਕਹਿ ਲਓ ਤੁਸੀਂ ਫਿਜ਼ਿਕਸ ਡਿਪਾਰਟਮੈਂਟ 4 ਹੈ ਮੰਨ ਲਓ, ਤੁਸੀਂ 4 ਈਵੈਂਟ ਕਰਾਈਆਂ ਸਰ, ਤੁਸੀਂ ਚਾਰੋ ਈਵੈਂਟ ਦਾ ਨਾ ਕੋਆਰਡੀਨੇਟਰ ਵਾਰੋ ਵਾਰੀ ਸਾਰਿਆਂ ਨੂੰ ਬਣਾ ਦਿਓ। ਈਵੈਂਟ ਏ ਕਰਾਉਣਗੇ ਐਕਸ ਬੰਦਾ, ਹੈੱਡ ਸਾਹਿਬ ਕੋਆਰਡੀਨੇਟਰ ਹੋਣਗੇ, ਹੈੱਡ ਸਾਹਿਬ ਤੇ ਚਲੋ ਹੋਣੇ ਹੀ ਹੋਣੇ ਵੈਸੇ ਵੇਖਿਆ ਜਾਏ ਤਾਂ, ਐਚ ਓ ਡੀ ਨੂੰ ਤੁਸੀਂ ਬਾਈਪਾਸ ਤੇ ਨਹੀਂ ਨਾ ਕਰ ਸਕਦੇ, ਹੈੱਡ ਸਾਹਿਬ ਤੇ ਹੋਣੇ ਹੀ ਹੋਣੇ ਆ। ਹੈੱਡ ਸਾਹਿਬ ਇਹ ਕਹਿ ਕਰ ਸਕਦੇ ਨੇ ਜਿੱਦਾਂ ਦੂਜੀ ਈਵੈਂਟ ਹੈ ਵੀ ਤੂੰ ਇਹਦਾ ਕੋਆਰਡੀਨੇਟਰ ਹੈ ਭਾਈ, ਏ ਬੰਦਾ ਕੋਆਰਡੀਨੇਟਰ, ਤੀਜੀ ਈਵੈਂਟ ਹੈ ਬੀ ਬੰਦਾ ਕੋਆਰਡੀਨੇਟਰ ਹੈ। ਇਹ ਚੰਗਾ ਮੈਸੇਜ ਸਰ ਜਾਊਗਾ ਉੱਪਰ ਕਿ ਸਾਰਾ ਡਿਪਾਰਟਮੈਂਟ ਇਨਵੋਲਵ ਹੋਇਆ, ਨਾ ਕਿ ਇਕੱਲਾ ਕੋਆਰਡੀਨੇਟਰ ਦੀ ਆਪਣੀ ਮਨਮਾਨੀ ਕਰ ਰਿਹਾ ਜਾਂ ਹੈੱਡ ਹੀ ਆਪਣੀ ਮਨਮਾਨੀ, ਇੱਦਾਂ ਦੀ ਗੱਲਾਂ ਨਹੀਂ ਹੋਣਗੀਆਂ। ਤੇ ਉਸੇ ਹਿਸਾਬ ਨਾਲ ਡਿਊਟੀਜ਼ ਉਹ ਐਲੋਕੇਟ ਕਰਾਂ, ਉਹ ਡਿਊਟੀ ਚਾਰਟ, ਅਸੀਂ ਤੇ ਡਿਊਟੀ ਚਾਰਟ ਵੀ ਫਾਈਲਾਂ 'ਚ ਰੱਖਦੇ ਹਾਂ ਸਰ, ਸਾਈਨ ਕਰਾ ਕੇ ਵੀ ਸਾਡੇ ਸਾਰੇ ਬੰਦੇ ਇਨਵੋਲਵ ਹੋਏ, ਕਿਸੇ ਦੇ ਸਰਟੀਫਿਕੇਟ ਡਿਸਟ੍ਰੀਬਿਊਸ਼ਨ ਦੀ ਡਿਊਟੀ ਹੈ, ਕਿਸੇ ਦੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਦੀ ਡਿਊਟੀ, ਫੋਰ ਕਿਸੇ ਦੀ ਰਜਿਸਟ੍ਰੇਸ਼ਨ ਦੀ ਡਿਊਟੀ ਹੈ, ਜਿੱਦਾਂ ਵੀ ਅਸੀਂ ਪੂਰਾ ਰਿਕਾਰਡ ਰੱਖਦੇ ਹਾਂ। ਉਹ ਮੈਨੂੰ ਲੱਗਦਾ ਜੇ ਤੁਸੀਂ ਹਰ ਈਵੈਂਟ ਦਾ ਇੱਕ ਕੋਆਰਡੀਨੇਟਰ ਫਿਕਸ ਕਰ ਦਿਓ, ਕਿਉਂਕਿ ਸਾਡੇ ਕੋਲ ਤੇ ਫਿਰ ਵੀ ਸਰ ਸਟਰੈਂਥ ਘੱਟ ਸੀ ਟੀਚਰਸ ਦੀ, ਇੱਕ ਡਿਪਾਰਟਮੈਂਟ ਕਿਸੇ 'ਚ 2 ਵੀ ਸੀ, ਕਿਸੇ 'ਚ 3 ਵੀ ਸੀ, ਜੇ ਤੁਹਾਡੇ ਕੋਲ 4 ਹੈਗੇ ਤੁਸੀਂ ਈਜ਼ੀਲੀ ਕਰ ਸਕਦੇ ਹੋ, ਤੇ ਉਹ ਤੁਸੀਂ ਵਾਦੋ ਵਾਰੀ ਕਰ ਲਓ, ਤੇ ਡਿਊਟੀ ਸਾਰਿਆਂ ਦੀ ਲੱਗਣਗੀਆਂ, ਉਹ ਤੇ ਸਾਰਿਆਂ ਦਾ ਤੁਸੀਂ ਲਾਓਗੇ ਤੇ ਫਾਇਦੇ 'ਚ ਲਾਓਗੇ, ਨਹੀਂ ਤੇ ਤੁਹਾਨੂੰ ਪੁੱਛ ਗਿੱਛ ਹੋਣੀ ਹੈਗੀ ਕੀ ਗੱਲ, ਬਾਕੀ ਨਾਲ ਤੁਹਾਡੀ ਬਣਦੀ ਨਹੀਂ ਹੈਗੀ, ਉਹ ਇੱਦਾਂ ਦੀ ਗੱਲਾਂ ਵੀ ਕਰ ਲੈਂਦੇ ਆ ਗਏ। ਸਰ 17 ਪੁਆਇੰਟ ਬਜਟ ਹੈਡਸ ਦੀ ਸੀਗੀ, ਇਹ ਮੈਂ ਤੁਹਾਨੂੰ ਲਾਸਟ 'ਚ ਡਿਸਕਸ ਕਰਦਾ, ਤੁਹਾਨੂੰ ਨੀਚੇ ਫਿਰ ਮੈਂਸ਼ਨ ਕੀਤਾ ਹੋਇਆ, ਠੀਕ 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 ਮੈਂ ਉੱਪਰ ਸਕਿੱਪ ਕਰ ਦਈਏ। 18th ਹੈ ਕੀ ਰਿਕਾਰਡ ਰਿਕੁਆਇਰਡ ਫਾਰ ਯੂਟੀਲਾਈਜੇਸ਼ਨ ਆਫ ਟੂ ਬੀ ਸਬਮਿਟਡ ਐਟ ਦ ਐਂਡ ਆਫ ਦ ਫਾਈਨੈਂਸ਼ੀਅਲ ਈਅਰ। ਸਰ ਇਹ ਆਪਣੇ ਜਿਹੜਾ ਅਕਾਊਂਟ ਨੂੰ ਮੇਨਟੇਨ ਕਰਨ ਵਾਲਾ ਬੰਦਾ ਹੈਗਾ ਤੁਹਾਡਾ ਥੱਲੇ, ਜਿਹਨੂੰ ਤੁਸੀਂ ਪੈਸੇ ਦਿੰਦੇ ਆ ਮੈਨ ਪਾਵਰ ਦੇ ਵਿੱਚ, ਉਹਨੂੰ ਕੰਮ ਦਿਓ ਨਾ, ਇਹ ਕੰਮ ਉਹਨੇ ਕਰਨਾ ਜਿਹਦੇ ਕੋਲ ਸਾਰੇ ਬਿੱਲ ਜਾਣੇ ਆ, ਪੇਮੈਂਟਸ ਦੇ ਵੋਚਰ ਹੋਣੇ ਆ, ਰਿਕਾਰਡ ਹੋਣਾ ਸਾਰਾ, ਉਹ ਫਾਈਲ ਮੇਨਟੇਨ ਕਰੇ, ਉਸੇ ਦੇ ਤੁਸੀਂ ਉਹਨੂੰ ਪੈਸੇ ਦੇਣੇ ਆ, ਦੇਖਿਆ ਜਾਏਗਾ, ਇਹ ਉਹਦੀ ਡਿਊਟੀ ਹੈ ਸਰ। ਇੱਕ ਸਰ ਜਿਹੜਾ ਮੈਂ ਵਿੱਚ ਬਾਕਸ ਰਾਇਲ ਰੈਡ ਕਰ ਰਿਹਾ, ਇਹ ਬੜਾ ਕਨਫਿਊਜ਼ਨ ਰਿਗਾਰਡਿੰਗ ਫਾਈਨੈਂਸ਼ੀਅਲ ਈਅਰ 2019-20, ਇਹ ਸਾਰਾ ਸਾਡਾ ਨਾ ਜਿਹੜਾ ਆਰਡਰ ਆਇਆ ਇਹਦੇ 'ਚ ਸਾਨੂੰ, ਮੈਂ ਸਰ ਪਹੁੰਚਦਾ ਇੱਕ ਵਾਰ, ਇਹ ਵਾਲਾ ਆਰਡਰ ਸਰ ਜੋ ਸਾਨੂੰ ਉਹਦਾ ਮੈਗਨੀਫਾਈ ਕਰ ਦਿਓ ਸਰ, ਹਾਂਜੀ ਕਰ ਦਿਓ ਜੀ ਜੀ ਸਰ, ਰੀਡੇਬਲ ਹੈ ਸਰ, ਹਾਂਜੀ ਹਾਂਜੀ
ਸਰ ਇਹ ਵਾਲੇ ਆਰਡਰ ਦੇ ਵਿੱਚ ਨਾ ਸਰ ਇਹ ਮੈਂਸ਼ਨ ਕੀਤਾ ਤੁਸੀਂ ਦੇਖੋ ਸਰ ਇੱਥੇ ਮੈਨੂੰ ਥੋੜਾ ਡਾਊਟ ਹੋ ਰਿਹਾ ਵਾ ਪਾ ਕੇ ਦੇਖ ਲਓ ਉਹਨਾਂ ਨੂੰ ਕਿ ਜਿਹਦੀ ਰੈਕਰਿੰਗ ਗ੍ਰਾਂਟ ਹੈਗੀ ਹੈ ਉਹਦੇ ਵਿੱਚ ਇਹ ਮੈਂਸ਼ਨ ਹੈ 19-20 ਦਾ ਜਦ ਕਿ ਉਹ ਲੈਟਰ ਜਿਹੜੀ ਇਹ ਸਾਨੂੰ 5 ਮਾਰਚ ਨੂੰ ਤੇ ਆਈ ਹੈ ਪਹਿਲੀ ਗੱਲ ਤੇ ਦੂਜੀ ਗੱਲ ਤੇ ਨਾਲ ਐਡੀਸ਼ਨਲੀ ਚੀਜ਼ਾਂ ਹੋਰ ਵੀ ਕੰਪਲੀਕੇਟਡ ਹੋ ਗਈਆਂ ਕਿਉਂਕਿ ਤੁਹਾਡਾ 20 ਤੋਂ ਸ਼ਾਇਦ ਉਹ ਵੀ ਲੱਗ ਗਿਆ ਸੀ ਲੋਕਡਾਊਨ ਤੇ ਉਹ ਇੰਨੇ ਸ਼ਾਰਟ ਪੀਰੀਅਡ ਦੇ ਵਿੱਚ ਤੇ ਇਹਨੂੰ ਅਸੀਂ ਕਰ ਹੀ ਨਹੀਂ ਸਕਦੇ ਕਿਉਂਕਿ ਇਹਦੀ ਫਾਰਮੈਲਿਟੀਜ਼ ਬੜੀਆਂ ਸੀ ਪੂਰੀਆਂ ਕਰਨ ਵਾਲੀਆਂ ਤੇ ਸਾਨੂੰ ਇਹ ਥੋੜਾ ਜਿਹਾ ਕਾਈਂਡਲੀ ਕਲੀਅਰ ਕਰ ਦਿਓ ਵੀ ਇਹ ਸਾਡਾ 20 ਕੀ ਦੇ ਲਈ ਹੈ ਕਿ 19-20 ਦੇ ਲਈ ਹੈਗਾ ਸਰ ਵੈਸੇ ਦੇਖੋ ਕੁਝ ਤੇ ਉਹ ਲਿਖ ਕੇ ਭੇਜਣਗੇ ਜਿਸ ਤਰ੍ਹਾਂ ਸਰ ਪ੍ਰੈਜੈਂਟੇਸ਼ਨ ਆਪਣੀ ਨਵੰਬਰ ਚ ਹੁੰਦੀ ਹੈ ਨਵੰਬਰ ਚ ਹੁੰਦੀ ਹੈ ਹਾਂ ਨਵੰਬਰ ਚ ਪ੍ਰੈਜੈਂਟੇਸ਼ਨ ਹੋਈ ਹੈ ਤਾਂ ਉਸ ਤੋਂ ਬਾਅਦ ਆਪਾਂ ਨੂੰ ਲੈਟਰ ਮਾਰਚ ਚ ਆਇਆ ਤਾਂ ਕਲੀਅਰ ਹੀ ਹੈ ਸਰ ਵੈਸੇ ਤਾਂ ਕਿ ਲੈਟਰ ਜਿਸ ਡੇਟ ਨੂੰ ਆਇਆ ਉਸ ਤੋਂ ਨੈਕਸਟ ਈਅਰ ਰਿਪਲੇਸ਼ਨ ਹੋਣਾ ਚਾਹੀਦਾ ਉਹਨੀ ਨੈਕਸਟ ਈਅਰ ਦੀ ਚਾਹੀਦੀ ਹੈ ਸਰ ਬਿਲਕੁਲ ਨੈਕਸਟ ਈਅਰ ਹੋਣੀ ਚਾਹੀਦੀ ਹੈ ਸੈਕਿੰਡ ਇਹਦਾ ਪੁਆਇੰਟ ਪਰ ਫੇਰ ਵੀ ਸਰ ਇਹਦਾ ਟੂ ਬੀ ਔਨ ਸੇਫ ਸਾਈਡ ਟੂ ਬੀ ਔਨ ਸੇਫ ਸਾਈਡ ਤੁਸੀਂ ਉਹਨਾਂ ਨੂੰ ਮੇਲ ਜ਼ਰੂਰ ਇੱਕ ਪਾ ਛੱਡੋ ਪਹਿਲੀ ਗੱਲ ਦੂਜਾ ਇਹਦਾ ਹਾਲ ਜਿਹਦਾ ਉਹ ਦੱਸਣਗੇ ਅਗਰ ਤੇ ਇਹ 19-20 ਦੇ ਮੁਤਾਬਕ ਹੀ ਰਿਲੀਜ਼ ਹੋਇਆ ਕੰਮ ਕਿਉਂਕਿ ਉਹਨਾਂ ਦਾ ਵੀ ਬਜਟ ਹੁੰਦਾ ਸਰ 19-20 ਦੇ ਵਿੱਚ ਉਹਨਾਂ ਨੂੰ ਐਲੋਕੇਟ ਹੁੰਦਾ ਹੈ ਇਸ ਸਕੀਮ 'ਚ ਤੁਸੀਂ ਇੰਨੇ ਪੈਸੇ ਖਰਚਣੇ ਇਸ ਉਹਨੂੰ ਕਰ ਦਿੰਦੇ ਆ ਰਿਲੀਜ਼ ਕਰ ਦਿੰਦੇ ਹੈਗੇ ਦੂਜੇ ਤਰੀਕੇ ਦੇ ਵਿੱਚ ਮੈਨੂੰ ਲੱਗਦਾ ਜਾਂ ਤੇ ਫਿਰ ਉਹ ਇਹ ਕਹਿਣਗੇ ਕਿ ਤੁਸੀਂ ਇਹਨੂੰ ਕੈਰੀ ਫਾਰਵਰਡ ਕਰਵਾ ਲਓ ਉਹਦੀ ਲੈਟਰ ਭਿਜਵਾਓ ਕੈਰੀ ਫਾਰਵਰਡ ਦੀ ਇਹ ਸਾਨੂੰ 20-21 'ਚ ਕੈਰੀ ਫਾਰਵਰਡ ਕਰਨ ਲਈ ਅਲਾਓ ਕੀਤਾ ਜਾਏ ਇਹ ਦੋ ਆਪਸ਼ਨਸ ਤੁਹਾਡੇ ਲਈ ਹੋ ਸਕਦੀਆਂ ਸਰ ਇਹਦੇ ਤੇ ਨਾ ਮਲਹੋਤਰਾ ਜੀ ਤੁਸੀਂ ਆਨਲਾਈਨ ਹੋ ਮਲਹੋਤਰਾ ਜੀ ਹੈਲੋ ਸਰ ਮਿਊਟ ਕੀਤਾ ਤਾਂ ਹਾਂ ਜੀ ਮੈਂ ਸਰ ਇੱਕ ਜਿਹੜਾ ਤੁਸੀਂ ਤੁਹਾਡਾ ਪੁਆਇੰਟ ਸੀ ਸਰ ਤੁਸੀਂ ਇੱਕ ਵਾਰ ਰੱਖਿਓ ਜਰਾ ਓਕੇ ਤੁਹਾਡੀ ਇਕੋ ਹੋ ਰਹੀ ਹੈ ਸਰ ਮਲਹੋਤਰਾ ਜੀ ਇਕੋ ਬਹੁਤ ਹੋ ਰਹੀ ਹੈ ਹੈਲੋ ਹਾਂ ਜੀ ਹੁਣ ਠੀਕ ਹੈ ਸਰ ਤੁਸੀਂ ਇਹਦਾ ਆਨਸਰ ਕਿਉਂ ਦੱਸ ਰਹੇ ਸੀ ਜਿਹੜਾ ਜਸਟੀਫਿਕੇਸ਼ਨ ਸਰ ਪਲੀਜ਼ ਦੱਸਿਓ ਇੱਕ ਵਾਰ ਹਾਂਜੀ ਰਜੀਵ ਸਰ ਵੈਰੀ ਗੁੱਡ ਮਾਰਨਿੰਗ ਗੁੱਡ ਮਾਰਨਿੰਗ ਸਰ ਸਰ ਇੱਕ ਤਾਂ ਮੈਂ ਚਲੋ ਪਹਿਲੇ ਤੁਹਾਨੂੰ ਥੋੜਾ ਜਿਹਾ ਐਪਰੀਸ਼ੀਏਟ ਕਰਾਂਗਾ ਸਰ ਕਿ ਤੁਸੀਂ ਬਹੁਤ ਪੇਸ਼ੈਂਟਲੀ ਸਾਡੀਆਂ ਸਾਰੀਆਂ ਕੁਐਰੀਜ਼ ਨੂੰ ਲੈ ਰਹੇ ਹੋ ਸੋ ਮਾਈ ਪਲੇਜਰ ਸਰ ਇਟਸ ਮਾਈ ਪਲੇਜਰ ਮੀਟਿੰਗ ਸ਼ੁਰੂ ਹੋਣ ਤੋਂ ਪਹਿਲੇ ਮੈਨੂੰ ਵੀ ਐਕਸਪੈਕਟਡ ਨਹੀਂ ਸੀ ਵੀ ਇੰਨਾ ਟਾਈਮ ਲੱਗੇਗਾ ਤੇ ਤੁਸੀਂ ਇੰਨਾ ਮਾਈਨਿਊਟਲੀ ਸਾਡੀਆਂ ਕੁਐਰੀਜ਼ ਲਓਗੇ ਜੀ ਜੀ ਇੱਕ ਮੇਰਾ ਖਿਆਲ ਵਾਇਸ ਨਾ ਥੋੜੀ ਡਿਸਟਰਬ ਹੋ ਰਹੀ ਹੈ ਜਿਹੜਾ ਮੇਰਾ ਈਅਰਫੋਨ ਸੀ ਉਹ ਐਗਜ਼ੌਸਟ ਹੋ ਗਿਆ ਉਹਦੀ ਬੈਟਰੀ ਤੁਸੀਂ ਗੱਲ ਕੀਤੀ ਸੀ ਉਹਨਾਂ ਦੀ ਵੀ ਗ੍ਰਾਂਟ ਹੁੰਦੀ ਹੈ ਫਾਈਨੈਂਸ਼ੀਅਲ ਈਅਰ ਹੁੰਦਾ ਤੇ ਮਤਲਬ ਮੈਨੂੰ ਇਹ ਲੈਟਰ ਦਾ ਇੰਟਰਪ੍ਰੀਟੇਸ਼ਨ ਇਸ ਤਰ੍ਹਾਂ ਹੋ ਰਿਹਾ ਸੀ ਜਿਵੇਂ ਇਹ ਲਾਈਨ ਉਹਨਾਂ ਨੇ ਆਪਣੇ ਫਾਈਨੈਂਸ਼ੀਅਲ ਈਅਰ ਵਾਸਤੇ ਲਿਖੀ ਹੈ ਵੀ ਉਹਨਾਂ ਨੇ ਆਪਣੇ 1920 ਦੇ ਫਾਈਨੈਂਸ਼ੀਅਲ ਬਜਟ ਤੋਂ ਸਾਨੂੰ ਇਹ ਗ੍ਰਾਂਟ ਐਲੋਕੇਟ ਕੀਤੀ ਬਿਲਕੁਲ ਠੀਕ ਹੈ ਮੈਂ ਥੋੜਾ ਜਿਹਾ ਇਹਨੂੰ ਇਸ ਤਰ੍ਹਾਂ ਇੰਟਰਪ੍ਰੀਟ ਕਰ ਰਿਹਾ ਸੀ ਜੀ ਜੀ ਤੇ ਉਹਦੇ ਅਕੋਰਡਿੰਗਲੀ ਮੈਨੂੰ ਇਹ ਲੱਗ ਰਿਹਾ ਸੀ ਵੀ ਉਹਨਾਂ ਦੀ ਇਹ ਵਰਡਿੰਗ ਠੀਕ ਹੈ ਸ਼ਾਇਦ ਜੀ ਬਾਕੀ ਤੁਸੀਂ ਸਰ ਬੈਟਰ ਗਾਈਡ ਕਰ ਸਕਦੇ ਹੋ ਤੁਹਾਡਾ ਐਕਸਪੀਰੀਅੰਸ ਜ਼ਿਆਦਾ ਹੈ ਤੇ ਇੱਕ ਮੈਨੂੰ ਇਹ ਸੀਗਾ ਸਰ ਵੀ ਇਹ ਜਿਵੇਂ ਇਹਨਾਂ ਦਾ ਫਾਰਮੈਟ ਫਿਕਸ ਹੁੰਦਾ ਤੁਹਾਨੂੰ ਵੀ ਸ਼ਾਇਦ ਇਸ ਤਰ੍ਹਾਂ ਦੀ ਲੈਟਰ ਆਈ ਹੋਵੇ ਜੀ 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 ਅਸੀਂ ਉੱਥੋਂ ਐਸਸੀ ਨੂੰ ਕਲੈਰੀਫਾਈ ਕਰ ਸਕਦੇ ਹਾਂ ਕਿਉਂਕਿ ਜਿਹੜਾ ਉਹਨਾਂ ਨੇ ਲਿਖਿਆ ਕਿ ਜਿਹੜੀ ਇਹ ਲੈਟਰ ਆਈ ਮੈਂ ਥੋੜਾ ਜਿਹਾ ਇੰਟਰਪਟ ਕਰਾਂਗਾ ਇਹ ਜਦੋਂ ਡੇਟ ਤੇ ਇਹਨਾਂ ਨੇ 5 ਮਾਰਚ ਦੀ ਪਾਈ ਦੀ ਹੈ ਬਟ ਐਗਜ਼ੈਕਟਲੀ ਤੁਸੀਂ ਰਿਸੀਵ ਕਦੋਂ ਕੀਤੀ ਮੇਰੇ ਖਿਆਲ 19-20 ਦੇ ਆਸ-ਪਾਸ ਸ਼ਰ ਮਾਨ ਸਾਹਿਬ ਕਹਿ ਰਹੇ ਸੀਗੇ ਵੀ ਆਪਾਂ ਨੂੰ ਇਹ ਬਜਟ ਆਇਆ ਮੇਰੇ ਖਿਆਲ ਐਂਟਰੀ ਬਜਟ ਆਪਣਾ ਮਾਨ ਸਾਹਿਬ ਪੈਸੇ ਦੀ ਐਂਟਰੀ ਆਪਣੀ ਉਹਦੀ ਹੋਈ 12th ਮਾਰਚ ਹੋਈ ਹੈ ਸੈਕੰਡ ਐਂਟਰੀ 16th ਮਾਰਚ ਹਾਂ ਤੇ ਮੈਨੂੰ ਸਰ ਜਿਵੇਂ ਡੀਬੀਟੀ ਦਾ ਜਿਵੇਂ ਸਰ ਫੂਲ ਪ੍ਰੂਫ ਸਿਸਟਮ ਹੈ ਤੇ ਬੜਾ ਉਹ ਸਿਸਟਮੈਟਿਕ ਵੇ ਨਾਲ ਚੱਲਦੇ ਤਾਂ ਐਡੇ ਵੱਡਾ ਇੱਕ ਤਾਂ ਮੈਨੂੰ ਲੱਗਦਾ ਸਰ ਉਹ ਬਲੰਡਰ ਨਹੀਂ ਕਰਨਗੇ ਤੇ ਸੈਕੰਡਲੀ ਹਾਂਜੀ ਸੈਕੰਡਲੀ ਉਹਨਾਂ ਨੇ ਜਿਵੇਂ ਲਾਈਨ ਲਿਖੀ ਹੈ ਉਹ ਉਹਨਾਂ ਨੇ ਆਪਣੀ ਡੀਬੀਟੀ ਦੇ ਜਿਹੜੇ ਫਾਈਨੈਂਸ਼ੀਅਲ ਈਅਰ ਹੈ ਉਹਦੇ ਨਾਲ ਇਹ ਗੱਲ ਰਿਲੇਟ ਨਹੀਂ ਹੋ ਰਹੀ ਵੀ ਉਹਨਾਂ ਨੇ ਆਪਣੇ ਫਾਈਨੈਂਸਿਸ 1920 ਦੇ ਵਿੱਚੋਂ ਸਾਨੂੰ ਇਹ ਬਜਟ ਐਲੋਕੇਟ ਕੀਤਾ ਬਿਲਕੁਲ ਠੀਕ ਕਹਿ ਰਹੇ ਨੇ ਸਰ ਦਾ ਮੈਂ ਪੁਆਇੰਟ ਜਿਹੜਾ ਸਮਝ ਗਿਆ ਔਰ ਟੈਕਨੀਕਲੀ ਮਤਲਬ ਹੀ ਇਜ਼ ਕੁਆਇਟ ਰਾਈਟ ਜੇ ਆਪਾਂ ਦੇਖੀਏ ਕਿਉਂਕਿ ਇਹ ਤਾਂ ਉਹਨਾਂ ਨੂੰ ਵੀ ਪਤਾ ਹੈਗਾ ਵੀ ਅਸੀਂ 12 ਮਾਰਚ ਨੂੰ ਪੈਸੇ ਭੇਜਦੇ ਪਏ ਤੇ 31 ਮਾਰਚ ਤੱਕ ਉਹਦੇ ਐਕਸਪੈਂਡੀਚਰ ਕਿੱਦਾਂ ਹੋ ਪਾਊਗਾ ਤੇ ਜਨਰਲ ਅੰਡਰਸਟੈਂਡਿੰਗ ਹੈਗੀ ਇਸ ਕਰਕੇ ਮੈਨੂੰ ਸਰ ਇੱਦਾਂ ਲੱਗਦਾ ਦੋ ਚੀਜ਼ਾਂ ਪੋਸੀਬਲ ਹੁੰਦੀਆਂ ਹੈਗੀਆਂ ਨੇ
ਇੱਕ ਤੇ ਪੋਸੀਬਲ ਇਹ ਹੈ ਵੀ ਤੁਸੀਂ ਚਲੋ ਇਹ ਮੇਲ ਤੇ ਜ਼ਰੂਰ ਉਹਨਾਂ ਨੂੰ ਪਾਓ ਕਿਉਂਕਿ ਆਪਾਂ ਟੂ ਬੀ ਔਨ ਸੇਫ ਸਾਈਡ ਰਹਿਣਾ ਹੈਗਾ ਪਹਿਲੀ ਗੱਲ ਦੂਜੀ ਗੱਲ ਹੈ ਸਰ ਅਮਨ ਸਰ ਦੇ ਨਾਲ ਮੈਂ ਸਹਿਮਤ ਹਾਂ ਤੁਹਾਨੂੰ ਉਹ ਇਹ ਵੀ ਗਾਈਡ ਕਰ ਸਕਦੇ ਹੈਗੇ ਆ ਸਰ ਕਿ ਕਿਉਂਕਿ ਉਹਨਾਂ ਨੇ ਤੇ ਆਪਣਾ 1920 ਵਾਲਾ ਸਿਸਟਮ ਦੇ ਨਾਲ ਹੀ ਚੱਲਣਾ ਐਸ ਪਰ ਉਸ ਕੰਸਰਨ ਈਅਰ ਦੇ ਵਿੱਚ ਉਹਨਾਂ ਨੂੰ ਜੋ ਪੈਸਾ ਆਇਆ ਦਾ ਉਹ ਤੁਹਾਨੂੰ ਕਹਿ ਸਕਦੇ ਆ ਕਿ ਤੁਸੀਂ ਯੂਸੀ 0 ਬਣਾ ਕੇ ਸਾਨੂੰ ਨਿਲ ਬਣਾ ਕੇ ਭੇਜ ਦਿਓ ਕੋਈ ਗੱਲ ਨਹੀਂ ਇਹਦਾ ਤੇ ਉਹਦੇ ਵਿੱਚ ਨਾ ਜਦੋਂ ਤੁਸੀਂ ਯੂਸੀ ਜਾਂ ਐਸ ਸੀ ਬਣਾਉਂਦੇ ਹੋ ਨਾ ਸਰ ਉਹਦੇ 'ਚ ਇੱਕ ਇੱਕ ਸੈਂਟੈਂਸ ਆਉਂਦਾ ਵਾ ਕਿ ਡੂ ਯੂ ਵਾਂਟ ਟੂ ਅਲੋ ਯੂ ਡੂ ਯੂ ਵਾਂਟ ਟੂ ਗੈਟ ਏ ਸੈਂਸ਼ਨ ਫੋਰ ਕੈਰੀ ਫੋਰਵਰਡਿੰਗ ਸਮ ਅਮਾਊਂਟ ਉੱਥੇ ਆਏਗਾ ਚਾਹੇ ਐਸ ਸੀ 'ਚ ਆਉਂਦਾ ਚਾਹੇ ਯੂਸੀ 'ਚ ਆਉਂਦਾ ਉਹ ਉਹਨਾਂ ਲਈ ਸੇਫ ਇੱਕ ਟੂਲ ਹੈਗਾ ਇਸ ਪੁਆਇੰਟ ਆਫ ਵਿਊ ਦੇ ਨਾਲ ਇੱਕ ਤੁਹਾਨੂੰ ਉਹ ਇਹ ਗਾਈਡ ਕਰਕੇ ਦੇ ਸਕਦੇ ਆ ਕਿ ਤੁਸੀਂ ਉਹਨੂੰ ਕੈਰੀ ਫੋਰਵਰਡ ਜਿਹੜਾ ਵਾ ਉਹ ਤੁਸੀਂ ਕਰਵਾ ਠੀਕ ਹੈ ਅਦਰਵਾਈਜ਼ ਉਹ ਜਿਹੜੀ ਅੰਮ੍ਰਿਤਸਰ ਵਾਲੀ ਗੱਲ ਉਹ ਇਹ ਕਹਿ ਸਕਦੇ ਆ ਕਿ ਹਾਂ ਤੁਸੀਂ ਇਹ 21-22 ਵਾਸਤੇ ਹੀ ਹੈ ਤੁਸੀਂ 19-20 ਨੂੰ ਤੁਸੀਂ ਪਰ ਜਿੱਦਾਂ ਉਹਨਾਂ ਨੇ ਲਿਖਿਆ ਤਾਂ ਫੋਰ ਦਾ ਫਾਈਨੈਂਸ਼ੀਅਲ ਈਅਰ 19-20 ਉਹ ਥੋੜਾ ਜਿਹਾ ਆਪਣੇ ਆਪ ਦੇ ਵਿੱਚ ਨਾ ਇੱਕ ਡਿਊਬੀਸ਼ੀਅਸ ਐਂਬੀਗੂਅਸ ਜੀ ਬਣ ਜਾਂਦੀ ਹੈਗੀ ਸਟੇਟਮੈਂਟ ਤੇ ਤੁਸੀਂ ਇੱਕ ਮੇਲ ਪਾ ਕੇ ਥੋੜਾ ਰਿਜ਼ੋਲਵ ਕਰਵਾ ਲਓ ਤਾਂ ਉਹ ਮੈਨੂੰ ਲੱਗਦਾ ਜ਼ਿਆਦਾ ਬੈਨੀਫੀਸ਼ੀਅਲ ਹੈ ਰਾਈਟ ਸਰ ਬਸ ਲਾਸਟ ਪੁਆਇੰਟ ਹੈ ਗਿਆ ਸਰ ਆਲਮੋਸਟ ਕੰਪਲੀਟ ਹੋ ਚੁੱਕਾ ਸਾਰਾ ਕੁਝ ਜਿਹੜਾ ਬਜਟ ਵਾਲਾ ਸਰ ਬਜਟ ਮੈਂ ਸ਼ੇਅਰ ਕਰਨਾ ਚਾਹੁੰਦਾ ਸੀ ਜਿਸ ਤਰ੍ਹਾਂ ਅਸੀਂ ਪ੍ਰਪੋਜ਼ ਕੀਤਾ ਜੀ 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 ਮੈਂ ਤੁਹਾਨੂੰ ਫਾਈਲ ਸ਼ੇਅਰ ਕਰਾਂਗਾ ਸਟੇਸ਼ਨਰੀ ਤੇ ਤੁਹਾਡਾ ਉਹਦੇ ਚ ਆ ਜਾਊਗਾ ਸਰ ਤੁਹਾਡੀ ਕੰਟੀਜੈਂਸੀ ਚ ਹੀ ਆ ਜਾਊਗੀ ਨਾ ਸਟੇਸ਼ਨਰੀ ਕੰਟੀਜੈਂਸੀ ਹਾਂ ਉਸ ਚ ਹੀ ਆ ਜਾਊਗਾ ਕੰਜ਼ੂਮੇਬਲ ਤੁਹਾਡਾ ਸੈਪਰੇਟ ਹੈ ਬਿਲਕੁਲ ਠੀਕ ਹੈ ਬੁੱਕਸ ਐਂਡ ਜਨਰਲਸ ਤੁਹਾਡਾ ਬੁੱਕਸ ਐਂਡ ਜਨਰਲਸ ਕਰ ਦਿਓ ਮੈਗਜ਼ੀਨਸ ਵਰਲਡ ਕੱਟ ਦਿਓ ਤੁਸੀਂ ਸਾਇੰਟੀਫਿਕਲੀ ਥੋੜਾ ਜਿਹਾ ਨਾ ਹਾਂ ਜਿਹਦਾ ਕੰਪੋਨੈਂਟ ਆਫ ਪ੍ਰੋਜੈਕਟਸ ਹੈ ਉਹ ਤੁਸੀਂ ਮੈਂ ਤੁਹਾਨੂੰ ਦੱਸਿਆ ਕਿ ਇੱਕ ਵੱਖਰਾ ਹੈਡਿੰਗ ਹੀ ਬਣਾ ਲਓ ਹੈਨਾ ਹਾਂਜੀ ਤੇ ਜਿਹਦਾ ਰਿਪੇਅਰ ਹੈ ਉਹ ਤੁਹਾਡੀ ਓਵਰਹੈਡ ਚ ਹੀ ਆ ਸਕਦੀ ਹੈ ਕੰਟੀਜੈਂਸੀ ਚ ਵੀ ਆ ਸਕਦੀ ਹੈ ਡਿਪੈਂਡਿੰਗ ਅਪਾਉਨ ਜਿੱਥੇ ਤੁਹਾਡੇ ਕੋਲ ਐਂਪਲ ਫੰਡ ਹੋਣ ਤੁਸੀਂ ਓਵਰਹੈਡ ਚ ਵੀ ਰਿਪੇਅਰ ਕਰ ਸਕਦੇ ਹੋ ਪਾ ਸਕਦੇ ਹੋ ਤੁਸੀਂ ਕੰਟੀਜੈਂਸੀ ਚ ਵੀ ਪਾ ਸਕਦੇ ਹੋ ਵੈਸੇ ਓਵਰਹੈਡ ਚ ਪ੍ਰਾਇਓਰਿਟੀ ਦਿਓ ਬਿਕੋਜ਼ ਓਵਰਹੈਡ ਇਸੇ ਪਰਪਸ ਲਈ ਹੁੰਦਾ ਹੈ ਟੋਟਲ ਗ੍ਰਾਂਟ ਆਈ ਦੀ ਉਹਦਾ 10% ਹੁੰਦਾ ਹੁਣ ਤੁਸੀਂ ਬਸ ਇੱਕ 20 ਨੂੰ ਜਿਹੜਾ ਸਪਲਿਟ ਹੀ ਕਰਨਾ ਹੈਗਾ ਉਹ ਤੁਸੀਂ ਠੀਕ ਹੈ ਬ੍ਰੇਕਅਪ ਜਿਹੜੀ ਕੀਤੀ ਹੈ ਉਹ ਤੁਸੀਂ ਦੇਖ ਲਓ ਵੀ ਤੁਹਾਡੇ ਲਈ ਵਾਇਬਲ ਹੋਏ ਬਸ ਸਰ ਨੀਚੇ ਨਾ ਥੋੜਾ ਹੋਰ ਡਿਟੇਲ ਲਿਖੀ ਸੀ ਤੇ ਜਿਸ ਤਰ੍ਹਾਂ ਦੇਖੋ ਇਹ ਹਿਊਮਨ ਰਿਸੋਰਸਸ ਦਾ ਆ ਗਿਆ ਬ੍ਰੇਕਅਪ ਲੈਬ ਵਿਜ਼ਿਟਸ ਜਿਹਨੂੰ ਤੁਸੀਂ ਕਿਹਾ ਲੈਬ ਐਕਸਕਰਸ਼ਨ ਕਰਨੀ ਹੈ ਆਪਾਂ ਤੁਸੀਂ ਇਦਾਂ ਕਰਿਓ ਤੁਸੀਂ ਇਦਾਂ ਕਰਿਓ ਤੁਸੀਂ ਨਾ ਦੋਨੋਂ ਡਿਪਾਰਟਮੈਂਟਸ ਦਾ ਅਲੱਗ ਅਲੱਗ ਇਦਾਂ ਬਜਟ ਤਿਆਰ ਕਰਵਾ ਲਓ ਦੋਨਾਂ ਦਾ ਹਾਂਜੀ ਹੈਡਸ ਹੈਡਸ ਨੂੰ ਕਹੋ ਠੀਕ ਹੈ ਕਿ ਉਹ ਆਪਣਾ ਬਜਟ ਤਿਆਰ ਕਰਕੇ ਸਾਨੂੰ ਦੇਣ ਉਹ ਪਹਿਲਾਂ ਵਰਕਆਊਟ ਕਰਨ ਦੇਖੋ ਜਦੋਂ ਤੁਸੀਂ ਵਰਕਆਊਟ ਕਰੋਗੇ ਆਪਣਾ ਰੋਡ ਮੈਪ ਵੀ ਇਹਨੀਆਂ ਚੀਜ਼ਾਂ ਐਚ ਓ ਡੀਜ਼ ਨੂੰ ਕਹੋ ਤੁਸੀਂ ਉਹ ਤੁਹਾਡੇ ਨਾਲ ਜਦੋਂ ਬਣਾ ਕੇ ਫਿਰ ਤੁਹਾਡੇ ਨਾਲ ਡਿਸਕਸ ਕਰਨ ਐਚ ਓ ਡੀਜ਼ ਬਣਾਉਣ ਆਪਣੀ ਮੀਟਿੰਗ ਕਰਨ ਪੂਰੀ ਫਿਰ ਤੁਹਾਡੇ ਨਾਲ ਉਹ ਡਿਸਕਸ ਕਰਨ ਠੀਕ ਹੈ ਜੀ ਤੇ ਉਹ ਮੈਨੂੰ ਲੱਗਦਾ ਜ਼ਿਆਦਾ ਵਧੀਆ ਰਹੂਗਾ ਕਿਉਂਕਿ ਇਹ ਹੈਡਸ ਦੇ ਦਿਮਾਗ 'ਚ ਹੋਏਗਾ ਵੀ ਅਸੀਂ ਇੰਨੀਆਂ ਈਵੈਂਟਸ ਕਰਾਉਣੀਆਂ ਨੇ ਇੰਨੀਆਂ ਕੁ ਅਸੀਂ ਵਰਕਸ਼ਾਪਸ ਕਰਵਾਉਣੀਆਂ ਨੇ ਇੰਨੀਆਂ ਕੁ ਲੈਬ ਵਿਜ਼ਿਟਸ ਕਰਾਉਣੇ ਹੈਗੇ ਆ ਉਹਦੇ ਅਕੋਰਡਿੰਗ ਦੂਜਾ ਸਰ ਮੈਂ ਇੱਕ ਫਾਈਨੈਂਸ਼ੀਅਲੀ ਹੋਰ ਵੀ ਤੁਹਾਨੂੰ ਐਡ ਕਰਦਾ ਜਦ ਤੁਸੀਂ UCSC ਬਣਾਉਣਾ ਹੈ ਤੇ ਇੱਕ ਡਿਪਾਰਟਮੈਂਟ ਵਾਈਜ਼ ਵੱਖਰੇ ਵੱਖਰੇ ਵੀ ਬਣਾਉਣੇ ਜੇ ਅੱਛਾ ਫਿਜ਼ਿਕਸ ਦਾ ਅਲੱਗ ਬਣੂਗਾ ਕੈਮਿਸਟਰੀ ਦਾ ਅਲੱਗ ਬਣੂਗਾ ਠੀਕ ਹੈ ਜੀ ਉੱਤੇ ਬਕਾਇਦਾ CA ਦੇ ਸਾਈਨ ਹੋਣਗੇ ਉੱਤੇ ਬਕਾਇਦਾ ਸਕੀਮ ਕੋਆਰਡੀਨੇਟਰਸ ਦੇ ਸਾਈਨ ਹੋਣਗੇ ਉਹ ਜਿਹਦਾ ਬਣੇਗਾ ਉਹ ਤੁਸੀਂ DBT ਨਹੀਂ ਭੇਜਣਾ DBT ਕੰਸੋਲੀਡੇਟਡ ਜਾਣਾ ਲੇਕਿਨ ਉਹ ਤੁਸੀਂ ਆਪਣੀ ਫਾਈਲ ਜਿਹਦਾ ਵਾ ਤੁਹਾਡਾ ਜਿਹੜਾ ਅਕਾਊਂਟਸ ਨੂੰ ਮੇਨਟੇਨ ਕਰੇਗਾ ਬੰਦਾ ਥੱਲੇ ਐਡਮਿਨਿਸਟ੍ਰੇਸ਼ਨ ਬਲੌਕ ਦੇ ਵਿੱਚ ਉਹ ਫਾਈਲ ਮੇਨਟੇਨ ਕਰਕੇ ਰੱਖੇਗਾ ਜਦੋਂ ਫਿਜ਼ੀਕਲ ਵੈਰੀਫਿਕੇਸ਼ਨ ਲਈ ਟੀਮ ਆਉਣੀ ਹੈਗੀ ਹੈ ਦੈਨ ਇਹ ਪ੍ਰੈਰੋਗੇਟਿਵ ਦਿੰਦਾ ਟੀਮ ਦਾ ਕਿ ਉਹ ਦੇਖ ਵੀ ਸਕਦੀ ਹੈ ਔਰ ਉਹ 'ਚ ਟਰਾਂਸਪੇਰੈਂਸੀ ਬਹੁਤ ਹੋ ਜਾਏਗੀ ਕਿ ਅਸੀਂ ਦੇਖੋ ਡਿਪਾਰਟਮੈਂਟ ਵਾਈਜ਼ ਵੀ ਜਿਹਦਾ ਬਣਾਇਆ ਦਾ UCSC ਉਹ ਬਕਾਇਦਾ ਬਣਨਾ ਚਾਹੀਦਾ ਹੈਗਾ ਔਰ CA ਦੀ ਸਟੈਂਪ ਹੋਣੀ ਚਾਹੀਦੀ ਉਹਦੇ ਉੱਤੇ ਸਕੀਮ ਕੋਆਰਡੀਨੇਟਰ ਦੇ ਸਾਈਨ ਹੋਣੇ ਚਾਹੀਦੇ ਆ ਅਕਾਊਂਟ ਬਣਾਉਣ ਵਾਲੇ ਦੇ ਸਾਈਨ ਹੋਣੇ ਚਾਹੀਦੇ ਹੈਗੇ ਆ ਪ੍ਰਿੰਸੀਪਲ ਸਾਹਿਬ ਦੇ ਸਾਈਨ ਹੋਣੇ ਚਾਹੀਦੇ ਹੈ ਉਹ ਜ਼ਰੂਰੀ ਹੈ
ਇਹ ਤੁਸੀਂ ਸੈੱਟ ਕਰ ਸਕਦੇ ਹੋ ਇਹਨੂੰ ਆਪਣੇ ਅਕੋਰਡਿੰਗਲੀ, ਮੈਂ ਤੇ ਇਹਦੇ ਚ ਕੁਝ ਨਹੀਂ ਕਹਿ ਸਕਦਾ ਹੈਗਾ, ਤੁਹਾਨੂੰ ਇਹ ਦੇਖਣਾ ਪਏਗਾ ਕਿ ਇਹ ਆਪਾਂ ਡਿਪਾਰਟਮੈਂਟ ਵਾਈਜ਼ ਐਚਓਡੀ ਨੂੰ ਤੇ ਰੱਖੀਏ ਜੋ ਕਿੰਨਾ ਸੀ ਇੱਕ ਟੈਂਪਲੇਟ ਬਜਟ ਹੈਡ ਬਣਾ ਕੇ ਨਾ ਪਰਫਾਰਮਾ ਬਣਾ ਕੇ ਦੇ ਦਿਓ, ਬਜਟ ਹੈਡ ਤੁਸੀਂ ਸਪਲਿਟ ਅਪ ਤੇ ਬਣਾਇਆ ਦਈਏ, ਹਾਂ ਟੋਟਲ ਅਮਾਉਂਟ ਉਹਨਾਂ ਨੂੰ ਦੱਸ ਦਿਓ ਤੇ ਉਹਨਾਂ ਨੂੰ ਕੋ ਜੀ ਮੈਨੂੰ ਬਣਾ ਕੇ ਤੇ ਤੁਸੀਂ ਮੇਨਾ ਡਿਸਕਸ ਆਪਣੇ ਅਕੋਰਡਿੰਗਲੀ ਡਿਸਕਸ ਕਰ ਲੈਣ ਦੋਗੇ ਨਾ, ਆਪਣੇ ਅਕੋਰਡਿੰਗਲੀ ਡਿਸਕਸ ਕਰ ਲੈਂਦੇ ਹੈਗੇ, ਉਹਨਾਂ ਦੇ ਉਹ ਸਾਈਨ ਕਰਕੇ ਫਾਈਨਲਾਈਜ਼ ਕਰ ਦਿੰਦੇ, ਉੱਤੇ ਤੁਸੀਂ ਸਾਈਨ ਕਰ ਦਿਓ, ਬਸ ਉਹ ਤੁਹਾਡਾ ਬਣ ਗਿਆ ਵੀ ਇਹ ਤੁਹਾਡਾ ਰੋਡ ਮੈਪ ਬਣ ਗਿਆ ਸੀ, ਇਹਦੇ ਅਕੋਰਡਿੰਗਲੀ ਪੈਸਾ ਖਰਚਣਾ, ਇਹਦੇ ਅਕੋਰਡਿੰਗਲੀ ਇਵੈਂਟਸ ਜਿਹੜੀਆਂ ਨੇ ਉਹ ਅਸੀਂ ਕਰਵਾਉਣੀਆਂ ਹੈ, ਇਹ ਚੀਜ਼ ਹੈ। ਥੈਂਕ ਯੂ ਵੈਰੀ ਮਚ ਸਰ, ਜਿਹੜਾ ਤੁਸੀਂ ਆ ਪੁਆਇੰਟ ਵੈਲਕਮ ਸਰ, ਇਹ ਟਿਪਸ ਤੁਹਾਨੂੰ ਦਿੱਤੀਆਂ ਜਿਹੜੀਆਂ ਜਿਸ ਤਰ੍ਹਾਂ ਦੇ ਮੇ ਇਹ ਫਾਈਨਾਂਸ ਨਾਲ ਰਿਲੇਟਡ ਹੈ, ਫਾਈਨਾਂਸ ਵਾਲੀਆਂ ਟਿਪਸ ਸਾਡੇ ਬੜੇ ਕੰਮ ਆਉਣਗੇ ਸਰ, ਜਿਸ ਤਰ੍ਹਾਂ ਤੁਸੀਂ ਯੂਸੀ ਐਸਸੀ ਦਾ ਕਿਹਾ ਕਿ ਅਸੀਂ ਇੱਕ ਡਿਪਾਰਟਮੈਂਟ ਵਾਈਜ਼ ਵੀ ਬਣਾ ਕੇ ਰੱਖਣਾ ਹੈਗਾ, ਬਿਲਕੁਲ ਬਿਲਕੁਲ, ਤੁਸੀਂ ਇੱਕ ਕਿਹਾ ਕਿ ਤੁਸੀਂ ਇੱਕ ਪਰਚੇਸ ਕਮੇਟੀ ਬਣਾਓ ਆਪਣੇ, ਬਿਲਕੁਲ ਜਿਹੜਾ ਆਨਰੇਰੀਅਮ ਹੈ ਉਹ ਡਿਸਕਸ ਕਰਨ ਲਈ ਤੁਸੀਂ ਬੈਠ ਕੇ ਇੱਕ ਡਿਸਕਸ ਕਰ ਲਓ ਕਿ ਕਿਵੇਂ ਕਿਵੇਂ ਕੋਈ ਤੁਹਾਡੇ ਕੋਲ ਰੈਫਰੈਂਸ ਹੋਵੇ ਤਾਂ ਜਿਹਦੇ ਰੈਫਰੈਂਸ ਆਪਾਂ ਦੇ ਸਕੀਏ, ਤਾਂ ਜੋ ਵੀ ਆਪਾਂ ਕਰਨਾ ਵਿਦ ਰੈਫਰੈਂਸ ਕਰਨਾ ਹੈ ਤਾਂ ਉਹ ਆਪਣੇ ਲਈ ਈਜ਼ੀ ਰਹੂਗਾ ਜਸਟੀਫਾਈ ਕਰਨ ਲਈ, ਹੈ ਨਾ, ਜਸਟੀਫਾਈ ਕਰਨ ਦੀ ਬਹੁਤ ਵਧੀਆ ਸਰ ਡਿਸਕਸ਼ਨ। ਬਾਕੀ ਤੁਸੀਂ ਜੇ ਧਿਆਨ ਦੇਖੋ ਨਾ ਤੇ ਇਹਦੇ ਚ ਕੋਈ ਵੀ ਨਵੀਂ ਚੀਜ਼ ਨਹੀਂ ਹੈਗੀ, ਜੋ ਤੁਹਾਡਾ ਮਕੈਨਿਜ਼ਮ ਚੱਲਦਾ ਹੋਇਆ ਉਹਦੇ ਨਾਲ ਹੀ ਚਲਾਓ, ਬੈਸਟ ਹੈਗਾ ਸਰ, ਕੋਈ ਗੱਲ ਨਹੀਂ ਹੈਗੀ। ਸਰ ਹੁਣ ਮੈਂ ਬਾਕੀ ਜਿਹੜੇ ਮੇਰੇ ਕੋਲੀਗਸ ਕਨੈਕਟਡ ਹੈਗੇ ਆ, ਸਰ ਪਲੀਜ਼ ਆਪਣੇ ਆਪਣੇ ਜੇ ਕੋਈ ਕੁਐਰੀਜ਼ ਹੈਗੀਆਂ ਸਰ ਸਰ ਬਿਲਕੁਲ ਫੀਲ ਫ੍ਰੀ ਸਰ, ਫੀਲ ਫ੍ਰੀ ਆਪਣੀ ਕੁਐਰੀਜ਼ ਆਪਾਂ ਜੇ ਕੋਈ ਹੈ ਤਾਂ ਪਲੀਜ਼ ਜ਼ਰੂਰ ਪੁੱਛੋ ਨਾ, ਕਿਉਂਕਿ ਮੈਂ ਸਾਰੀਆਂ ਜਿਹੜੀ ਮੈਂ ਨੋਟ ਕੀਤੀਆਂ ਸੀ ਉਹ ਮੈਂ ਤਾਂ ਕੁਛ ਨਹੀਂ ਹੈਗੀਆਂ, ਬਟ ਫਿਰ ਵੀ ਤੁਹਾਡੇ ਮਾਇੰਡ ਦੇ ਵਿੱਚ ਸਭ ਪੂਰੀ ਗੱਲ ਹੈਗੀ, ਪਲੀਜ਼ ਆਪਾਂ ਕਲੀਅਰ ਕਰ ਲਈਏ ਸਰ, ਤੁਹਾਡੇ ਕੋਲ ਟਾਈਮ ਹੈ ਰਜੀਵ ਸਰ? ਹਾਂਜੀ ਹਾਂਜੀ ਸਰ, ਬਿਲਕੁਲ ਬਿਲਕੁਲ ਸਰ, ਬਿਲਕੁਲ ਬਿਲਕੁਲ। ਹੈਲੋ, ਬਿਲਕੁਲ ਮੈਮ ਬਿਲਕੁਲ, ਤੁਸੀਂ ਕਰਵਾ ਸਕਦੇ ਹੈਗੇ ਹੋ, ਅੱਛੀ ਗੱਲ ਹੋਏਗੀ ਇਨਫੈਕਟ, ਕਿਉਂਕਿ ਉਹ ਸਾਇੰਸ ਦੀ ਸਟਰੈਂਥਨਿੰਗ ਜਿਹੜੀ ਹੈ ਗਰਾਊਂਡ ਲੈਵਲ ਤੋਂ ਤੁਸੀਂ ਕਰ ਰਹੇ ਹੋ ਉਹ ਇੱਕ ਚੰਗੀ ਗੱਲ ਹੈਗੀ ਹੈ, ਤੁਸੀਂ ਕਰਵਾ ਸਕਦੇ ਹੋ ਇਹਦੇ ਵਿੱਚ ਆਊਟਰੀਚ ਐਕਟੀਵਿਟੀਜ਼, ਔਰ ਡਾਕਟਰ ਸਾਹਿਬ ਤੁਸੀਂ ਆਊਟਰੀਚ ਐਕਟੀਵਿਟੀ ਦਾ ਵੀ ਇੱਕ ਮੈਨੂੰ ਲੱਗਦਾ ਬਜਟ ਹੈਡ ਦੇ ਵਿੱਚ ਬਣਾ ਸਕਦੇ ਹੈਗੇ। ਆਊਟਰੀਚ ਐਕਟੀਵਿਟੀ ਸਰ ਅਸੀਂ ਪ੍ਰਪੋਜ਼ਡ ਐਕਟੀਵਿਟੀ ਚ ਮੈਂਸ਼ਨ ਵੀ ਕੀਤਾ ਸੀਗਾ, ਐਂਡ ਉਹ ਤੁਸੀਂ ਇਹ ਵੀ ਲਿਖਿਆ ਕਿ ਸਕੂਲ ਟੀਚਰ ਨੂੰ ਤੁਸੀਂ ਟ੍ਰੇਨਿੰਗ ਦਵਾਂਗੇ, ਬਿਲਕੁਲ ਠੀਕ ਹੈ ਸਰ, ਬਾਈ ਚਾਂਸ ਜਿਸ ਤਰ੍ਹਾਂ ਮੈਮ ਨੇ ਇਹ ਪੁਆਇੰਟ ਚੱਕਿਆ ਤਾਂ ਮੈਂ ਨਾ ਕੱਲ ਮੇਰੇ ਮਾਈਂਡ 'ਚ ਚੱਲ ਰਹੀ ਸੀ ਗੱਲ ਸਰ ਇਹ, ਹਾਂਜੀ ਮੈਂ 2 ਮਿੰਟ ਲੈ ਕੇ ਮੈਂ ਸ਼ੇਅਰ ਕਰ ਦਿੰਦਾ ਸਰ, ਜਿਸ ਤਰ੍ਹਾਂ ਨਾ ਪੰਜਾਬ ਦੇ ਵਿੱਚ ਜਿੰਨੇ ਵੀ ਸਕੂਲ ਹੈਗੇ ਆ ਸੈਕੰਡਰੀ ਸਕੂਲ ਉਹਨਾਂ ਦਾ ਇਹਨਾਂ ਨੇ ਲੈਟਰ ਇਸ਼ੂ ਕੀਤਾ ਪਿੱਛੇ ਜੇ, ਤੇ ਉਹ ਜਿੰਨੇ ਵੀ ਪ੍ਰੈਕਟੀਕਲ ਪਲੱਸ 1 ਪਲੱਸ 2 ਦੇ ਪ੍ਰੈਕਟੀਕਲਸ ਹੈ ਉਹਨਾਂ ਨੂੰ ਡਿਵਾਈਡ ਕਰ ਲਿਆ ਡਿਸਟ੍ਰਿਕਟ ਵਾਈਜ਼, ਓਕੇ ਡਿਸਟ੍ਰਿਕਟ ਵਾਈਜ਼ ਡਿਵਾਈਡ ਕਰਕੇ ਉਹਨਾਂ ਨੇ ਹਰੇਕ ਡਿਸਟ੍ਰਿਕਟ 'ਚ ਇੱਕ ਇੱਕ ਮੈਂਟਰ ਬਣਾਇਆ, ਉਹ ਮੈਂਟਰ ਨੂੰ ਉਹ ਡਿਸਟ੍ਰਿਕਟ ਦੇ ਉਹ ਮੈਂਟਰ ਨੇ ਅੱਗੇ ਉਹਨਾਂ ਦਾ ਗਰੁੱਪ ਬਣਿਆ ਹੋਇਆ ਹਰੇਕ ਸਬਜੈਕਟ ਦਾ, ਫਿਜ਼ਿਕਸ ਦਾ, ਕੈਮਿਸਟਰੀ ਦਾ, ਉਹਨਾਂ ਨੂੰ ਮੈਂਸ਼ਨ ਕੀਤਾ ਹੈ ਕਿ ਤੁਸੀਂ ਜੋ ਤੁਹਾਡੇ ਪ੍ਰੈਕਟੀਕਲਸ ਹੈ ਤੁਸੀਂ ਇੱਕ ਪ੍ਰੈਕਟੀਕਲ ਤੁਸੀਂ ਇਹ ਜੋ ਸਿਲੈਕਟ ਕਰ ਲਓ ਆਪਣੀ ਚੋਇਸ, ਉਹ ਪ੍ਰੈਕਟੀਕਲ ਦੀ ਤੁਸੀਂ ਅਗਰ ਤੁਹਾਨੂੰ ਕੋਈ ਵੀਡੀਓ ਅਵੇਲੇਬਲ ਹੈ ਜਾਂ ਕੋਈ ਸਿਮੂਲੇਸ਼ਨ ਅਵੇਲੇਬਲ ਹੈ ਜਾਂ ਤੁਹਾਡੇ ਕੋਲ ਪ੍ਰੈਕਟਿਸ ਹੈ ਤੁਸੀਂ ਉਹਦੀ ਇੱਕ ਵੀਡੀਓ ਬਣਾਓ ਜਿਹਦਾ ਸਾਈਜ਼ ਡਿਊਰੇਸ਼ਨ 15 ਮਿੰਟਸ ਤੋਂ ਘੱਟ ਹੋਵੇ, 15 ਮਿੰਟ ਤੋਂ ਘੱਟ ਹੋਵੇ, ਐਂਡ ਉਹਦੀ ਜਿਹੜੀ ਕੁਆਲਿਟੀ ਹੈ ਉਹਦੇ ਵਾਇਸ ਹੈ ਉਹ ਤੁਸੀਂ ਆਪਣੀ ਰਿਜਨਲ ਲੈਂਗੁਏਜ 'ਚ ਤੁਸੀਂ ਬੋਲ ਸਕਦੇ ਹੋ, ਬਟ ਕੰਸੈਪਟ ਉਹ ਕਲੀਅਰ ਕਨਵੇ ਹੋ, ਉਹਨਾਂ ਨੇ ਕੋਈ ਕੰਮ ਕੀਤਾ ਤਾਂ ਇਹਨੂੰ ਇਹਨੂੰ ਲੈ ਕੇ ਮੇਰੇ ਮਨ 'ਚ ਸਰ ਕੱਲ੍ਹ ਇਹ ਗੱਲ ਚੱਲ ਰਹੀ ਸੀ ਕਿ ਉਹਨਾਂ ਨੂੰ ਜਿਹਨਾਂ ਨੇ ਬਣਾਇਆ ਉਹਨਾਂ ਨੇ ਬੜੀ ਬੜੀ ਮਿਹਨਤ ਕਰਕੇ ਬਣਾਇਆ ਤਾਂ ਉਹਨਾਂ ਨੂੰ ਕੋਈ ਇੰਸੈਂਟਿਵ ਨਹੀਂ ਮਿਲਿਆ, ਕੋਈ ਕੋਈ ਉਹਨਾਂ ਨੂੰ ਕੋਈ ਸਪੋਰਟ ਨਹੀਂ ਮਿਲੀ ਜਾਂ ਇਨਕਰੇਜਮੈਂਟ ਨਹੀਂ ਮਿਲੀ ਹੈਗੀ, ਤਾਂ ਅਗਰ ਸਾਡੇ ਕੋਲ ਸਰ ਗ੍ਰਾਂਟ ਹੈ ਅਸੀਂ ਆਊਟਰੀਚ ਐਕਟੀਵਿਟੀ ਵੀ ਕਰਾਉਣੀ ਹੈ ਤਾਂ ਉਹ ਬੰਦੇ ਤਾਂ ਕਰਨ ਵਾਲੇ ਬੈਠੇ ਹੈ ਕੰਮ, ਆਨਲਾਈਨ ਪ੍ਰੈਕਟੀਕਲਸ ਬਣਾਉਣ ਵਾਲੇ ਬੈਠੇ ਹੈ, ਤਾਂ ਆਪਾਂ ਕੋਈ ਕੰਪੀਟੀਸ਼ਨ ਇਸ ਤਰ੍ਹਾਂ ਅਰੇਂਜ ਕਰੀਏ ਕਿ ਜਿਹਦੇ 'ਚ ਆਪਾਂ ਉਹਨਾਂ ਦੀਆਂ ਉਹੀ ਜੋ ਵੀਡੀਓਜ਼ ਬਣਾਈਆਂ ਉਹਨਾਂ ਨੇ ਉਹ 'ਚ ਡੀਪੀਟੀ ਦਾ ਨਾਮ ਲਿਖ ਕੇ ਉਹ ਕੋਈ ਅੱਗੇ ਫਸਟ ਪੇਜ ਲਾ ਦੇਣ, ਜਾਂ ਬਟ ਕੰਡੀਸ਼ਨ ਰੱਖ ਦੀ ਕਿ ਓਰੀਜਨਲ ਉਹਨਾਂ ਦੀ ਹੋਵੇ, ਕਿਸੇ ਨੂੰ ਹੋਰ ਕਾਪੀ ਨਾ ਕੀਤੀ ਹੋਵੇ, ਕੋਈ ਕਾਪੀ ਰਾਈਟ ਦਾ ਇਸ਼ੂ ਨਾ ਆਵੇ, ਇਸ ਤਰ੍ਹਾਂ ਦੀ ਕੋਈ ਕੰਡੀਸ਼ਨ ਲਗਾ ਕੇ ਆਪਾਂ ਕੋਈ ਕੰਪੀਟੀਸ਼ਨ ਕਰਾਈਏ ਆਪਾਂ ਫਸਟ ਸੈਕਿੰਡ ਥਰਡ ਪ੍ਰਾਈਜ਼ ਦੇ ਸਕੀਏ ਤਾਂ ਉਹਨਾਂ ਨੂੰ ਇਨਕਰੇਜਮੈਂਟ ਮਿਲੇ, ਤਾਂ ਉਹਦੇ ਨਾਲ ਕਿਉਂਕਿ ਸਾਡੇ ਕੋਲ ਇੱਕ ਐਕਟੀਵਿਟੀ ਵੀ ਹੋ ਜੂਗੀ ਆਨਲਾਈਨ, ਐਂਡ ਸਾਡੇ ਕੋਲ ਇੱਕ ਉਹਨੂੰ ਚਲਾਉਣ ਲਈ ਇੱਕ ਇਹ ਵੀ ਹੈ ਕਿ ਗ੍ਰਾਂਟ ਸਾਡੇ ਕੋਲ ਅਵੇਲੇਬਲ, ਸਾਡੀ ਗ੍ਰਾਂਟ ਵੀ ਯੂਟੀਲਾਈਜ਼ ਹੋ ਜੂਗੀ,
ਸਰ ਬਿਲਕੁਲ ਕਰ ਸਕਦੇ ਹੋ ਤੁਸੀਂ, ਬਿਲਕੁਲ ਕਰ ਸਕਦੇ ਹੋ ਤੁਸੀਂ, ਇਹਨੂੰ ਚਾਹੋ ਤਾਂ ਤੁਸੀਂ ਇਸ ਤੋਂ ਅੱਗੇ ਵੀ ਨਿਕਲ ਸਕਦੇ ਹੋ। ਤੁਸੀਂ ਉਹਦੇ ਚੋਂ ਕੋਈ 10 ਕੁ ਐਂਟਰੀ ਚੁਣ ਲਓ, ਫਸਟ ਸੈਕਿੰਡ ਥਰਡ ਤੇ ਤੁਸੀਂ ਚੁਣੋ, ਉਹਨੂੰ ਤੁਸੀਂ ਪ੍ਰਾਈਜ਼ ਵੀ ਦਿਓ ਜਰੂਰ। ਤੁਸੀਂ ਉਹਨਾਂ 10 ਐਂਟਰੀਜ਼ ਨੂੰ ਕਹੋ ਜੀ ਅਸੀਂ ਤੁਹਾਨੂੰ ਸਪੈਸ਼ਲ ਟ੍ਰੇਨਿੰਗ ਪ੍ਰੋਵਾਈਡ ਕਰ ਸਕਦੇ ਹਾਂ, ਸਾਡੇ ਕੋਲ ਮਾਹਰ ਹੈਗੇ ਨੇ ਜਿੱਦਾਂ ਫਿਜ਼ਿਕਸ ਦੇ ਹੈਗੇ ਨੇ ਤੁਹਾਡੇ ਕਾਲਜ ਦੇ, ਜਿਹੜੇ ਫਿਜ਼ਿਕਸ ਦੀ ਫੈਕਲਟੀ ਹੋਏ, ਕੈਮਿਸਟਰੀ ਦੀ ਫੈਕਲਟੀ ਹੋਏ। ਤੁਸੀਂ ਮਤਲਬ ਮੇਰਾ ਸਮਝਣ ਦੀ ਕੋਸ਼ਿਸ਼ ਕਰਨਾ ਕਿ ਤੁਸੀਂ ਉਹਨਾਂ ਨੂੰ ਆਪਣੇ ਨਾਲ ਜੋੜ ਲਓ। ਜਦ ਤੁਸੀਂ ਉਹਨਾਂ ਨੂੰ ਆਪਣੇ ਨਾਲ ਜੋੜੋਗੇ ਤੇ ਉਹਦਾ ਇਫੈਕਟ ਕਿਤੇ ਨਾ ਕਿਤੇ ਤੁਹਾਡੀ ਸਾਇੰਸ ਸਟਰੈਂਥ ਤੇ ਆਉਣ ਵਾਲੇ ਟਾਈਮ 'ਚ ਵੀ ਪੈ ਜਾਊਗਾ। ਕਹੋ ਜੀ ਅਸੀਂ ਤੁਹਾਨੂੰ ਫੈਸਿਲਿਟੀ ਦੇਵਾਂਗੇ, ਅਸੀਂ ਤੁਹਾਨੂੰ ਗਾਈਡ ਕਰਾਂਗੇ, ਤੁਸੀਂ ਕੋਈ ਇੱਦਾਂ ਦਾ ਪ੍ਰੋਜੈਕਟ ਲਿਆਓ, ਉਹ ਅਸੀਂ ਤੁਹਾਨੂੰ ਅਕੰਪਲਿਸ਼ ਕਰਵਾਵਾਂਗੇ। ਜੇ ਮਾੜਾ ਮੋਟਾ ਮੰਨ ਲਓ ਉਹ 'ਚ ਖਰਚਾ ਵੀ ਆ ਜਾਂਦਾ ਹੈਗਾ, ਸਪੋਜ਼ ਕਰੋ ਤੁਹਾਡੇ ਕੋਲ ਆਊਟਰੀਚ ਬਜਟ ਹੈਗਾ, ਤੁਸੀਂ ਉਹਦੇ 'ਚ ਬੇਅਰ ਕਰ ਲਓ, ਕੋਈ ਇੱਦਾਂ ਦਾ ਤੁਸੀਂ ਪ੍ਰੋਵੀਜ਼ਨ ਬਣਾ ਲਓ, ਉਹ ਅਲਟੀਮੇਟਲੀ 10 ਪ੍ਰੋਜੈਕਟ ਦਾ ਮਤਲਬ ਹੈ 10 ਟੀਚਰ ਹੈ। ਉਹ ਕੋਸ਼ਿਸ਼ ਕਰੋ ਕਿ ਉਹ ਡਿਫਰੈਂਟ ਸਕੂਲਸ ਦੇ ਹੋਣ, ਤੁਸੀਂ ਅਗਰ ਉਹਨਾਂ ਨੂੰ ਆਪਣੇ ਨਾਲ ਅਟੈਚ ਕਰ ਲੈਂਦੇ ਹੈਗੇ ਹੋ ਤੇ ਕੱਲ੍ਹ ਨੂੰ ਕੀ ਹੋਏਗਾ ਕਿ ਤੁਹਾਨੂੰ ਉੱਥੋਂ ਇੱਕ ਬੈਨੀਫਿਟ ਮਿਲ ਸਕਦਾ ਇਨ ਟਰਮਸ ਆਫ ਸਟੂਡੈਂਟਸ ਇਨਪੁਟ, ਤੁਹਾਡਾ 2-in-1 ਕੰਮ ਹੋ ਸਕਦਾ ਬੈਠੇ ਬਿਠਾਏ। ਕਰਨਾ ਚਾਹੀਦਾ ਸਰ, ਬਹੁਤ ਅੱਛਾ ਆਈਡੀਆ, ਬਹੁਤ ਬ੍ਰਿਲੀਅੰਟ ਆਈਡੀਆ ਸਰ, ਮੈਨੂੰ ਵੀ ਮਿਲ ਗਿਆ ਇਨਫੈਕਟ, ਮੈਂ ਵੀ ਕਰ ਸਕਦਾ ਹੁਣ। ਜੀ ਜੀ ਦੇਖੋ, ਬਜਟ ਦਾ ਤੇ ਇੱਦਾਂ ਨਾ, ਹੁਣ ਤੁਸੀਂ ਇਹਨੂੰ ਆਊਟਰੀਚ ਜਿਹੜੀਆਂ ਐਕਟੀਵਿਟੀਜ਼ ਦਾ ਇੱਕ ਬਜਟ ਹੈਡ ਬਣਾ ਕੇ ਸਪੋਜ਼ ਕਰੋ, ਮੈਨੂੰ ਲੱਗਦਾ ਤੁਸੀਂ ਇੱਕ ਵਰਕਆਊਟ ਕਰ ਲਓ ਰਫਲੀ ਕਿ ਆਪਾਂ ਨੂੰ ਕਿੰਨਾ ਕੁ ਪੈਸਾ ਲੱਗੂਗਾ। ਦੇਖੋ ਹੁਣ ਤੁਸੀਂ ਜੇ ਆਨਲਾਈਨ ਕੰਪੀਟੀਸ਼ਨ ਕਰਾਉਂਦੇ ਹੋ, ਤੁਹਾਡੇ ਕਈ ਪਾਸਿਓਂ ਪੈਸਾ ਬਚ ਜਾਣਾ, ਤੁਹਾਡਾ ਸਾਰਾ ਹੋਸਪਿਟੈਲਿਟੀ ਦਾ ਪੈਸਾ ਬਚ ਜਾਣਾ, ਠੀਕ ਹੈ ਨਾ, ਤੁਹਾਡਾ ਸਾਰੀ ਪਬਲਿਸਿਟੀ ਜਿਹੜੀ ਆਨਲਾਈਨ ਹੋਣੀ ਉਹਦਾ ਪੈਸਾ ਤੁਹਾਡਾ ਸਾਰਾ ਬਚ ਜਾਣਾ ਹੈਗਾ। ਜੇ ਤੁਸੀਂ ਕਿਸੇ ਨੂੰ ਜੱਜ ਉੱਜ ਬੁਲਾਉਣਾ ਹੈਗਾ ਸੀ, ਤੁਹਾਡਾ ਉਹਦਾ ਬੁਲਾਉਣ ਦਾ ਪੈਸਾ ਵੀ ਸਾਰਾ ਬਚ ਜਾਣਾ ਹੈਗਾ। ਤੇ ਤੁਸੀਂ ਅਗਰ ਉਸ ਹਿਸਾਬ ਨਾਲ ਦੇਖੋ ਕਿ ਉਹਨਾਂ ਕੁ ਬਜਟ ਹੈਡ ਆਪਣਾ ਵਰਕਆਊਟ ਕਰ ਲਓ ਕਿ ਜਿਹਦੇ 'ਚ ਤੁਸੀਂ ਇੱਦਾਂ ਦੇ 1-2 ਪ੍ਰੋਗਰਾਮ, 3-4 ਪ੍ਰੋਗਰਾਮ ਤੁਸੀਂ ਕਰਵਾ ਸਕੋ, ਉਹ ਤੁਸੀਂ ਦੇਖ ਲਓ ਵੀ ਕਿੰਨਾ ਕੁ ਰੱਖ ਸਕਦੇ ਹੈਗੇ ਹੋ, 20,000, 25,000, 30,000, 40,000, ਉਹ ਥੋੜਾ ਜਿਹਾ ਵਰਕਆਊਟ ਤੁਹਾਨੂੰ ਕਰਨਾ ਪਏ ਕਿ ਤੁਸੀਂ ਕਿੰਨਾ ਕੁ, ਜਿੱਦਾਂ ਮੈਂ ਆਈਡੀਆ ਤੁਹਾਨੂੰ ਦੇ ਰਿਹਾ ਕਿ ਤੁਸੀਂ 10 ਇੱਦਾਂ ਦੇ ਐਂਟਰੀਜ਼ ਨੂੰ ਕਹੋ ਕਿ ਤੁਹਾਨੂੰ ਅਸੀਂ ਚਾਂਸਿਸ ਦਿੰਦੇ ਹਾਂ, ਉਦੋਂ ਐਡਵਰਟਾਈਜ਼ ਕਰੋ ਕਿ ਅਸੀਂ 10 ਐਂਟਰੀਜ਼ ਨੂੰ ਚਾਂਸ ਦੇਵਾਂਗੇ, ਤੁਸੀਂ ਇੱਕ ਰਫਲੀ ਕੈਲਕੂਲੇਟ ਕਰ ਲਓ ਵੀ ਅਸੀਂ ਕਿੰਨਾ ਕੁਛ ਕਰ ਸਕਦੇ ਹੈਗੇ। ਉਹ ਥੋੜ੍ਹਾ ਜਿਹਾ ਮੈਨੂੰ ਲੱਗਦਾ ਤੁਹਾਡੇ ਜਿਹੜੇ ਫੈਕਲਟੀ ਮੈਂਬਰਸ ਹੈਗੇ ਨੇ ਆਪਸ 'ਚ ਬਹਿ ਕੇ ਇੱਕ ਕਾਮਨ ਕੰਸੈਂਸਸ ਦੇ ਨਾਲ ਡਿਸਾਈਡ ਕਰ ਲਓ, ਕੋਈ ਏਡੀ ਵੱਡੀ ਗੱਲ ਨਹੀਂ ਹੈਗੀ। ਮੈਨੂੰ ਲੱਗਦਾ 50,000 ਵੀ ਰੱਖ ਲਓਗੇ ਤੇ 50,000 ਵੀ ਰੱਖ ਲਓਗੇ ਤੇ ਬਹੁਤ ਹੈ, ਕੋਈ ਏਡਾ ਨਹੀਂ ਹੈਗਾ। ਕਿਉਂ ਅੱਜ ਦੇ ਸਿਨੇਰੀਓ 'ਚ ਤੁਹਾਡਾ ਖਰਚਾ ਜਿਹੜਾ ਹੈਗਾ ਹੋਣਾ ਕੀ ਹੈ ਸਰ, ਤੁਹਾਡਾ ਖਰਚਾ ਹੀ ਕੋਈ ਨਹੀਂ ਹੈਗਾ, ਤੁਸੀਂ ਇਹ ਸੋਚੋ ਨਾ, ਤੇ ਇਹੋ ਤੇ ਵਿਹਲਾ ਹੈਗਾ ਇਹ 'ਚੋਂ ਮਾਈਲੇਜ ਲੈਣ ਦਾ। ਨਹੀਂ ਤੇ ਅਟਰਮ ਪਟਰਮ ਖਰਚੇ ਤੁਹਾਡੇ ਜਿਹੜੇ ਹੈਗੇ ਨਾ, ਇਹ ਮੈਂ ਤੁਹਾਨੂੰ ਦੱਸਾਂ 30-40% ਦੇ ਪੈਸੇ ਇਹੋ ਹੀ ਲੈ ਜਾਂਦੇ, ਬਾਕੀ ਬਚਦਾ ਹੀ ਕੀ ਹੈ, ਇਹ ਚੀਜ਼ ਹੈਗੀ। ਘੱਟੋ ਘੱਟ ਅਗਲੇ ਸਾਲ ਆਪਣੇ ਬੱਚਿਆਂ ਨੂੰ ਕਹਿ ਸਕਦੇ ਆ ਜੇ ਤੂੰ BSc ਕਰਨੀ ਹੈਗੀ ਆ ਬਠਿੰਡਾ DAV ਕਾਲਜ ਉੱਥੇ, ਇਹ ਚੀਜ਼ ਹੈਗੀ। ਜੀ ਜੀ ਚਲੋ, ਹਾਂਜੀ ਮੈਮ, ਹੋਰ ਕੋਈ ਕੁਐਸਚਨ? ਹੈਲੋ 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 ਸਰ, ਹਾਂਜੀ ਸਰ, ਇੱਕ SOP ਨੂੰ ਲੈ ਕੇ ਇੱਕ ਸਰ ਕੁਐਸਚਨ ਸੀ ਜੀ। ਸਰ ਜਿਵੇਂ ਤੁਸੀਂ ਉਹਨਾਂ ਨੂੰ ਵੈਸੇ ਤਾਂ ਐਕਸਟੈਂਸ਼ਨ ਪ੍ਰੈਕਟੀਕਲਸ ਦਾ ਨਾਮ ਦੇਤਾ ਜੀ ਜੀ। ਹੈਲੋ, ਹਾਂਜੀ ਹਾਂਜੀ ਸਰ, ਮੈਂ ਸੁਣਦਾ ਮੈਂ। ਓਕੇ ਸਰ, ਅਸੀਂ ਐਕਚੁਅਲੀ ਸਰ ਜਦੋਂ SOPs ਲਿਖੇ ਸੀ ਤਾਂ ਥੋੜ੍ਹਾ ਜਿਹਾ ਅਸੀਂ ਇੱਕ ਇਸ ਗੱਲ 'ਤੇ ਜਿਵੇਂ ਤੁਸੀਂ ਵੀ ਹਾਈਲਾਈਟ ਕੀਤੀ ਹੈ ਗੱਲ ਕਿ ਜਿਵੇਂ ਕਿਸੇ ਸਿਲੇਬਸ ਫਸਟ ਈਅਰ ਸੈਕਿੰਡ ਈਅਰ ਫਾਈਨਲ ਈਅਰ 'ਚ ਉਹਦੀ ਥਿਊਰੀ ਹੈ ਬਟ ਉਹਦਾ ਪ੍ਰੈਕਟੀਕਲ ਨਹੀਂ ਹੈ, ਤਾਂ ਅਸੀਂ ਸਰ ਜਦੋਂ SOP ਲਿਖੇ ਸੀ ਜਾਂ ਐਡੀਸ਼ਨਲ ਪ੍ਰੈਕਟੀਕਲ ਲਿਖੇ ਸੀ ਤਾਂ ਅਸੀਂ ਉਹ ਥਿਊਰੀ ਨੂੰ ਰਿਲੇਟ ਕਰਕੇ ਹੀ ਕੁਛ ਪ੍ਰੈਕਟੀਕਲ ਲਿਖੇ ਸੀ। ਜਿਵੇਂ ਹੁਣ ਕੁਛ ਪ੍ਰੈਕਟੀਕਲ ਫਸਟ ਈਅਰ 'ਚ ਨੇ, ਫਾਈਨਲ ਈਅਰ 'ਚ ਨੇ, ਜਾਂ ਥਿਊਰੀ ਉਹਦੀ ਫਾਈਨਲ ਈਅਰ 'ਚ ਹੈ ਬਟ ਉਹਦੇ ਪ੍ਰੈਕਟੀਕਲ ਨਹੀਂ ਹੈ, ਤਾਂ ਅਸੀਂ ਉਹਦੇ ਪ੍ਰੈਕਟੀਕਲ ਪਾਤੇ ਸੀ। ਇਹ ਸਰ ਮਤਲਬ ਫਰੈਂਕਲੀ ਕੀ ਅਸੀਂ ਉਹਨਾਂ ਨੂੰ
SOP ਚ ਕਵਰ ਕਰ ਸਕਦੇ ਹੋ ਉਸ ਚੀਜ਼ ਨੂੰ? ਬਿਲਕੁਲ ਸਰ ਕਰ ਸਕਦੇ, 101% ਕਰ ਸਕਦੇ ਤੁਹਾਡਾ, ਤੇ ਉਹ ਸਾਡੇ SOP ਗਿਣੇ ਜਾਣਗੇ। ਬਿਲਕੁਲ ਬਿਲਕੁਲ, ਤੁਹਾਡਾ ਤੇ ਵੋਲਿਊਮ ਆਫ ਵਰਕ ਹੋਇਆ ਦਾ ਉਹਦੇ ਵਿੱਚ, ਉਹਨੂੰ ਤੁਸੀਂ ਜ਼ਰੂਰ ਇਨਕਲੂਡ ਕਰੋ, ਮੈਂ ਤੇ ਕਹਾਂਗਾ। ਬਿਲਕੁਲ ਕਰੋ ਸਰ। ਰਾਈਟ, ਥੈਂਕ ਯੂ ਜੀ। ਬਿਲਕੁਲ ਸਰ, ਉਹਨੂੰ ਵੀ ਬਣਾਓ ਸਰ, ਉਹਨੂੰ ਤੁਸੀਂ ਸੈਪਰੇਟਲੀ ਬਣਾ ਸਕਦੇ ਹੋ ਅੰਡਰ ਇਨੋਵੇਸ਼ਨ ਹੱਬ, ਉਹਦਾ SOP ਤੁਸੀਂ ਸੈਪਰੇਟ ਬਣਾ ਸਕਦੇ ਹੈਗੇ, ਔਰ ਉਹ ਤੁਹਾਡੇ ਲਈ ਐਡਵਾਂਟੇਜ ਹੀ ਦੇਗੀ। ਸਰ ਜਿਹੜੇ SOPs ਹੈ ਇਹਨਾਂ ਦੀ ਜਿਹੜੀ ਐਕਚੁਲੀ ਸਾਰਾ ਇੰਟਰੋਡਕਸ਼ਨ ਹੈਗੀ ਹੈ ਉਹ ਫਰੋਮ ਪ੍ਰੋਫੈਸਰ YK ਵਿਜੇ ਉਹਨਾਂ ਵੱਲੋਂ ਹੈ। ਬਿਲਕੁਲ, ਜੇ ਉਹ ਨਾਲ ਕੈਟਾਲੋਗ ਲੈ ਕੇ ਆਉਣਗੇ ਉਹ ਦੇਖ ਕੇ ਬਣਾਈਏ ਕਿ ਅਸੀਂ ਪਹਿਲਾਂ ਰਿਸਰਚ ਕਰ ਲਈਏ ਕਿ ਨੈਟ ਤੋਂ ਸਰ ਜਿਹੜੇ ਅਸੀਂ ਪ੍ਰੋਜੈਕਟਸ ਜਾਂ ਪ੍ਰੈਕਟੀਕਲਸ ਪ੍ਰਪੋਜ਼ਲ ਦੇ ਵਿੱਚ ਮੈਂਸ਼ਨ ਕੀਤੇ ਆ ਉਹੀ ਕਰਵਾਣੇ, ਇਸ ਤੋਂ ਮਤਲਬ ਕਿ ਐਕਸਟਰਾ ਵੀ ਅਸੀਂ ਕਰਵਾ ਸਕਦੇ ਹਾਂ ਜਿਹੜੇ ਅਸੀਂ ਪ੍ਰਪੋਜ਼ਲ ਦੇ ਵਿੱਚ ਮੈਂਸ਼ਨ ਨਹੀਂ ਕੀਤੇ ਜੀ ਪਹਿਲਾਂ? ਸਰ ਤੁਸੀਂ ਐਕਸਟਰਾ ਵੀ ਕਰਵਾ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ, ਤੁਸੀਂ ਐਕਸਟਰਾ ਵੀ ਕਰਵਾ ਸਕਦੇ, ਉਸ ਤੋਂ ਇਲਾਵਾ ਵੀ ਕਰਵਾ ਸਕਦੇ ਹੋ। ਉਹਦੇ ਵਿੱਚ ਜੇ ਤੁਹਾਨੂੰ ਕੋਈ ਇੱਕ ਅੱਧੇ ਦੇ ਵਿੱਚ ਕੋਈ ਪ੍ਰੋਬਲਮ ਵੀ ਆਉਂਦੀ ਹੈ ਉਹਦੀ ਵਾਇਬਿਲਿਟੀ ਨੂੰ ਲੈ ਕੇ, ਤੁਸੀਂ ਚੇਂਜ ਵੀ ਕਰ ਸਕਦੇ ਹੈਗੇ, ਉਹ ਫਲੈਕਸੀਬਿਲਿਟੀ ਤੁਹਾਡੇ ਐਂਡ ਤੇ ਰਹੇਗੀ ਰਹੇਗੀ, ਕੋਈ ਏਡੀ ਵੱਡੀ ਦਿੱਕਤ ਨਹੀਂ ਆਏਗੀ। ਹਾਂਜੀ ਮਾਨ ਸਰ। ਹਾਂਜੀ ਸਰ, ਤੁਹਾਡੇ ਡਿਪਾਰਟਮੈਂਟ ਸੇ ਕੁਝ ਕੁਐਸਚਨ ਹੋਰ ਹੈ ਕਿ ਮੀਟਿੰਗ ਮੈਂ ਨੇ ਰਿਸਪੌਂਡ ਨਹੀਂ ਕੀਤਾ ਉਸ ਤੇ? ਹੈਲੋ, ਹਾਂਜੀ ਮੈਮ, ਤੁਹਾਡੀ ਇੱਕ ਹੋ ਰਹੀ ਹੈ, ਪਲੀਜ਼ ਤੁਸੀਂ ਨਾ ਇੱਕ ਇੱਕ ਮਾਈਕ ਆਫ ਕਰ ਦਿਓ। ਹੈਲੋ, ਹਾਂਜੀ ਮੈਮ, ਮੈਂ ਕੁਝ ਕੁਐਸਚਨ ਤੁਹਾਡਾ ਜੀ। ਹਾਂਜੀ ਸਰ, ਫੋਰ ਦ ਟਾਈਮ ਬੀਂਗ ਤਾਂ ਕਾਫੀ ਚੀਜ਼ਾਂ ਸਾਨੂੰ ਕਲੀਅਰ ਹੋਈਆਂ ਨੇ ਤੇ ਜਿਹੜੇ ਜਿਹੜੇ ਡਾਊਟ ਸੀ ਉਹ ਕਲੀਅਰ ਹੁੰਦੇ ਗਏ ਨੇ ਹੁਣ ਤੱਕ ਤਾਂ। ਕੋਈ ਗੱਲ ਨਹੀਂ, ਆਪਾਂ ਸਰ ਇਨ ਟੱਚ ਰਵਾਂਗੇ। ਬਿਲਕੁਲ ਬਿਲਕੁਲ ਬਿਲਕੁਲ, ਚਲੋ ਮੈਨੂੰ ਲੱਗਦਾ ਕਿ ਸਾਰੀਆਂ ਬਹੁਤ ਹੀ ਵਧੀਆ ਤਰੀਕੇ ਨਾਲ ਸਰ ਤੁਸੀਂ ਜਿਹੜਾ ਦੱਸਿਆ ਤੇ ਥੈਂਕ ਯੂ ਸਰ, ਆਪਾਂ ਇਹਨੂੰ ਕਨਕਲੂਡ ਕਰੀਏ ਸਰ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੇ ਗੁਰਪ੍ਰੀਤ ਸਰ ਨੇ ਬਹੁਤ ਬਹੁਤ ਥੈਂਕਸ ਕਰਨਾ ਤੇ ਮੈਂ ਉਹਨਾਂ ਨੂੰ ਸਪੀਚ ਕਰਨਾ ਸਰ। Honorable Member of the DBT Advisory Committee, Associate Professor from Dabha College, Dr. Rajiv Khosla ji, Respected Principal Sir, Professor Praveen Kumar Garg, my dear fellow colleagues from the Faculty of Sciences from Department of Physics and Chemistry, it is my privilege to propose a vote of thanks on the training program of the faculty to use the grant received from the DBT under STAR policy. Dear sir, you have explained all the queries of the faculty in a very lucid manner, and I am sure after this training program we will definitely be able to use this grant rationally and will be able to strengthen the infrastructure of our departments. I am also sure of the opinion that your experience in the successful completion of first cycle DBT scheme in your college will be a great help for all of us. I am also extremely thankful and appreciate your way of explaining all the queries of the faculty members in a patient manner. On behalf of the members of the faculty and from college, once again I thank you for sparing your valuable time for this training course. Thank you very much, sir. Thank you so much, sir.